ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਮੇਲ ਲਿਓ ਦਇਆਲ, ਮੇਲ ਲਿਓ ਦਇਆਲ। ਟੈ ਪਏ ਦੁਆਰਿਆ, ਟੈ ਪਏ ਦੁਆਰਿਆ। ਰੱਖ ਲੇਵੋ ਦੀਨ ਦਇਆਲ, ਰੱਖ ਲੇਵੋ ਦੀਨ ਦਇਆਲ। ਪ੍ਰਮਤ ਬਹਾਰਿਆ, ਪ੍ਰਮਤ ਬਹਾਰਿਆ, ਪ੍ਰਮਤ ਬਹਾਰਿਆ। ਭਗਤ ਵਛਲ ਤੇਰਾ ਬਿਰਦ, ਭਗਤ ਵਛਲ ਤੇਰਾ ਬਿਰਦ। ਹਰ ਪਤ ਤੇ ਉਧਾਰਿਆ, ਹਰ ਪਤ ਤੇ ਉਧਾਰਿਆ। ਮੇਲ ਲਿਓ ਦਇਆਲ, ਮੇਲ ਲਿਓ ਦਇਆਲ। ਟੈ ਪਏ ਦੁਆਰਿਆ, ਟੈ ਪਏ ਦੁਆਰਿਆ। ਮੇਲ ਲਿਓ ਦਇਆਲ, ਮੇਲ ਲਿਓ ਦਇਆਲ। ਤੁਝ ਬਿਨ ਨਾਹੀ ਕੋਇ, ਤੁਝ ਬਿਨ ਨਾਹੀ ਕੋਇ। ਬਿਨੋ ਮੋਇ ਸਾਰਿਆ, ਬਿਨੋ ਮੋਇ ਸਾਰਿਆ। ਕਰ ਗਲੇ ਹੋ ਦਇਆਲ, ਕਰ ਗਲੇ ਦਇਆਲ। ਸਾਗਰ ਸੰਸਾਰਿਆ, ਸਾਗਰ ਸੰਸਾਰਿਆ। ਮੇਲ ਲਿਓ ਦਇਆਲ, ਮੇਲ ਲਿਓ ਦਇਆਲ। ਟੈ ਪਏ ਦੁਆਰਿਆ, ਟੈ ਪਏ ਦੁਆਰਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਹੋਏ ਵਿਚੋਲਾ ਆਣ ਮਿਲਾਵੇ, ਹੋਏ ਵਿਚੋਲਾ ਆਣ ਮਿਲਾਵੇ। ਧੰਨ ਧੰਨ ਮਾਤਾ ਭਾਗ ਕੌਰ ਜੀ, ਧੰਨ ਧੰਨ ਮਾਤਾ ਭਾਗ ਕੌਰ ਜੀ। ਧੰਨ ਧੰਨ ਮਾਤਾ ਭਾਗ ਕੌਰ ਜੀ, ਧੰਨ ਧੰਨ ਮਾਤਾ ਭਾਗ ਕੌਰ। ਉਹ ਧੰਨ ਧੰਨ ਭਾਈ ਮਹਾ ਸਿੰਘ ਜੀ, ਧੰਨ ਧੰਨ ਭਾਈ ਮਹਾ ਸਿੰਘ। ਧੰਨ ਧੰਨ ਭਾਈ ਮਹਾ ਸਿੰਘ ਜੀ, ਧੰਨ ਧੰਨ ਭਾਈ ਮਹਾ ਸਿੰਘ ਜੀ। ਮੇਲ ਲਿਓ ਦਇਆਲ, ਮੇਲ ਲਿਓ ਦਇਆਲ। ਟੈ ਪਏ ਦੁਆਰਿਆ, ਟੈ ਪਏ ਦੁਆਰਿਆ। ਟੈ ਪਏ ਦੁਆਰਿਆ।
ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀਓ ਜਿਨ ਹਰ ਧਿਆਇਆ ਜੀਓ ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀਓ ਜਿਨ ਹਰ ਧਿਆਇਆ ਜੀਓ ਤਿਨ ਟੂਟੀ ਜਮ ਕੀ ਫਾਸੀ ਤਿਨ ਟੂਟੀ ਜਮ ਕੀ ਫਾਸੀ ਸੇ ਮੁਕਤ ਭਏ ਜਿਨ ਹਰ ਧਿਆਇਆ ਜੀਓ ਜਿਨ ਹਰ ਧਿਆਇਆ ਜੀਓ ਤਨ ਤਨ ਪਾਈ ਚਾਲੀ ਮੁਕਤੇ ਤਨ ਤਨ ਚਾਲੀ ਮੁਕਤੇ ਜੀ ਤਨ ਤਨ ਚਾਲੀ ਮੁਕਤੇ ਜੀ ਤਨ ਤਨ ਚਾਲੀ ਮੁਕਤੇ ਜੀ ਸੇ ਮੁਕਤ ਭਏ ਜਿਨ ਹਰ ਧਿਆਇਆ ਜੀਓ ਜਿਨ ਹਰ ਧਿਆਇਆ ਜੀਓ ਤਿਨ ਟੂਟੀ ਜਮ ਕੀ ਫਾਸੀ ਤਿਨ ਟੂਟੀ ਜਮ ਕੀ ਫਾਸੀ ਹਰ ਤੇ ਆਵੈ ਤੁਧ ਜੀ ਹਰ ਤੇ ਆਵੈ ਤੁਧ ਜੀ ਸੇ ਜਨ ਜੁਗ ਮੈਂ ਸੁਖ ਵਾਸੀ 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 ਸੇ ਮੁਕਤ ਭਏ ਜਿਨ ਹਰ ਧਿਆਇਆ ਜੀਓ ਜਿਨ ਹਰ ਧਿਆਇਆ ਜੀਓ ਤਿਨ ਟੂਟੀ ਜਮ ਕੀ ਫਾਸੀ ਤਿਨ ਟੂਟੀ ਜਮ ਕੀ ਫਾਸੀ ਜਿਨ ਹਰ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀਓ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀਓ ਤਿਨ ਕਾ ਭਉ ਸਭ ਗਵਾਸੀ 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 ਜਿਨ ਸੇਵਿਆ ਮੇਰਾ ਹਰ ਜਿਉ ਜਿਨ ਸੇਵਿਆ ਮੇਰਾ ਹਰ ਜਿਉ ਤੇ ਹਰ ਹਰ ਰੂਪ ਸਮਾਸੀ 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 ਸੇ ਮੁਕਤ ਭਏ ਜਿਨ ਹਰ ਧਿਆਇਆ ਜੀਓ ਜਿਨ ਹਰ ਧਿਆਇਆ ਜੀਓ ਸੇ ਮੁਕਤ ਭਏ ਜਿਨ ਹਰ ਧਿਆਇਆ ਜੀਓ ਜਿਨ ਹਰ ਧਿਆਇਆ ਜੀਓ ਤਿਨ ਟੂਟੀ ਜਮ ਕੀ ਫਾਸੀ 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 ਸੇ ਤਨ
ਧਨ ਜਿਨ ਹਰ ਧਿਆਇਆ ਜੀ। ਜਨ ਨਾਨਕ ਤਿਨ ਪਲ ਜਾਸੀ, ਜਨ ਨਾਨਕ ਤਿਨ ਪਲ ਜਾਸੀ। ਸੇ ਮੁਕਤ ਭਏ ਜਿਨ ਹਰ ਧਿਆਇਆ ਜੀਓ, ਜਿਨ ਹਰ ਧਿਆਇਆ ਜੀਓ। ਸੇ ਮੁਕਤ ਭਏ ਜਿਨ ਹਰ ਧਿਆਇਆ ਜੀਓ, ਜਿਨ ਹਰ ਧਿਆਇਆ ਜੀਓ। ਤਿਨ ਟੂਟੀ ਜਮ ਕੀ ਫਾਸੀ, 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 ਟੂਟੀ ਜਮ ਕੀ ਫਾਸੀ, ਤਿਨ ਟੂਟੀ ਜਮ ਕੀ ਫਾਸੀ, ਤਿਨ ਟੂਟੀ ਜਮ ਕੀ ਫਾਸੀ, ਤਿਨ ਟੂਟੀ ਜਮ ਕੀ ਫਾਸੀ। ਪੰਕਜ ਫਾਥੇ ਪੰਕ ਮੁਹੰਮਦ ਗੁੰਫਿਆ, ਅੰਗ ਸੰਗ ਉਰਝਾਏ ਵਿਸਰਤੇ ਸੁੰਫਿਆ। ਹੈ ਕੋ ਐਸਾ ਮੀਤ ਜੇ ਤੋਰੇ ਬਿਖਮ ਕਾਂਠ, ਨਾਨਕ ਇੱਕ ਸ਼੍ਰੀਧਰ ਨਾਥ ਜੇ ਟੁੱਟੇ ਲਏ ਸਾਠ। ਨਾਨਕ ਇੱਕ ਸ਼੍ਰੀਧਰ ਨਾਥ ਜੇ ਟੁੱਟੇ ਲਏ ਸਾਠ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, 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 ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਜੇ ਟੁੱਟੇ ਲਏ ਸਾਠ, ਜੇ ਟੁੱਟੇ ਲਏ ਸਾਠ, ਜੇ ਟੁੱਟੇ ਲਏ ਸਾਠ, ਜੇ ਟੁੱਟੇ ਲਏ ਸਾਠ। ਨਾਨਕ ਇੱਕ ਸ਼੍ਰੀਧਰ ਨਾਥ, ਨਾਨਕ ਇੱਕ ਸ਼੍ਰੀਧਰ ਨਾਥ, ਨਾਨਕ ਇੱਕ ਸ਼੍ਰੀਧਰ ਨਾਥ, ਨਾਨਕ ਇੱਕ ਸ਼੍ਰੀਧਰ। ਜੇ ਟੁੱਟੇ ਲਏ ਸਾਠ, ਜੇ ਟੁੱਟੇ ਲਏ ਸਾਠ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, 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 ਧੰਨ ਗੁਰੂ ਗੋਬਿੰਦ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਮਾਗਮ ਜਨ ਸੰਗ ਸਾਧੂਆਂ, ਮਾਗਮ ਜਨ ਸੰਗ ਸਾਧੂਆਂ। ਤੂੜੀ ਕਰ ਇਸ਼ਨਾਨ, ਤੂੜੀ ਕਰ ਇਸ਼ਨਾਨ। ਮਾਗਮ ਜਨ ਸੰਗ ਸਾਧੂਆਂ, ਮਾਗਮ ਜਨ ਸੰਗ ਸਾਧੂਆਂ। ਤੂੜੀ ਕਰ ਇਸ਼ਨਾਨ, ਤੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਹਰ ਕਾ ਨਾਮ ਧਿਆਏ ਸੁਣ। ਸਭਨਾ ਨੂੰ ਕਰ ਦਾਨ, ਸਭਨਾ ਨੂੰ ਕਰ ਦਾਨ। ਮਾਗਮ ਜਨ ਸੰਗ ਸਾਧੂਆਂ, ਮਾਗਮ ਜਨ ਸੰਗ ਸਾਧੂਆਂ। ਤੂੜੀ ਕਰ ਇਸ਼ਨਾਨ, ਤੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਹਰ ਕਾ ਨਾਮ ਧਿਆਏ ਸੁਣ। ਵਾਹਿਗੁਰੂ ਵਾਹਿਗੁਰੂ
ਬਿਨਸੈ ਲੋਭ ਸੁਹਾਨ ਮਗ ਮਜਨ ਸੰਗ ਸਾਧੂਆ ਮਗ ਮਜਨ ਸੰਗ ਸਾਧੂਆ ਤੂੜੀ ਕਰ ਇਸ਼ਨਾਨ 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 ਵਾਹਿਗੁਰੂ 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 ਸੱਚੇ ਮਾਰਗ ਚਲਦਿਆਂ ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ ਉਸਤਤ ਕਰੇ ਜਹਾਨ 68 ਤੀਰਥ ਸਗਲ ਪੁੰਨ 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ ਜੀ ਦਇਆ ਪਰਵਾਨ ਜਿਸਨੂੰ ਦੇਵੈ ਦਇਆ ਕਰ ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ ਸੋਈ ਪੁਰਖ ਸੁਜਾਨ ਸੋਈ ਪੁਰਖ ਸੁਜਾਨ ਸੋਈ ਪੁਰਖ ਸੁਜਾਨ ਮੰਗ ਮਜਨ ਸੰਗ ਸਾਧੂਆ ਮੰਗ ਮਜਨ ਸੰਗ ਸਾਧੂਆ ਤੂੜੀ ਕਰ ਇਸ਼ਨਾਨ ਤੂੜੀ ਕਰ ਇਸ਼ਨਾਨ ਮੰਗ ਮਜਨ ਸੰਗ ਸਾਧੂਆ ਮੰਗ ਮਜਨ ਸੰਗ ਸਾਧੂਆ ਜਿਨਾ ਮਿਲਿਆ ਪ੍ਰਭ ਆਪਣਾ ਜਿਨਾ ਮਿਲਿਆ ਨਾਨਕ ਤਿੰਨ ਕੁਰਬਾਨ ਨਾਨਕ ਤਿੰਨ ਕੁਰਬਾਨ ਮਾਗ ਸੁਚੇ ਸੇ ਕਾਂਡੀ ਹੈ ਮਾਗ ਸੁਚੇ ਸੇ ਕਾਂਡੀ ਹੈ ਜਿਨ ਪੂਰਾ ਗੁਰ ਮਿਹਰਬਾਨ ਜਿਨ ਪੂਰਾ ਗੁਰ ਮਿਹਰਬਾਨ ਮੰਗ ਮਜਨ ਸੰਗ ਸਾਧੂਆ ਮੰਗ ਮਜਨ ਸੰਗ ਸਾਧੂਆ ਤੂੜੀ ਕਰ ਇਸ਼ਨਾਨ ਤੂੜੀ ਕਰ ਇਸ਼ਨਾਨ ਤੂੜੀ ਕਰ ਇਸ਼ਨਾਨ ਤੂੜੀ ਕਰ ਇਸ਼ਨਾਨ ਸਾਧ ਸੰਗਤ ਜੀ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
जिस जी बसावे, ताकि महिमा गणी ना आवे, महिमा गणी ना आवे, ताकि महिमा गणी ना आवे, महिमा गणी ना आवे, किनका एक किनका जिस जी बसावे, किनका एक किनका वे, ताकि महिमा गणी ना आवे, महिमा गणी ना आवे, ताकि महिमा गणी ना आवे, महिमा गणी ना आवे, किनका एक किनका जिस जी बसावे। सिमरो सिमर सिमर सुख पावो, कल कलेस तन माहे मिटावो, ਸੁਖ ਪਾਵੋ ਕਲੇਸ਼ ਤਨ ਮਾਹਿ ਮਿਟਾਵੋ, सिमरो सिमर सिमर सुख पावो, कल कलेस तन माहे मिटावो, किनका एक किनका जिस जी बसावे, किनका एक किनका जिस जी बसावे, ताकि महिमा गणी ना आवे, महिमा गणी ना आवे, ताकि महिमा गणी ना आवे, महिमा गणी ना आवे, किनका एक किनका जिस जी बसावे। सिमरो जास विसंबर एक, नाम जपत आगनत अनेक, ਦਾਸ ਬਿਸੰਪਰ ਏਕੈ, ਨਾਮ ਜਪਤ ਅਗਨਤ ਅਨੇਕ, सिमरो जास विसंबर एक, नाम जपत आगनत अनेक, किनका एक किनका जिस जी बसावे, किनका एक किनका जिस जी बसावे, ताकि महिमा गणी ना आवे, महिमा गणी ना आवे, ताकि महिमा गणी ना आवे,
उन संग मोहे उधारो। तरस तुम्हारो नानक उन संग मोहे उधारो। काखिए कह दरस तुहारो नानक उन संग मोहे उधारो। किनका एक किनका जिस जी बसावे। किनका एक किनका जिस जी बसावे। ताकि महिमा गणी ना आवे। महिमा गणी ना आवे। ताकि महिमा गणी ना आवे। महिमा गणी ना आवे। किनका एक किनका जिस जी बसावे। किनका एक किनका जिस जी बसावे। ताकि महिमा गणी ना आवे। महिमा गणी ना आवे। ताकि महिमा गणी ना आवे। महिमा गणी ना आवे। किनका एक किनका जिस जी बसावे। किनका एक किनका जिस जी बसावे। जिस जी बसावे। जिस जी बसावे। वाहिगुरु जी का खालसा वाहिगुरु जी की फतेह।
सुख तुझे ही पास। मेरा दुख सुख तुझे ही पास। मेरे साहिब मेरे साहिब मेरे साहिब मेरे साहिब मेरे साहिब मेरे साहिब तू मैं मान निमानी तू मैं मान निमानी माण निमाणी तू मैं माण निमाणी मेरे साहिब मेरे साहिब मेरे साहिब मेरे साहिब अरदास करी प्रभ अपने आगे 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 सुन सुन जीवा तेरी बाणी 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 मेरे साहिब मेरे साहिब मेरे साहिब मेरे साहिब तू मैं मान निमाणी तू मैं मान निमाणी तू मैं मान निमाणी तू मैं मान निमाणी तुद चित आए महा आनंदा तुद चित आए आनंदा जिस विसरे सो मर जाए जिस विसरे सो मार जाए जिस विसरे सो मर जाए जिस विसरे सो
सदा ध्याए सो तुध सदा ध्याए अरदास करी प्रभ अपने आगे अरदास करी प्रभ अपने आगे सुन सुन जीवा तेरी बाणी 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 मेरे साहिब मेरे साहिब मेरे साहेब मेरे साहेब तू ਮਹਿਮਾਨ ਨਿਮਾਣੀ ਤੂੰ ਮਹਿਮਾਨ ਨਿਮਾਣੀ ਤੂੰ ਮਹਿਮਾਨ ਨਿਮਾਣੀ ਵਾਹਿਗੁਰੂ ਤੂੰ ਮਹਿਮਾਨ ਨਿਮਾਣੀ चरण धूड़ तेरे जन जन की होवा चरण धूड़ तेरे जन की होवा तेरे दर्शन को बल जाई तेरे दर्शन को पल जानी तेरे दर्शन को बल जाई तेरे दर्शन को पल जाई अमृत बचन हृदय उद्धारी अमृत बचन हृदय उरतारी अमृत बचन हृदय उद्धारी अमृत बचन हृदय उरतारी दो कृपा ते संग पाई तो किरपा ते संग पाई दो कृपा ते संग पाई तो किरपा ते संग पाई मेरे साहिब मेरे साहिब वट मेरे साहेब मेरे साहेब तू मਹਿਮਾਨ ਨਿਮਾਣੀ ਤੂੰ ਮਹਿਮਾਨ ਨਿਮਾਣੀ ਤੂੰ ਮਹਿਮਾਨ ਨਿਮਾਣੀ ਤੂੰ ਮਹਿਮਾਨ ਨਿਮਾਣੀ अंतर की गत तुद पैसारी अंतर की गत तुद पैसारी अंतर की
ਸਾਰੀ ਤੁਧ ਜੇ ਵਡ ਅਵਰ ਨਾ ਕੋਈ ਹਮਰੀ वेदन तू जानता शाह अवर क्या जाने कोई मेरे शाह मैं हर दर्शन सुख हमरी वेदन अंतर की गत खुद पैसारी अंतर की गत खुद पैसारी तुझ जे वड्या वर न कोई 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 जिसनो लाले सो लागे जिसनो लाले सो लागे भगत तुहारा सोई भगत तुहारा सोई तोय कर जोड़ मांगो एक दाना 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 साहिब तुठे पावा साहिब तुठे पावा साहिब तुठे पावा साहिब तुठे पावा सास सास नानक आराधे सास सास नानक आराधे वाहिगुरु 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 सास सास नानक आराधे सास सास नानक आराधे आठ पहर गुण गा आठ पहर गुण गावा
दास करी रब अपने आगे अरदास रब अपने आगे सुन सुन जीवा तेरी बाणी सुन सुन जीवा तेरी बाणी बाणी मेरे साहिब मेरे साहिब मेरे साहिब मेरे साहिब मेरे साहिब मेरे साहिब चलो फिर तुसी माननी मानी तुम्हें माननी मानी मैं माननी मानी तुम्हें माननी मानी एक शब्द पढ़ लो Everybody goes, you're still here. Who decided to take charge? So the head of the Okay. So we're not ready yet. You are asking him sing another yeah. Okay. So he's going to sing until we have it ready. Okay. Yeah. So whenever we're ready, let him know. Yes, I know. I saved to be able to edit it again. This is the D drive. Yeah, that's not sure. I think it's this one. For some reason, this is like 15. No, that's what it is. किनका एक किनका जिस जीव सावे ताकि महिमा गनी न आवे किनका एक किनका जीव सावे ताकि महिमा गनी न आवे किनका एक किनका किनका एक किनका सिमर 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 सुख पावो कल क्लेश तन माए मिटाओ सिमर सिमर सुख पावो कल कलेश तन माहे मिटावो सिमर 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 सुख पावो कल क्लेश तन माहे मिटाओ कल क्लेश तन माहे मिटावो सिमर जास बिसंबर एक नाम जपत अगणित अनेक नाम जपत अगणित अनेक नाम जपत अगणित
सुधाकर कीने राम नाम एक आखर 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 किनका एक किनका जिस जीव सावे ताकि मैं कनी न आवे किनका एक किनका किनका एक किनका किनका एक जिस जीव सावे ताकि मैं गणी न आवे सिमरो सिमर सिमर सुख पाओ काल कलेश तन माहे मिटावो सिमरो जास बिसम परे के नाम जपत अगनत अनेक वेद प्राण स्मृत सुधाख्यर कीने राम नाम एक आकर किनका एक जिस जीव सावे ताकि महिमा गनी न आवे काकी एक दर्श तुहारो नानक उन संग मोहे उदारो सुख मणि सुख अमृत प्रभु नाम भगत जना के मन विश्राम जना के मन विश्राम सुख मणि सुख अमृत प्रभु नाम भगत जना के मन विश्राम भगत जना के मन विश्राम भगत जना के मन विश्राम किनका एक किनका किनका एक किनका जिस जीव सावे ताकि मैं गणी न आवे किनका एक किनका किनका एक किनका एक किनका एक किनका सतगुਰਾਂ ਦੀ ਪਿਆਰੀ ਖਾਲਸਾ ਸਾਧ ਸੰਗਤ ਜੀ ਆਓ ਹੁਣ ਜੋ ਅਗਲਾ ਪ੍ਰੋਗਰਾਮ ਹੈ ਉਹ ਆਪ ਜੀ ਨੂੰ ਸੈਕਟਰੀ ਸਾਹਿਬ ਭਾਈ ਯਾਦਵਿੰਦਰ ਸਿੰਘ ਜੀ ਸਰਵਣ ਕਰਾਉਣਗੇ ਜੋ ਆਪਣੇ ਮਿਨਿਸਟਰੀ ਆਈ ਪਹੁੰਚੀ ਹੈ ਉਹ ਆਪ ਸੰਗਤਾਂ ਦੇ ਤਾਈਂ ਕੁਝ ਸਵਾਲ ਕੁਝ ਬੇਨਤੀਆਂ ਰੱਖਣਗੇ ਆਓ ਉਹਨਾਂ ਤੋਂ ਅਗਲਾ ਜਿਹੜਾ ਪ੍ਰੋਗਰਾਮ ਹੈ ਸਰਵਣ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਅਸੀਂ ਸਵੇਰ ਤੋਂ ਲੈ ਕਰਕੇ ਆਸਾ ਜੀ ਦੀ ਵਾਰ ਤੇ ਉਸ ਤੋਂ ਬਾਅਦ ਸਹਿਜ ਪਾਠ ਦੇ ਭੋਗ ਪਾਏ ਗਏ ਹਨ ਉਸ ਉਪਰੰਤ ਸੰਗਤ ਵੱਲੋਂ ਕੀਰਤਨ ਕੀਤਾ ਗਿਆ ਹੈ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਬੀਬੀਆਂ ਜਿਨ੍ਹਾਂ ਨੇ
ਲੰਗਰ ਦੇ ਵਿੱਚ ਸੇਵਾ ਕੀਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸਦਾ ਚੜ੍ਹਦੀ ਕਲਾ ਬਖਸ਼ੇ। ਅੱਜ ਅਸੀਂ ਮਾਘ ਮਹੀਨੇ ਦੀ ਸੰਗਰਾਂਦ ਤੇ ਇਕੱਠੇ ਹੋਏ ਹਾਂ। ਅੱਜ ਅਸੀਂ ਮੁਕਤਸਰ ਸਾਹਿਬ ਜੀ ਦੇ ਧਰਤੀ ਤੇ ਸ਼ਹੀਦ ਹੋਏ ਉਹਨਾਂ 40 ਮੁਕਤਿਆਂ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਸ਼ਹੀਦੀ ਦਿਹਾੜੇ ਦੀ ਅਰਦਾਸ ਵਿੱਚ ਸ਼ਾਮਲ ਹੋਏ ਹਾਂ। ਸਾਰੀ ਹੀ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਕੋਲ ਪੁਲਿਸ ਦੇ ਵਿੱਚੋਂ ਪੁਲਿਸ ਰਿਕਰੂਟਿੰਗ ਦੇ ਵਾਸਤੇ ਜੋ ਜਾਣਕਾਰੀ ਹੈ ਉਹ ਲੈ ਕੇ ਆਏ ਹਨ ਪੁਲਿਸ ਆਫੀਸਰ, ਜਿਨ੍ਹਾਂ ਦੇ ਵਿੱਚ ਆਊਟਰੀਚ ਆਫੀਸਰ ਸਰਜੈਂਟ ਅਲੈਗਜ਼ੈਂਡਰ ਪੀਅਰ, ਡਾਇਵਰਸਿਟੀ ਆਫੀਸਰ ਕਨਸਟੇਬਲ ਕ੍ਰਿਸ ਹੈਨਰੀ, HR ਕੋਆਰਡੀਨੇਟਰ ਮੈਨਿਆ ਸ਼ਰਮਾ। ਅਸੀਂ ਉਹਨਾਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। So we will welcome to the police officers in Gurudwara to teach the youngster how to be a part of police. Thanks for coming. So I will call the Prab, ਹੁਣ ਮੈਂ ਪ੍ਰਭ ਗਿੱਲ ਜੋ ਕਿ Director of Legal Advice and Community Support Legal Services ਦੀ ਸੇਵਾ ਕਰਦੇ ਹਨ, ਪ੍ਰਭ ਗਿੱਲ। ਤਾਂ ਉਹਨਾਂ ਨੂੰ ਮੈਂ ਗੱਲ ਕਰਦਾ ਕਿ ਉਹ ਆ ਕੇ ਅੱਗੇ ਦੀ ਜਾਣਕਾਰੀ ਦੇਣ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ। ਪਿਆਰਿਓ, ਰਸਨਾ ਪਵਿੱਤਰ ਕਰੀਏ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਖਸ਼ੀ ਫਤਿਹ ਦੀ ਸਾਂਝ ਪਾਓ। ਕੋਈ ਵੀ ਰਸਨਾ ਫਤਿਹ ਤੋਂ ਵਾਂਝੀ ਨਾ ਰਵੇ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਬਾਣੀ ਦਾ ਫਰਮਾਨ ਹੈ, ਵਿਣ ਗੁਣ ਕੀਤੇ ਭਗਤ ਨਾ ਹੋਏ। ਅਸੀਂ ਗੁਰਦੁਆਰਾ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਉਹ ਗੁਣ ਪ੍ਰਾਪਤ ਕਰਨ ਆਉਣੇ ਆ, ਤਾਂ ਕਿ ਅਸੀਂ ਭਗਤੀ ਦੇ ਲਾਇਕ ਹੋ ਸਕੀਏ। ਭਗਤੀ ਕਿਹੜੀ? ਭਗਤੀ ਹੱਕ ਸੱਚ ਲਈ ਖੜਨਾ, ਸਮਾਜ ਦੀ ਸੇਵਾ ਕਰਨੀ। ਭਗਤੀ ਕਮਜ਼ੋਰ ਦੀ ਬਾਂਹ ਫੜਨੀ ਤੇ ਮਾਰਜਨਲਾਈਜ਼ਡ ਨੂੰ ਪਾਵਰ ਕਰਨਾ। ਇਹ ਖਾਲਸੇ ਦਾ ਜਿਹੜਾ ਖਾਲਸੇ ਦੀ ਰਵਾਇਤ ਆ, ਇਹੋ ਹੀ ਖਾਲਸੇ ਦਾ ਜਿਹੜਾ ਕਲਚਰ ਕਿਹਾ ਜਾਂਦਾ, ਉਹ ਖਾਲਸੇ ਦਾ ਕਲਚਰ ਆ। ਅਸੀਂ ਚਾਹੁੰਦੇ ਆ ਕਿ ਜੋ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਬਚਨ ਕੀਤੇ ਸੀ ਆਪਣੇ ਵੇਲੇ ਕਿ ਮੇਰਾ ਸਿੱਖ ਖਿਲਰ ਜਾਵੇ, ਭਾਵ ਉੱਜੜ ਜਾਵੇ, ਪਰ ਉਹਨਾਂ ਦੇ ਇਸ ਬਚਨਾਂ ਵਿੱਚ ਬੜੀ ਬਰਕਤ ਸੀਗੀ। ਉਸੇ ਹੀ ਬਚਨਾਂ ਨੂੰ ਪੂਰਾ ਕਰਨ ਵਾਸਤੇ ਜਿੰਨੇ ਵੀ ਸਿੱਖ ਲੀਡਰਸ ਨੇ ਜਾਂ ਸਿੱਖ ਐਕਟਿਵਿਸਟ ਨੇ, ਉਹਨਾਂ ਦੀ ਕੋਸ਼ਿਸ਼ ਹੈ ਕਿ ਜਿਹੜੀ ਸਿੱਖ ਕਮਿਊਨਿਟੀ ਆ, ਚਾਹੇ ਉਹ ਸਾਡੀਆਂ ਭੈਣਾਂ ਨੇ ਚਾਹੇ ਵੀਰ ਨੇ, ਉਹ ਹਰ ਇੱਕ ਪਬਲਿਕ ਸਰਵਿਸ ਦਾ ਹਿੱਸਾ ਬਣਨ, ਚਾਹੇ ਉਹ ਜੁਡੀਸ਼ੀਅਲ ਆ, ਚਾਹੇ ਐਡਮਿਨਿਸਟ੍ਰੇਟਿਵ ਆ, ਪਬਲਿਕ ਸਰਵਿਸਿਜ਼ ਆ ਜਾਂ ਪੋਲੀਟੀਕਲ ਹੈ। ਉਹਦਾ ਰੀਜ਼ਨ ਇਹ ਆ ਕਿ ਸਾਡੀ ਜਿਹੜੀ ਆਵਾਜ਼ ਜਾਂ ਫਿਰ ਹਰ ਇੱਕ ਕਾਰਨਰ ਤੱਕ ਪਹੁੰਚੂਗੀ। ਸਾਡੀ ਅਟਰੋਸਿਟੀਜ਼, ਸਾਡੇ ਨਾਲ ਕੋਈ ਵੀ ਧੱਕਾ ਹੁੰਦਾ ਆ, ਸਾਡੇ ਭਾਵੇਂ ਕਕਾਰਾਂ ਦੀ ਗੱਲ ਹੈ, ਆਰਟੀਕਲ ਆਫ ਫੇਥ, ਉਸ ਦੀ ਜਾਣਕਾਰੀ ਕੈਨੇਡੀਅਨ ਮੇਨ ਸਟ੍ਰੀਮ ਕਮਿਊਨਿਟੀ ਨੂੰ ਹੋਣੀ ਬਹੁਤ ਜ਼ਰੂਰੀ ਆ, ਤਾਂ ਕਿ ਉਹ ਸਾਨੂੰ ਵੀ ਪਹਿਲੇ ਸ਼ਹਿਰੀ ਦਾ ਦਰਜਾ ਜਾਂ ਉਹ ਸਾਨੂੰ ਪਹਿਲਾ ਸ਼ਹਿਰੀ ਸਮਝ ਸਕਣ। ਇਹ ਉਹਨਾਂ ਦੇ ਸਮਝ ਵਿੱਚ ਨਹੀਂ ਹੈ, ਇਹ ਸਾਨੂੰ ਸਮਝਾਉਣਾ ਪਊਗਾ। ਹਾਊ ਲੀਡਰਸ਼ਿਪ ਥਰੂ। ਸੋ ਇਸ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲੰਡਨ ਪੁਲਿਸ ਜਿਹੜੀ ਆ, ਉਹ ਇਸ ਚੀਜ਼ ਨੂੰ ਸਮਝਦੀ ਆ ਕਿ ਸਿੱਖ ਕਮਿਊਨਿਟੀ ਦਾ ਯੋਗਦਾਨ ਪੁਲਿਸ ਵਿੱਚ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਸਿੱਖਾਂ ਨੇ ਹਰ ਇੱਕ ਮੁਲਕ ਵਿੱਚ ਆਪਣਾ ਜਿਹੜਾ ਆ ਉਹ ਲੋਹਾ ਨਹੀਂ ਸਗੋਂ ਆਪਣੀ ਵਿਵੇਕਤਾ ਵੀ ਅਜਮਾਈ ਆ, ਚਾਹੇ ਉਹ UK ਆ, ਚਾਹੇ ਉਹ ਨਿਊਜ਼ੀਲੈਂਡ ਆ, ਆਸਟ੍ਰੇਲੀਆ, ਕੈਨੇਡਾ, US। ਤੇ ਸਾਡੇ ਵਾਸਤੇ ਮਾਣ ਵਾਲੀ ਗੱਲ ਇਹ ਹੈ ਕਿ ਪੁਲਿਸ ਫੋਰਸਿਸ ਅਤੇ ਆਰਮੀ ਸਰਵਿਸਿਜ਼ ਵਿੱਚ ਸਿੱਖਾਂ ਦਾ ਇੱਕ ਰਾਖਵਾਂ ਸਨਮਾਨ ਆ। ਭਾਵ ਵੀ ਕੈਨੇਡੀਅਨ ਫੋਰਸਿਸ ਵਿੱਚ ਸਿੱਖ ਰੈਜੀਮੈਂਟ ਜਿਹੜੀ ਸਾਨੂੰ ਲੱਗਦਾ ਸੀ ਕਦੇ ਪੋਸੀਬਲ ਨਹੀਂ ਹੋ ਸਕਦੀ, ਜਿਹੜੀ ਸੋ ਕਾਲਡ ਹਿੰਦੁਸਤਾਨ ਹਕੂਮਤ ਦਾ ਤਾਜ ਮੰਨਿਆ ਜਾਂਦਾ ਸੀਗਾ, ਪਰ ਇਹਨਾਂ ਲੋਕਾਂ ਨੇ ਅਸਲ ਉਹ ਤਾਜ ਜਿਹੜਾ ਨਾ ਸਾਨੂੰ ਅਹਿਸਾਸ ਕਰਾਇਆ ਵੀ ਨਹੀਂ, ਤੁਸੀਂ ਤਾਜ ਹੋ। ਨਾਟ ਅ ਡਿਪਲੋਮੈਟਿਕ ਵੇ, ਇਨ ਅ ਡੈਮੋਕ੍ਰੈਟਿਕ ਵੇ,
in a diversified way. So likewise police services ਵੀ ਇਹ ਕੰਮ ਕਰ ਰਹੀਆਂ ਨੇ ਜਿੱਦਾਂ ਸਿੱਖ ਰੈਜੀਮੈਂਟ ਮੈਂ ਜ਼ਿਕਰ ਕੀਤਾ ਆ ਕੈਨੇਡੀਅਨ ਫੋਰਸ ਵਿੱਚ ਹਰ ਇੱਕ ਪੁਲਿਸ ਸਰਵਿਸ ਕੈਨੇਡਾ ਵਿੱਚ ਉਹੀ ਮਾਡਲ ਲਾਗੂ ਕਰ ਰਹੀ ਹੈ ਉਹੀ ਸਨਮਾਨ ਜੋ ਸਾਡਾ ਕਦੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਟਾਈਮ ਹੋਇਆ ਕਰਦਾ ਸੀਗਾ ਜੋ ਜਾਲੋ ਜਲਾਲ ਸਿੱਖਾਂ ਦਾ ਉਹੀ ਚੀਜ਼ ਸਾਨੂੰ ਪ੍ਰਗਟ ਕਰਨੀ ਪੈਣੀ ਆ ਤੇ ਸਾਨੂੰ ਪੁਲਿਸ ਫੋਰਸਿਸ ਆਰਮੀ ਸਰਵਿਸਿਜ਼ ਉਹ ਜੁਆਇਨ ਕਰਨੀਆਂ ਪੈਣੀਆਂ ਇਸ ਕਰਕੇ ਸਾਡੇ ਵਿੱਚ ਪੁਲਿਸ ਲੰਡਨ ਪੁਲਿਸ ਸਰਵਿਸਿਜ਼ ਦੇ ਰਿਕਰੂਟਮੈਂਟ ਯੂਨਿਟ ਆ ਉਹ ਆਇਆ ਆ ਤੇ ਮੈਂ ਧੰਨਵਾਦ ਕਰਦਾ ਹਾਂ ਸਭ ਤੋਂ ਪਹਿਲਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਨ੍ਹਾਂ ਨੇ ਸਬੱਬ ਬਣਾਇਆ ਉਸ ਤੋਂ ਬਾਅਦ ਸਮੂਹ ਸੰਗਤ ਦਾ ਇਹ ਸੰਗਤ ਦਾ ਹੀ ਜਿਹੜਾ ਅਪਰੋਚ ਸੀਗਾ ਬਹੁਤ ਲੰਮੇ ਸਮੇਂ ਤੋਂ ਤੇ ਇਹ ਬਹੁਤ ਵਾਰ ਜ਼ਿਕਰ ਹੁੰਦਾ ਸੀਗਾ ਕਿ ਜਦੋਂ ਵੀ ਕਾਲਸ ਆਉਂਦੀਆਂ ਚਾਹੇ ਡੋਮੈਸਟਿਕ ਵਾਇਲੈਂਸ ਆ ਚਾਹੇ ਐਲਡਰਲੀ ਅਬਿਊਜ਼ ਆ ਤੇ ਲੰਡਨ ਪੁਲਿਸ ਵਿੱਚ ਸਾਡਾ ਕੋਈ ਐਸਾ ਹੈ ਨਹੀਂ ਜੋ ਸਾਡਾ ਦਰਦ ਸਮਝ ਸਕੇ ਕਿਉਂਕਿ ਜਿਹੜੀ ਬੋਲੀ ਹੈ ਨਾ ਖਾਲਸਾ ਜੀ ਉਹ ਤੁਹਾਡੀਆਂ ਭਾਵਨਾਵਾਂ ਪ੍ਰਗਟ ਕਰਦੀ ਆ ਜੇ ਮੈਂ ਤੁਹਾਡੀ ਬੋਲੀ ਅੰਗਰੇਜ਼ੀ ਵਿੱਚ ਦੱਸਾਂਗਾ ਨਾ ਉਹ ਫਲੈਟ ਹੋ ਜਾਣੀ ਆ ਉਹਦੇ 'ਚ ਇਮੋਸ਼ਨ ਨਹੀਂ ਆਉਣੇ ਸੋ ਡਾਇਵਰਸਿਟੀ ਹੋਣਾ ਲਾਅ ਇਨਫੋਰਸਮੈਂਟ ਬਹੁਤ ਜ਼ਰੂਰੀ ਆ ਤਾਂ ਕਿ ਕਿਸੇ ਕੌਮ ਨਾਲ ਧੱਕਾ ਨਾ ਹੋਵੇ ਉਸ ਤੋਂ ਬਾਅਦ ਧੰਨਵਾਦ ਕਰਦਾ ਹਾਂ ਗੁਰਦੁਆਰਾ ਸਾਹਿਬ ਕਮੇਟੀ ਦਾ ਪ੍ਰੈਜ਼ੀਡੈਂਟ ਸਰਦਾਰ ਸਿੰਘ ਬਾਠ ਹੋਣਾ ਦਾ ਤੇ ਪੂਰੀ ਐਗਜ਼ੈਕਟਿਵ ਕਮੇਟੀ ਦਾ ਜਿਨ੍ਹਾਂ ਨੇ ਇਹ ਸਾਰੇ ਪ੍ਰਬੰਧ ਵਿੱਚ ਸਾਥ ਦਿੱਤਾ ਤੇ ਹੁਣ ਮੈਂ ਬਹੁਤਾ ਸਮਾਂ ਨਹੀਂ ਲਵਾਂਗਾ ਤੇ ਮੈਂ ਅਨਾਉਂਸ ਕਰੂੰਗਾ ਜਿਹੜਾ ਪ੍ਰੈਜੈਂਟੇਸ਼ਨ ਰੱਖੀ ਜਾਏਗੀ ਤੁਹਾਡੇ ਅੱਗੇ ਤੇ ਉਸ ਦੇ ਵਿੱਚ ਜਿਹੜੇ ਮੇਨ ਟੌਪਿਕਸ ਹੋਣਗੇ ਉਹ ਇੰਪੋਰਟੈਂਸ ਆਫ ਡਾਇਵਰਸਿਟੀ ਤੇ ਇੱਕ ਸਵਾਲ ਵੀ ਆਇਆ ਸੀ ਕਿ ਬਾਹਰ ਪੋਸਟਰ ਲੱਗਾ ਹੈ ਉਹ 'ਚ ਦਸਤਾਰ ਕਿਉਂ ਨਹੀਂ ਹੈ ਬੜਾ ਜੈਨੂਇਨ ਸਵਾਲ ਆ ਉਹ ਦਸਤਾਰ ਲਿਆਉਣ ਵਾਸਤੇ ਅੱਜ ਦਾ ਪ੍ਰੋਗਰਾਮ ਜਿਹੜਾ ਆ ਉਹ ਵੱਢਿਆ ਗਿਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ਿਸ਼ ਦੇ ਸਦਕਾ ਦੂਸਰਾ ਸਵਾਲ ਅਕਸਰ ਆਉਂਦਾ ਹੈ ਕਿ ਏਜ ਜਿਹੜੀ ਹੈ ਉਹ ਫੈਕਟਰ ਕਰਦੀ ਹੈ ਬਟ ਐਟ ਕੋਗਨੀਟਿਵ ਲੈਵਲ ਤੇ ਫਿਜ਼ੀਕਲ ਲਿਮਿਟੇਸ਼ਨ ਪਰ ਅਦਰਵਾਈਜ਼ ਚਾਹੇ ਕੋਈ 55 ਸਾਲ ਦਾ ਵੀ ਆ 40 ਸਾਲ ਦਾ ਵੀ ਆ ਉਹ ਵੀ ਪੁਲਿਸ ਸਰਵਿਸ ਅਪਲਾਈ ਕਰ ਸਕਦਾ ਆ ਤਾਂ ਮੈਂ ਪਹਿਲਾ ਸੱਦਾ ਦਊਂਗਾ ਲਾਈਕ ਟੂ ਇਨਵਾਈਟ let me go back to my notes so Sergeant Alper he's a recruitment officer been working with diverse communities and different backgrounds so he'll present his thoughts I'd like to welcome Sergeant Alper ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Thank you very much. Good afternoon, everyone. My name is Alcindor Pierre. I'm the sergeant for the recruiting outreach of the London Police. This afternoon, I have the pleasure to be here with Staff Sergeant Brown, who's in charge, more specifically, of our community service unit, where my colleague Sergeant Zabian, who you've met before, I believe he was here less than a month ago with the Chief of Police, which is the reason why we have the opportunity to be here today. With him also there's Constable Chris Henry, who is our new diversity officer, who you will see a lot more of. And also I have my colleague Manya Sharma, who is with the HR, she's our HR coordinator, so she and I work closely together. She's been on a few recruiting events with me, and today she'll be also presenting some portion of their presentation. So I'm going to ask Sergeant Zabian to come up and say a few words in relation to diversity, and then we'll go from there. Hello, everyone. It's beautiful and lovely to see you all again. In the name of the universal one God, peace and blessings, thank you for inviting us all, our whole team, thank you for inviting our whole team here. We are here for you. Our diversity unit, we are committed to our communities. That's you folks. You're the good people, the good qualities of our communities, and that's who we want to join our service. To show London who we are as a partnership, as a family. So please, we have our whole team here for you. Ask questions. If you're shy, don't be. We are here. We want you to work with us. I know you're gonna have lots of questions. Thank you again. We are honored to be here. I'm going to introduce my supervisor. He's in charge of our units. For greeting, Staff Sergeant Rob Brown.
Hello. Thank you for having us in your space. And I echo the words of my fellow colleague. We are very interested in branching our communities together to be a closer knit community and work with each other in the future. I know that there's a lot of people in the room that have lots of questions. So like my colleague said, please listen closely. And if you have any more, feel free to come and speak to us afterwards, and we'll get those questions answered for you. Thank you very much for having us today. Okay, so to get started, I'm going to start with a brief little background as to how I became a police officer, and then I'll take you through the slides pretty fast, because for those who are interested or who know someone who might be interested, I'm here to talk to them one-on-one and provide that connection to someone within the London Police that you know. I don't know how many people in the community in this room who actually knows a police officer, but I'm offering to be that police officer to start, and then I'll be able to connect you with someone who can share with you their experience and prepare you for an application if that's something that you're looking at. So I'm originally from Haiti. I left when I was 9. I moved in France, where I lived a couple of years, then moved to Montreal, where I lived for 9 years. I met someone in the crowd who was asking about Army cadets. I was fortunate that when I got here, I was introduced to the Army cadets, which opened the door for me to learn about Canada, about how it works and opportunities and leadership. And thanks to that, when I was done high school, I ended up joining the Army, where I became a military police officer for about 6 years. And I wanted to be more in the community as a police officer. So at that time, I ended up moving to London, where I got hired as a police officer. I've been here for 27 years. I've started on the street, had the opportunity to work in the core unit and in community service unit, where Staff Sergeant Brown is running. I was a school resource officer, so a few of you might know this, but there used to be officers that went to the schools and teach kids about the law, about careers possibly, drug awareness, and so on. They're no longer there right now, but that was one of the jobs that I did. Then I also did the fraud unit, and then became a patrol supervisor, and now my role is recruiting outreach, which is to work with a diverse community and help them get a level playing field into applying to help the London Police reflect the community we serve. All right, so with this, the key word is, my goal is outreach. In other words, coming to the community, finding out, educating people who might have an interest in joining the police, and helping them see the best way to put their best foot forward and be competitive in the process. So the first slide we'll have is about a lifetime of opportunity. That's the key word right now. It's a lifetime of opportunity. As I mentioned, through my career, you can see I didn't start on the street and did that for 30 years. In my 27 years, I've had various areas to work without leaving the police. That, to me, is one of the best opportunities where you can have a career. You change jobs every so often, basically renewing the different things you do. So with this, with the London Police, we have various positions you can come into. One is a cadet program for typically people under the age of 26, or who don't necessarily have enough life experience. So we offer them an opportunity to come in. It's like an apprenticeship. So they get to see what the police do, go out on patrol with an officer, and then after that, after a couple of years, they get to go to police college and become a full-time constable. There's also the next opportunity where you can come in as a constable with proper life experience, education, and competitiveness. You can apply directly to be a constable, where you start on the street, and that's the old portion of understanding a career in policing, what it is to be a street officer, and after 5 years, that's where it opens up. I'll cover more of this later. We also have civilians. In every role we have police officers, there are civilians who are supporting this. So that's why it's extremely important that if policing is not what it takes, it's not what it is for you, your aspiration, there might be something else. For those one, it's posted, it's on the as needed
that we would apply. We would open competition for it. Whereas constable and cadets, we're always recruiting because there's a lot more of us, and then people retire and we need to refill. And the city grows too. So with that, we need to adjust. And finally, we have auxiliaries. These are the people you see wearing somewhat the same uniform, but in light blue. They are volunteers who come out for special events, searches, to give tours of the police station. Basically, these are people who don't necessarily have the interest in policing, but they want to contribute within the London Police and be part of the community, being there to support. So with this, I'll go to the next slide to cover off what it is to be a police officer. One of the unfortunate thing is people are interested in the career of policing based on what they see on TV. And unfortunately, that's not the reality. There's a lot of things that makes people say, oh, this will be fun. But not understanding the reality of policing makes it that when they apply, they think they're gonna do what they see on TV. They run after someone, they bring them to cells, and they're out and again chasing the next person. And unfortunately, that's not the reality. Reality is you get called from anything people don't quite know what to deal with, what to do with it, they turn to the police. You as a police officer, you go there, you need to figure out, is it a police matter? Is it somewhere else? One of our partners can help that person better. And if it's a police matter, you need to start it. And then sometimes talking to someone for 5-10 minutes could lead into hours of writing a report. So that reality is important because as you go through our process, we try to see, do you really know what you're getting yourself into? And that's where, unfortunately, we find some people, they want to be an officer, they don't totally know what it is to be an officer. So with this, we'll go to the next one. This picture is, I put it in there because it definitely exemplified to me the diversity that we've been trying to work towards, and I'm hoping that in a few years, we'll be able to have members of this community part of this picture. There was a time there, I remember when I got here, there was 4 black officers. And now it's grown so much, but again, our community is changing. It's not totally being reflected in who we are, and who we have in our service. And that's why when the chief came here, meant there was some interest. That resulted in me being here today, and hopefully we'll be able to bring the ranks up that way. So that picture reflected the first black officer who was hired by the London Police, and unfortunately he passed away a couple days ago. But there's an event in his memory to represent the diversity of the London Police. So hopefully that we can grow that to having even more diverse, and even another first who might be represented that way. So about our city, since everybody here lives in London, you probably have a bit of an idea of some of this information, how we've grown, how we're growing, the student population, also the big university, Fanshawe College, and 20 other colleges. So that's basically what we would tell people to attract them to London. But you here, hopefully we're gonna keep you here. Go ahead. So we have a small city, but we're living like big cities. So we have over 106,000 calls to 911. These are the emergency one. When people basically are in a panic, they're not sure what to do, what's going on, they call 911. There's even more calls, but just to give you an idea that it's quite busy and there's quite a few things to be done as a police officer that we have to answer to. So the London Police, this picture actually reflects the previous one, and what it shows is a diversity of jobs you can do. So when you become a police officer, it's not one thing that you do. Each of these vehicles represents something that you can be part of for 3 to 5 years, sometimes 8 years, and a few of them for your career, if that's what you choose. So the bigger vehicle, when I mentioned about the core unit that was part of, the big vehicle in the middle is the one that we would use for incident command. If there's an emergency somewhere and we need our supervisors to be there to run the show, that's almost what would come there and that's where they would control the situation from. Otherwise, you see that there are normal cars, there's a couple motorcycles, boat,
We have the emergency response vehicles in there as well, the old one heritage vehicle, and we also have our pipes and drums. So we have police officers who represent the police for a special function. For example, when the Queen gave us our own flag, our band went and marched and accompanied the flags when there are special events. We also have in there the unmarked vehicles for the criminal investigation. So it just shows the variety of careers you can have within this one career. Can you switch to the next slide, please? So these are in names, the areas that people can work in. Everybody starts on patrol. That's very important. We understand that. You start as a frontline patrol officer. It doesn't matter what you bring to the team, what knowledge you have. You start, you need to learn the streets, learn how to serve the community. And then from there, there's a variety of things you can do or areas you can go work into. And we have some civilian positions like communications, courts, radio service, info technology. So that's more on the civilian side. But typically, as an officer, there's so much variety. And once you're hired by the London Police as a civilian, you can change from one place to the other as you grow the interest and as you see the opportunity. So who we are and how many of us are there? We have 641 sworn officers. So these are the constable, people who are certified or to carry a gun, basically. Then we have 239 civilian members. They support all those frontline officers, and 22 cadets. So what the cadets program do, I'm going to go through that very quickly, but it's for younger people, again, looking for an opportunity to see what policing is about and get their apprenticeship inside. And they start working in sales, handling customers. They see what some of the paperwork are that the officers do. As a result, they get to learn from that experience, and they handle prisoners in cells, fingerprints, and so on. So basically, that's a start, and then until they go to the courthouse, do a little more, a longer stint, and then they go to police college. So basically, it's a 2-year contract. We're changing it to, it can be faster. If you come in and you have some life experience already, it can be shorter for you. It's between 1 year and 2 years based on the speed of which you learn and adapt. Then it's basically very important. It's full-time employment, full benefit. So at the end of your 30 years, you don't have to do an extra because of the time you were in cadet. You start as on the books, just like a constable would. Okay? Next one. So the constable position is where you see the majority of us as officers. It starts at 4th class once you come back from police college, and then from there, each year it goes in increment and variation of time. So it's quite competitive within all the police services. Contracts are negotiated. You can't come in and demand you pay, but basically it gets adjusted with the cost of living. So benefits, so you get hired, we send you to police college, we pay for it, but then you can do a payment plan. We can go into more details about that, but it doesn't have to come out of your pockets if you're just starting. Then once you're hired, you have your full benefits. There's opportunity for you to grow, take further education, which they will compensate or help you pay. This is the portion where I was talking to you that when I first started, I ended up helping out with the community service with some of the programs we run, Rookie League Baseball, and the officers in the schools, what we do. So that's one of, at the end, celebrating one of our programs with the Rookie League Baseball. So they have the diversity, crime prevention, auxiliary, color guard. So these are things that within the community service unit they do. So we have the Criminal Investigation Division, which is a different branch from patrols, where patrols starts it, they go get the information, and anything that's going to require some expertise and more time, they pass it on to the Criminal Investigation Division. And they're the ones who are going to take the time to interview people,
collaborate with other police services out of country, out of a province, in order to get the cases resolved. So we have also some support units who help the front line do their job just like the civilians do in their own way. So they have specific training to accomplish what they're going to do to support the street, such as K9, Emergency Response Unit, where there's guns involved. People see on TV, they think police officers are going to pull their gun to someone who has a gun. The reality is we're not going to go one-on-one. We're going to take cover and ask for people with the expertise, the right tools to face whatever situation we're dealing with. That's what ERS comes in. So that's the other portion that gives people interest into policing. Ident, they think they watch CSI. Reality is they have a job, but they all started as frontline police officers before they get to do that part. But that is one area that requires quite a few expertise. So the explosive unit, that's part of that main ident unit. That's another expert branch that they get to provide. So public order, this one is not quite generally the same one as the major units. This one is for special events. They train, they prepare, they're there to support the street once again if there's a large crowd that gets out of hand, or sometimes for the presence. That's what you can be on your own unit and be part of this group, because it's called put it together when it's needed. Traffic management, that's one of the other units. When you're driving, there are officers who are assigned to help keep people from speeding too much, or when there's a collision, the expertise that's needed to figure it out, they're the one who get called in to do that. So promotion, the policing, the amazing thing about it, it's you start on the street as a constable, you do a few jobs, learn the trade in some ways, get some experience, and then you have an opportunity to grow upwards as well, promotion-wise. So this was at 2018 when I got promoted, and you see besides the deputy chief, our first female deputy chief. So it is possible, it's just through your learning, your years, you qualify for it, and then you apply, and that's how you're able to move up on top of being able to move sideways in relation to different jobs. Very quickly about who can apply. First, very straightforward, 18 years old, and Canadian citizenship or permanent residence. Then you need to be able to drive, you need to be able to pass the physical tests, you need to be able to also be trustworthy in that we should not be concerned about sending you to someone's home while no one's there, so basically a good character and moral. And then there's a few things required from the OACP, that's the Association of Chief of Police. They have a requirement that you would get their certificate, and then once you have that, you can apply, and basically it's a very competitive field, but again, my role is to support you in putting your best foot forward. If you were to contact me, we'd get together, I get to know you a little bit, and then I'll say, this is where you are based on other people I've seen, and this is how you sort of help yourself that way. All right, so what you need if you're considering a career in policing, straightforward, education. We need you to have post-secondary education, and because when I mentioned how there's different careers, there's always a learning field to it. Every time you go in a new area, there's a training portion for that. In order for us to be reassured that you're going to be okay, we need to see that you have the aptitude, so that's why education is a very important aspect. Volunteerism, we need to know that you genuinely care about helping the community. It's not that you're thinking, I'm going to be a police officer for the money, because you're going to see that the money is probably not all enough to help you be able to be there for the community, because some of the things you go through, you might be going, hey, I could make just as much money somewhere else and not have to put up with that. But reality is when it's in you to volunteer, it helps in that sense. Employment, we need to know that you've worked with people before, you've been able to handle people who you haven't done anything to them, but they're angry because of their situation, because you're the one who's in front of them, and that's who's gonna get it. So having some experience in that is very helpful. Again, be of good character and morals, physical fit,
And the 20 diversity 21-point plan, so when I was talking about where on our website under diversity, it explained why my role was created, which is to help us, the London Police, represent the community we serve, which is quite diverse nowadays. So the selection process is all on the website. Basically, you send your application in. Then after that, you are invited to the physical testing. Then there's an initial interview. After the initial interview, there's a panel interview, a psychology assessment. Then there's a background check. If all of that is well, your file is given to the chief of police who approves it, goes to the board, and then you get a job offer. So it could take between 3 to 4 months, and that's why we send people to police college 3 times a year, and we're always recruiting. Right now, our next deadline for the constable position is February 2nd. We'll have our pin test on March 2nd. Go ahead. So, as I mentioned, there's several opportunities for people who recognize, well, policing is not for me, but London Police offer other areas, one of which is the civilian position, for which I'm going to ask my colleague Manya to come up and share with you some of the possibilities. Just before she comes up, this one is a hybrid position where it's called special constable. It's someone who's a civilian, but works in a uniform in that they look after the prisoners and transporting them to courts, and they have a specific designation for the roles, but they're not officers. Right? Vaheguru Ji Ka Khalsa, Vaheguru Ji Ki Fateh. Sat Shri Akal saariਆਂ ਨੂੰ. First of all, I would like to introduce myself. I'm Manya Sharma, the HR coordinator for the London Police Service. For all of you who might have a confusion of if or not I am a police officer, no, I'm not. I'm not a police officer, I back them up. Behind all of the police officers you see out in the street, there's a civilian team sitting inside the headquarters backing them up. We try to take some load off of the police officers. We try to take care of the administrative portion to facilitate everything possible so that they can go out on the street and serve the London community better. The next slide. If you might be thinking what kind of civilian opportunities I'm talking about, here are some examples. This is not very clear, but I can explain. So for example, you are from an IT background. We have an entire IT team. From HR, we have human resources, coordinators, specialists, a payroll administrative team, crime analyst, forensic video analyst. These are just some to mention. We have an accounting department, finance. There are endless opportunities, trust me. 911 communications operator is the current role that we are hiring for. Unlike a constable or a cadet position where we hire 3 times a year and applications come in as the year progresses, for civilian positions we hire as an opportunity comes up. This is one such opportunity that we are hiring for, the deadline for which I believe is January 25th. I would still suggest looking at the website for exact dates and more details. For the civilian opportunities, I would suggest signing up on the website to receive updates. That's what I did, how I got this job. Receive updates, so as soon as a new opportunity is posted, you will be immediately notified through email. And you can look through the job description, look at what the requirements are, and if it is something that interests you, go ahead and apply. The civilian application process, quite similar to the constable or the cadet application. It does have lesser requirements for sure. So first step is you put in your application. Make sure your application is complete, the complete application package. When we receive it, we go through it just to make sure you've read the instructions clearly. In a normal application package, what we ask you to include is a resume, a cover letter, and a reference letter. There could be more documents depending on the position you are applying for. Make sure you have the complete application package. The second step is an initial interview, which is mostly telephonic in nature. We call you, we check how interested you are in the position and how much you know about the job description. The third is a skill-based test. This again is an optional step. Not all of the positions do have a skill-based test, but most of them do.
For example, a GIS specialist, they would have to go through some kind of official testing. We want to make sure that you meet the industry standards. The next step is a panel interview where you sit with the higher officials, most likely the supervisor that you would be reporting to, the staff sergeant or the inspector of the division you would be in, and an HR person, mostly the HR specialist. The next step forward is the background investigation stage. Now at the background investigation, you sit down with a recruiting sergeant and or a recruiting constable. They ask you questions about your personal history. They ask you questions about any experiences with the police. They ask you all sort of questions about your history. In the background investigation stage, they verify all of that information. So they want to make sure what your description of yourself is matches with what others' description of you is. Further to that, you move on, your file moves on to the chief and board for approval. They sign off on it, and that is when you get a job offer. Now this is the theoretical portion. Let me share you my personal experience throughout this application process. So, I went to one such career information session back in 2021. I was one of the audience. I was absolutely delighted by Sergeant Pierre's presentation. I reached out, I emailed him, I told him how interested I was in working for the London Police Service. He helped me with my application package. He helped me guide through each of those steps. I went for the initial interview. I went for the panel interview with the HR director, the specialist, and the staff sergeant. I went through the background investigation with Constable Dawson and Sergeant Romano. I went to the background investigation stage where they called my parents, my co-workers, my friends, my neighbors, everybody. Finally, I'm assuming my file must have moved to the chief and the board for approval, which is how I got the job offer. So if you think this is, this is just, for the presentation's sake, no, this is how it actually happens, and this is how it all starts. So we would actually want you to come reach out. We're here to help. We're here to answer any sort of questions. We're going to stay for some time after the presentation as well. So if you were to have any questions, I speak Hindi, English, and Punjabi. Any questions, reach out to me. We're here to answer. Next, I would like to call Sergeant Alcindor Pierre back for auxiliary positions, and we'll be carrying forward. All right, so I touched on the auxiliary briefly. Again, it's a civilian position, but it has requirements just as police does. So briefly, I'm going to take you to it. I don't look after them directly. Staff Sergeant Brown actually oversees that area, but it's the same team. We work together, and part of what I would do to help you get the information you need and prepare. So go ahead, please, the next slide. So the requirements are quite similar to policing because it is a position that has to be to meet the Police Services Act. There's some requirements in order for you to be on the streets in a marked police car, directing traffic, sometimes giving people instructions. So there's some requirements that need to be met. And the fact that we actually give you a marked car that you get to drive in our uniform, we need to account for some of the requirements. Some of them are that you have high school, CPR, your vision, your driving ability, and the physical fitness aspect of it. There is going to be a physical component. Go ahead. This one. So with this, with the minimum requirements, if you were to meet those, your process will be like the policing one, but done through the community service, and they're the one who run the auxiliary program, which is, I guess, in conjunction with the police. Whenever we have activities, they ask you for a minimum times that you will participate, and then some activities, some training, and quite a few of our officers had a chance to be an auxiliary to get a feel, because you get to go out on the street with a police officer on a ride along. Whether it's night shift, day shift, whenever you're available, you get to go on patrol with them, and you have some defensive tactic training. Just don't carry a gun and without the police authority, but with the officer, it's extended to you in some ways. So here there's a bit of a list of what can be done: parade, ride along, level 1 searches, community displays. For example, at Christmas,
at the malls, you will see they go out there and educate people, and similar to, in line with the community service. Go ahead. So I'm going to leave this up, but this is where you can have my information, also the London Police information, the website, and also for the auxiliary program. These are the people that you would contact. If you forget any of this and you get any of the London Police emails, if you'll notice, it's other than recruiting, it's my first name, initial, and last name at londonpolice.ca. So if you were to need to talk to someone, figure out the first name, the first letter, and the last name at londonpolice.ca. So when you send me an email, or when you send an email to recruiting, just mention that we met here, and then what you'd like to talk about, and it'll be my pleasure to get back to you. So thank you very, very much for your attention, and thank you for having us today. Thank you, Sergeant Pierre. I'm just going to talk about rights and responsibilities for 2 minutes. As much as we know that it is our right to call the police, have them informed about things, whether it's domestic violence, atrocity, or anything, but you have to understand your responsibilities as well. As Mania mentioned, that London Police have enormous calls in which few of them are false calls, right? And what that does, it put such a larger negative impact, not only on communities, it actually expands the work on the administration, the task force, and the ground force. So I'm going to say this in Punjabi so everyone hears it in terms of domestic violence. ਸਾਧ ਸੰਗਤ ਜਦੋਂ ਵੀ ਸਾਡੇ ਘਰ 'ਚ ਕੋਈ ਵੀ ਸਮੱਸਿਆ ਆਉਂਦੀ ਆ, ਭਾਵੇਂ ਨਿੱਕੀ ਆ ਵੱਡੀ, ਅਸੀਂ ਕਰਦੇ ਆ ਕਿ ਫੋਨ ਚੁੱਕਦੇ ਆ ਤੇ ਰਾਈਟ ਅਵੇ 911 ਕਰ ਦਿੰਦੇ ਆ। ਅਸੀਂ ਇਹ ਨਹੀਂ ਸਮਝਦੇ ਕਿ ਉਹ ਇੱਕ ਕਾਲ ਕੀਤੀ ਵਾਪਸ ਨਹੀਂ ਆਉਣੀ। ਜਦੋਂ ਤੁਹਾਡੀ ਕੰਪਲੇਂਟ ਪੁਲਿਸ ਕੋਲ ਚਲ ਜਾਂਦੀ ਆ, ਉਹ ਅਫੀਸ਼ੀਅਲ ਕੰਪਲੇਂਟ ਆ, ਸਪੈਸ਼ਲੀ ਡੋਮੈਸਟਿਕ ਵਾਇਲੈਂਸ, ਉਹ ਵਾਪਸ ਨਹੀਂ ਆ ਸਕਦੀ। ਆਫਟਨ ਸੀਨ ਸਾਡੇ ਕੋਲ ਬਹੁਤ ਲੋਕ ਆਉਂਦੇ ਆ ਕਿ ਰਿਮੋਰਸ ਲੈ ਕੇ ਵੀ ਗਲਤੀ ਹੋ ਗਈ, ਇੱਦਾਂ ਨਹੀਂ ਸੀ ਹੋਣਾ ਚਾਹੀਦਾ। ਹੁਣ ਅਸੀਂ ਕੀ ਕਰ ਸਕਦੇ ਹਾਂ? ਇਹ ਸਵਾਲ ਸਾਨੂੰ ਪਹਿਲਾਂ ਆਪਣੇ ਜ਼ਿਹਨ 'ਚ ਲੈ ਕੇ ਆਉਣਾ ਚਾਹੀਦਾ ਸੀਗਾ। ਜਿਹੜੀ ਮੀਡੀਏਸ਼ਨ ਅਸੀਂ ਕੰਮ ਕਰਨ ਤੋਂ ਬਾਅਦ ਲੱਭਦੇ ਹਾਂ, ਉਹ ਮੀਡੀਏਸ਼ਨ ਖਾਲਸਾ ਜੀ ਪਹਿਲਾਂ ਹੋਣੀ ਚਾਹੀਦੀ ਆ। ਗੁਰੂ ਸਾਹਿਬ ਕਹਿੰਦੇ ਐਸਾ ਕੰਮ ਮੂਲੇ ਨਾ ਕੀਚੇ ਫਿਰ ਅੰਤ ਪਛਤਾਈਏ। ਅਸੀਂ ਪਹਿਲਾਂ ਕੰਮ ਕਰ ਲੈਂਦੇ ਆ, ਫਿਰ ਪਛਤਾਉਣੇ ਆ। ਸੋ ਆਹੀ ਇੱਕ ਰੀਜ਼ਨ ਆ, ਸਾਨੂੰ ਸਿਆਣੇ ਹੋਣਾ ਪੈਣਾ। ਘਰਾਂ ਦੇ ਵਿੱਚ ਕੋਈ ਵੀ ਸਮੱਸਿਆ ਆਉਂਦੀ ਆ, ਕਹਿੰਦੇ ਮੀਡੀਏਸ਼ਨ, that's so important। ਇਹ ਸਾਡੀ ਜ਼ਿੰਮੇਵਾਰੀ ਆ। ਤੇ ਲੰਡਨ ਪੁਲਿਸ ਇੱਥੇ ਸਾਡੀ ਹੈਲਪ ਕਰਨ ਨੂੰ ਬੈਠੀ ਆ। I've been involved for the past 15 years with law enforcement. I'm so proud to be part of the police force here. As Officer Zabian knows that we're RAI working closely with London Police for cyber crime. And we want people to step up from the community. And I'd like to thank everyone who came out and reached out to the community, every member of the London Police Service. The ਸਭ ਤੋਂ ਵੱਡਾ ਸ਼ੁਕਰਾਨਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਹਨੇ ਸਬੱਬ ਬਣਾਇਆ। ਜਿੰਨਾ ਚਿਰ ਤੱਕ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ, ਉਹਦੇ ਗਿਆਨ ਹੇਠ, ਉਹਦੇ ਗੁਣਾਂ ਨੂੰ ਧਾਰਨ ਕਰਾਂਗੇ, ਮੈਂ ਤੁਹਾਨੂੰ I guarantee you that not only will you become a leader, you will inspire others to become leaders, and that's what we want. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Waheguru Ji Ka Khalsa, Waheguru Ji Ki Fateh. All thanks to all the police officers came today to teach us how to be part of police. So thanks for coming. So now I will ask ਜਿਹੜਾ ਅਗਲਾ ਪ੍ਰੋਗਰਾਮ ਆ ਉਹ ਹੁਣ ਸਟੇਜ ਤੋਂ ਸਰਵਣ ਕਰੋ ਭਾਈ ਸਾਹਿਬ ਭਾਈ ਬਾਬਾ ਸਿੰਘ ਜੀ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Yeah. Very good. Thank you very much. Yes.
सगल की चिंता जिस मन माहे, सगल की चिंता जिस मन माहे, तिस ते बिरथा कोई नाहे, तिस ते बिरथा कोई नाहे, टूटे गांडन हर गुबार, टूटे गांडन हर गुबार, सर्ब जिया आपे प्रतिपाल, सर्ब जिया आपे प्रतिपाल, टूटे गांडन हार गोपाल, टूटे गांडन हार गोपाल। रे मन मेरे सदा हर जाप, रे मन मेरे सदा हर जाप, अबनासी प्रभ आपे आप, प्रभ अबनासी प्रभ आपे आप, अबनासी प्रभ आपे आप, अविनाशी प्रभ आपे आप, टूटे गांडन हार गोपाल, हाँ टूटे गांडन हार गोपाल, सर्ब जिया आपे प्रतिपाल, सर्ब जिया आपे प्रतिपाल, टूटे गांडन हार गोपाल, टूटे गांडन हार गोपाल। आपन किया कछु ना होए, आपन किया कछु ना होए, जे सो प्राणी लोचै कोय, जे सो प्राणी लोचै कोय, जे सो प्राणी लोचै कोय, जे सो प्राणी लोचै कोय,
तिस बिन नाही तेरे किश काम, तिस बिन नाही तेरे किश काम, गत नानक जप एक हर नाम, गत नानक जप एक हर नाम, गत नानक जप एक हर नाम, टूटे गांगन हार गोपाल, टूटे गांगन हार गोपाल, सग सर्व जिया आपे प्रतिपाले, सर्व जिया आपे प्रतिपाल, टूटे गांडन हार गोपाल, टूटे गांडन हार गोपाल, टूटे गांडन हार गोपाल, सर्व जिया आपे प्रतिपाल, सर्व जिया आपे प्रतिपाल, टूटे गांडन हार गोपाल, टूटे गांडन हार गोपाल, टूटे गांडन हार गोपाल। टूटी गांडन हार गोपाल, सर्व जिया आपे प्रतिपाल, सगल की चिंता जिस मन माहे तिसते बिरथा कोई ना है। आज कलगीधर पातशाह जी का जो श्री मुक्तसर साहब जी का आखिरी जंग सी, जिस विच गरीब नवाज सतगुरां दी जित प्राप्त हुई सी, टिब्बी साहब वाले स्थान तो सतगुरां ने तीर चलाए, बाबा महा सिंह जी होर मरजीवड़े 39 सिख जिहड़े सी ਉਹ ਸ਼ਹੀਦੀਆਂ ਪ੍ਰਾਪਤ ਕਰ ਗਏ। ਮਾਤਾ ਭਾਗ ਕੌਰ ਜੀ ਫੱਟੜ ਹੋਏ। ਸਤਿਗੁਰਾਂ ਨੇ ਵਰ ਦਿੱਤੇ ਸੀ, ਗਰੀਬ ਨਵਾਜ ਜੀ ਨੇ ਮੇਰਾ 5000 ਸਿੱਖ ਹੈ, ਇਹ ਮੇਰਾ 10,000 ਸਿੱਖ ਹੈ। ਜਿੰਨੇ ਜਿੰਨੇ ਕਦਮ ਅੱਗੇ ਵੱਧ ਕਰਕੇ ਗੁਰੂ ਦਾ ਸਿੱਖ ਲੜਿਆ, ਸ਼ਹਾਦਤ ਪ੍ਰਾਪਤ ਕੀਤੀ, ਉਹਨੇ ਉਹਨੇ ਵੱਡੇ ਵਰ ਪ੍ਰਾਪਤ ਹੋਏ। ਇਹ ਬੜਾ ਮਹਾਨ ਦਿਹਾੜਾ ਹੈ, ਮਾਘੀ ਦਾ ਦਿਨ। ਸੋ ਕਮਿਸ਼ਨਰੀ ਜੋ ਇੱਥੇ ਆਪਣੇ ਕੋਲ ਅੱਜ ਇਹਨਾਂ ਦਾ ਪ੍ਰੋਗਰਾਮ ਕੁਦਰਤੀ ਕਿਵੇਂ ਬਣਿਆ, ਕਿਵੇਂ ਹੋਇਆ, ਸੋ ਪਿਆਰੀ ਸਾਧ ਸੰਗਤ ਜੀ, ਸੋ ਇਸੇ ਤਰ੍ਹਾਂ ਕਰਕੇ ਸਮਾਂ ਕਾਫੀ ਹੋ ਚੁੱਕਾ ਹੈ। ਭਾਈ ਹਰਕਿੰਦਰਪਾਲ ਸਿੰਘ ਜੀ ਉਹ ਵੀ ਆਪ ਜੀ ਸੰਗਤਾਂ ਦੇ ਦਰਸ਼ਨ ਕਰਨੇ ਨੇ। ਭਾਵੇਂ ਸਮਾਂ ਕੁਝ ਵੱਧ ਹੋ ਗਿਆ ਹੈ, ਜ਼ਿਆਦਾ ਹੋ ਗਿਆ, ਪਰ ਸੰਗਤਾਂ ਨੂੰ ਬੇਨਤੀ ਇਸੇ ਤਰ੍ਹਾਂ ਬੈਠ ਕਰਕੇ ਜੁੜ ਕਰਕੇ ਸਤਿਗੁਰਾਂ ਦੀ ਬਾਣੀ ਦਾ, ਗੁਰ ਇਤਿਹਾਸ ਦਾ ਆਪਾਂ ਆਨੰਦ ਮਾਣਨਾ ਕਰੀਏ। ਉਹਨਾਂ ਸ਼ਹੀਦਾਂ ਨੂੰ ਆਪਾਂ ਯਾਦ ਕਰਨ ਵਾਸਤੇ ਬੈਠੇ ਹਾਂ, ਜਿਨ੍ਹਾਂ ਨੇ ਜੋ ਮਾਝੇ ਵਾਲਿਆਂ ਦੀ ਆਪਾਂ ਕਹਿ ਸਕਦੇ ਹਾਂ, ਲਾਹੌਰੀਏ ਤੇ ਮਾਝੇ ਵਾਲੇ ਜਿਹੜੇ ਸੀ ਇਹ ਸਤਿਗੁਰੂ ਦੇ ਕੋਲ ਪਹੁੰਚੇ ਸੀ। ਸੋ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਪਹਿਲਾਂ ਬਦਾਵਾ ਲਿਖਿਆ, ਗਰੀਬ ਨਵਾਜ਼ ਸਤਿਗੁਰੂ ਜੀ ਪਾਤਸ਼ਾਹ, ਫਿਰ ਭਾਈ ਮਹਾਂ ਸਿੰਘ ਹੋਣਾ ਨੇ ਉਹ ਬਦਾਵਾ ਜਿਹੜਾ ਸਤਿਗੁਰਾਂ ਨੇ ਆਪਣੇ ਖੀਸੇ ਵਿੱਚ ਪਾਇਆ ਹੋਇਆ ਸੀ। ਮਹਾਰਾਜ ਸੱਚਖੰਡ ਦਾ ਦਰਵਾਜ਼ਾ ਨਹੀਂ ਖੁੱਲ੍ਹਦਾ, ਕਿਰਪਾ ਕਰੋ ਬਦਾਵਾ ਪੜ੍ਹੋ। ਮਹਾਰਾਜ ਜੀ ਭਾਵੇਂ ਸਤਿਗੁਰਾਂ ਨੇ ਬਥੇਰਾ ਕਿਹਾ, ਭਾਈ ਤੈਨੂੰ ਦੇਵ ਲੋਕ ਦਾ ਰਾਜ ਦੇ ਦਿੰਦੇ ਆ, ਉਮਰ ਤੇਰੀ ਵਧਾ ਦਿੰਦੇ ਆ, ਹੋਰ ਦੱਸ ਕੀ ਚਾਹੁੰਦਾ ਤੂੰ, ਸਾਰੇ ਸੰਸਾਰ ਦਾ ਰਾਜ ਦੇ ਦਈਏ, ਕੁਛ ਨਹੀਂ ਚਾਹੀਦਾ। ਮਾਰੇ ਬਦਾਵਾ ਪੜ੍ਹ ਦਿਓ ਜਿਹੜਾ ਲਿਖ ਦਿੱਤਾ ਹੈ, ਭੁੱਲ ਗਏ ਸੀ ਉਹ ਸਤਿਗੁਰੂ ਜੀ। ਜਿੰਨਾ ਚਿਰ ਤੁਸੀਂ ਨਹੀਂ ਪੜ੍ਹਦੇ, ਬਾਕੀ ਵੀ ਸਾਰੇ ਸ਼ਹੀਦ ਸਿੰਘ ਜਿਹੜੇ ਨੇ ਉਹਨਾਂ ਵਾਸਤੇ ਸੱਚਖੰਡ ਦਾ ਦਰਵਾਜ਼ਾ ਨਹੀਂ ਖੁੱਲ੍ਹ ਰਿਹਾ। ਮਹਾਰਾਜ ਕਿਰਪਾ ਕਰੋ ਸਾਨੂੰ ਉਹ ਬਦਾਵਾ ਪਾੜ ਦਿਓ। ਫਿਰ ਉੱਥੇ ਸਤਿਗੁਰਾਂ ਨੇ ਭਾਈ ਮਹਾਂ ਸਿੰਘ ਦਾ ਲਿਖਿਆ ਹੋਇਆ ਬਦਾਵਾ ਪਾੜ ਕਰਕੇ
ਗੁਰੂ ਸਾਹਿਬ ਜੀ ਨੇ ਵਰ ਦਿੱਤਾ ਹੈ, ਲੈ ਭਾਈ ਮਹਾ ਸਿਆ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਤੂੰ ਅਮਰ ਹੋਇਆ। ਤੇ ਗਰੀਬ ਨਵਾਜ਼ ਸਤਿਗੁਰੂ ਪਾਤਸ਼ਾਹ ਜੀ ਨੇ ਇੱਕ ਕਿਤਾਬ ਆ ਮਾਝੇਵਾਲ ਦਾ ਲਿਖਿਆ ਹੋਇਆ ਪੜ੍ਹ ਕਰਕੇ, ਟੁੱਟੀ ਗੰਢੀ ਸੀ ਟੂਟੀ ਕਾਢਨ ਹਾਰ ਗੋਪਾਲ ਸਰਬਦੀ ਆਪੇ ਤਫਾਲ ਸਗਲ ਕੀ ਚਿੰਤਾ ਦਸਮਨ ਮਾਏ ਤਿਸੇ ਪ੍ਰਤਾ ਕੋਈ ਨਾ ਹੈ। ਆਓ ਭਾਈ ਹਰਕਿੰਦਰ ਸਿੰਘ ਜੀ ਪਾਸੋਂ ਇਹ ਗੁਰ ਇਤਿਹਾਸ ਦੀ ਜਿਹੜੀ ਕਥਾ ਹੈ ਉਹ ਆਪ ਜੀ ਨੂੰ ਕੁਝ ਸਮਾਂ ਸਰਵਣ ਕਰਾਉਣਗੇ ਜੀ। ਲਾਹਾ ਪ੍ਰਾਪਤ ਕਰਨਾ ਕਰੀਏ ਬੈਠ ਕਰਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ ਸਿਮਰੋ ਅੰਗਦ ਦੋਖ ਨਿਕੰਦਨ। ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ ਸਿਮਰੋ ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ, ਹਿਰਦੈ ਧਿਆਵੋ ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਘਨਨ ਕੇ ਨਾਸਕ, ਬਿਘਨਨ ਕੇ ਨਾਸਕ ਸ੍ਰੀ ਹਰਗੋਬਿੰਦ ਸੁਭ ਸੁਮਤ ਪ੍ਰਕਾਸ਼ਕ। ਗੁਰੂ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰੂ ਹਰਿ ਕ੍ਰਿਸ਼ਨ ਮਨਾਏ ਬੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰੋਂ ਤਰਾ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ ਬੰਦਾਂ ਵਾਰ ਵਾਰ ਜਗਦੀਸਾ। ਜਾਂ ਮੈਂ ਅੰਮ੍ਰਿਤ ਗਿਆਨ ਹੈ ਮਾਨਕ ਭਗਤ ਵੈਰਾਗ, ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦਾਂ ਕਰ ਅਨੁਰਾਗ। ਸ੍ਰੀ ਗੁਰੂ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ, ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਵਿਨਾਸ਼ਨ ਸੋ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਵਿਨਾਸ਼ਨ ਸੋ। ਸੋਇਆ ਦੋ ਕਰ ਬੰਦਤ ਗੋਬਿੰਦ ਸਿੰਘ ਦੇਤ ਹੈ ਆਨੰਦ ਸੁਖ ਕੰਦ ਅਗ ਮੰਦ ਹੀ। ਸਿਆਲ ਤੇ ਮਰਗਿੰਦ ਪਟ ਬੀਜ ਨੇਂਦ ਨਿੰਦ ਕਰੇ, ਕੀਟ ਤੇਗ ਜਿੰਦ ਪੰਥ ਦੀ ਯੋਗਤ ਵੰਦ ਹੀ।
ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਤੀ ਉੱਤਮ ਸਾਡੇ ਭਾਗ ਹਨ ਇਹ ਜ਼ਿੰਦਗੀ ਦਾ ਸਮਾਂ, ऐसा कीमती कि एक श्वास जो है उसका कोई मुल नहीं है। गुरु गरीब नवाज धन धन गुरु नानक गुरु गोबिंद रूप सतगुरु साहिब श्री गुरु ग्रंथ साहिब साडे विच विराजमान हैं। साडे कोल इतिहास है, साध संगत गुरु महाराज का बचन बाहर मैं पढ़िया अज, कहते हैं कि ज्ञान अंजन अंजन जाकी नेत्री पढ़िया ताको सर्व प्रगासा, अज्ञान अंधेरा सूझस नाही बहुड़ बहुड़ परमाता। कैसी सुंदर गल है कि ज्ञान तो बिना भरम दे विच बंदा भटकदा ही रहिंदा है। दुनिया दे उत्ते सुख कौन नहीं चाहुंदा, सारी दुनिया सुख दी खातर भज्जी फिरदी है। साध संगत साडा इतिहास अमोलक बाबाणियां कहानियां पुत सपुत करैन। सतगुरु सच्चे पातशाह जी के इतिहास दे विचों अज जो प्रसंग असीं पढ़ना वो सानूं की दसदा कि गुरु साडा कैसा है। बाज गुरु साध संगत डूबा जग सारा, सतगुर बाजों गुर नहीं कोई निगुरे का है नौ बुरा। जे गुरु नहीं ना है तो निगुरा जो बंदा है वह नौ ही पैड़ा है। जो कहे भी मैं फलाना सो हाँ, कोई मतलब नहीं बनता भी तेरा गुरु नहीं है, तेरे दिल च बसदा कि नहीं बसदा। साध संगत ऐसे गुरु गरीब नवाज धन धन गुरु महाराज सतगुरु सच्चे पातशाह जी गुरु कलगीधर पातशाह जी का सब तो पहला आपां ये जो खूबसूरत सवैये दे विच उन्हां दा जो मंगल है उहदे दर्शन करके देखिए भला थोड़े जे। जो कथा है साध संगत, जो कथा वो हिरदे दे विच जाके टिकदी है। शब्द गुर पीरा गैरंग वीरा बिन शब्द है जग वावरान। जो हिंदू लोग हैं वो कहते जो रब का नाम जपते हैं ना, एक गुथली दे विच वो पा लेंदे है माला ते हत्थ ਉਹਦੇ ਵਿੱਚ ਪਾ ਕੇ ਲੁਕੋ ਕੇ पर छाती तो ਉੱਚੀ करके जपते हैं ਉਹਨੂੰ। ਇੱਥੇ ਪੰਡਤ ਸੀ बैठा ऐ करी जाए बिच बन के सिटी जाए। मैं क्या की कर दो, कहते माला चुभदा। मैं क्या ऐ क्यों, कहते लुको के। मैं तो दिसदी है। गुरु गरीब नवाज सच्चे पातशाह पंजवें पातशाह गुरु अर्जन देव जी कहते कंठ रमणी है राम राम माला, हस्त ऊच प्रेम धारनी। कहते जे माला जपनी है तो कंठ दे विच प्यार, हिरदे च प्यार धार के कंठ दे राही बोल, पर ऊच प्रेम धारनी आ हथ उच्चा करन दी कहते लोड़ नहीं तैनू, तेरे हिरदे च प्यार पैदा होना चाहिए। जी भण जो उत्तम सलोक उदरण नैन नंदनी। ते जे जीव नाल फिर इस तरह इस प्यार दे नाल सलोक नूं पढ़ेगा कहते तैनू इस संसार सागर तो उधार कर देवेगी, इस माया सागर दे विचों। सो साध संगत जी ये जो ज्ञान अंदर जाके नेत्री पढ़िया ताको सर्व प्रगासा ਉਹਦਾ अनुभव खुल जाता है। साध संगत ते जो इतिहास है ये सानू उधर ही मोड़दा। बाबाणियां कहानियां पुत सपुत करेन वो क्यों, इन्हां कहानियां दे विच ही गुरु के सिख दे अंदर गुरु वसदा है। गुरसिखा अंदर सतगुर वरते इस तरह वरतदा। 11 जनवरी 1917 ਦੇ ਵਿੱਚ ਵੈਨਕੂਵਰ ਦੇ ਵਿੱਚ ਭਾਈ ਮੇਵਾ ਸਿੰਘ ਨੂੰ ਫਾਂਸੀ ਲੱਗੀ। ਉਹ ਕੌਣ ਸੀ, ਉਹਨੇ ਕਿੱਥੋਂ ਉਹ ਜੋ ਹੈ ਉਤਸ਼ਾਹ ਲਿਆ ਸੀ ਕਿ ਹੌਪਕਿੰਸਨ ਦਾ ਜੋ ਖਾਤਮਾ ਕੀਤਾ, ਜਿਹੜਾ ਕਿ ਸਾਡੇ ਕਮਿਊਨਿਟੀ ਦਾ ਬਹੁਤ ਨੁਕਸਾਨ ਕਰ ਰਿਹਾ ਸੀ। ਕਾਮਾਗਾਟਾ ਮਾਰੂ ਦੇ ਬਹੁਤ ਨੁਕਸਾਨ ਕੀਤਾ ਉਸ ਬੰਦੇ ਨੇ। ਉਹ ਸਾਡਾ ਸਭ ਤੋਂ ਵੱਡਾ ਕੈਨੇਡਾ ਦੇ ਵਿੱਚ ਸ਼ਹੀਦ ਹੋਇਆ ਭਾਈ ਮੇਵਾ ਸਿੰਘ 11 ਜਨਵਰੀ। ਅਜੇ ਕੁਛ ਦਿਨ ਲੰਘ ਕੇ ਗਏ ਆ। ਉਹਨੂੰ ਇਸ ਵੇਲੇ ਗੋਰੇ ਵੀ ਉੱਥੋਂ ਦੀ ਪਾਰਲੀਮੈਂਟ ਨੇ ਵੀ ਉਹਨੂੰ ਸ਼ਹੀਦ ਮੰਨਿਆ। ਇਹ ਕਿੱਥੋਂ ਉਤਸ਼ਾਹ ਲੈਂਦਾ ਗੁਰੂ ਕਾ ਸਿੱਖ। ਇਕੱਲੇ ਹੌਪਕਿੰਸਨ ਨੂੰ ਮਾਰਿਆ, ਹੋਰ ਕਿਸੇ ਨੂੰ ਮਾਰਿਆ ਨਹੀਂ। ਜਿਵੇਂ ਇੰਦਰਾ ਗਾਂਧੀ ਇਕੱਲੀ ਨੂੰ ਮਾਰਿਆ, ਹੋਰ ਕਿਸੇ ਨੂੰ ਮਾਰਿਆ ਨਹੀਂ। ਕਿਉਂਕਿ ਜੋ ਅਧਰਮ ਹੈ ਉਹਦਾ ਹੀ ਸਿੱਖ ਖਾਤਮਾ ਕਰਦਾ ਹੈ। ਸਾਧ ਸੰਗਤ ਗੁਰੂ ਕੇ ਪਿਆਰੇ ਭਾਈ ਮਹਾਂ ਸਿੰਘ 40 ਮੁਕਤੇ ਜੋ ਹਨ, ਜਿਨ੍ਹਾਂ ਦੀ ਅਰਦਾਸ ਵਿੱਚ ਅਸੀਂ ਹਮੇਸ਼ਾ ਯਾਦ ਕਰਦੇ ਹਾਂ। 40 ਨਰ ਇਹ ਬੀਜ ਖਾਲਸਾ, ਪਾਵਨ ਮੁਕਤੇ ਸਿੰਘ ਬਲੀ,
40 ਨਰ ਇਹ ਬੀਜ ਖਾਲਸਾ, ਇਹ ਖਾਲਸਾ ਜੀ ਦਾ ਬੀਜ ਰੂਪ ਹਨ। ਇਹਨਾਂ ਤੋਂ ਖਾਲਸਾ ਜਿਹਨੇ ਗੁਰੂ ਨਾਲ ਜੁੜਨਾ ਹੈ, ਇੱਥੋਂ ਖਾਲਸਾ ਪੈਦਾ ਹੋਣਾ ਹੈ। ਇਹਨਾਂ ਇਤਿਹਾਸ ਨਾਲ ਅਸੀਂ ਜੋ ਇਹਨਾਂ ਨੂੰ ਵਾਚਾਂਗੇ ਸਾਧ ਸੰਗਤ, ਸਾਡਾ ਸਮਾਂ ਇੰਨਾ, ਸਾਡੇ ਕੋਲ ਸਮਾਂ ਇੰਨਾ ਕਿ ਅਸੀਂ ਲੰਗਰ 'ਚ ਤਾਂ ਬਹੁਤ ਟਾਈਮ ਲਾ ਦਿੰਦੇ ਹਾਂ, ਪਰ ਇੱਥੇ ਬੈਠੇ ਹੋਏ ਡਰ ਜਾਂਦੇ ਹਾਂ, ਇੱਥੋਂ ਥੱਕ ਜਾਂਦੇ ਹਾਂ। ਗੁਰੂ ਕੀ ਬਾਣੀ ਤਾਂ ਅਕਾਉਂਦੀ ਨਹੀਂ ਹੈ, ਇਹ ਤਾਂ ਸਾਡੇ ਅੰਦਰ ਸਾਡੇ ਅਨੁਭਵ ਦਾ ਖੇੜਾ ਕਰਦੀ ਹੈ, ਅਨੁਭਵ ਨੂੰ ਖਿਲਾਉਂਦੀ ਹੈ ਸਾਡੇ ਨੂੰ। ਸੋ ਸਾਧ ਸੰਗਤ, ਕਲਗੀਧਰ ਪਾਤਸ਼ਾਹ ਜੀ ਦਾ ਇਹ ਜੋ ਮੰਗਲ ਹੈ, ਉਸ ਤੋਂ ਬਾਅਦ ਅਸੀਂ ਕਥਾ ਦਾ ਆਰੰਭ ਕਰਦੇ ਹਾਂ। ਇਹਨੂੰ ਪਿਆਰ ਨਾਲ ਸੁਣੋ। ਦੋ ਕਰ ਬੰਦਤ ਗੋਬਿੰਦ ਸਿੰਘ, ਦੇਤ ਹੈ ਆਨੰਦ ਸੁਖ ਕੰਦ ਅਗਮੰਦੀ। ਭਾਈ ਸਾਹਿਬ ਭਾਈ ਸੰਤੋਖ ਸਿੰਘ ਮਹਾਕਵੀ, ਜਿਨ੍ਹਾਂ ਨੂੰ ਚੂੜਾਮਣੀ ਕਵੀ ਕਿਹਾ, ਕਲਗੀਧਰ ਪਾਤਸ਼ਾਹ ਜੀ ਦਾ ਇਸ ਤਰ੍ਹਾਂ ਧਿਆਨ ਧਰਦੇ ਆ ਸਾਧ ਸੰਗਤ, ਕਹਿੰਦੇ ਦੋਨਾਂ ਹੱਥਾਂ ਦੇ ਨਾਲ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਅਸੀਂ ਨਮਸਕਾਰ ਕਰਦੇ ਹਾਂ, ਕਿਉਂਕਿ ਉਹ ਮੁਕਤੀ ਦੇ ਦਾਤੇ ਹਨ ਤੇ ਆਨੰਦ ਦੇ ਦਾਤੇ ਹਨ, ਤੇ ਇੱਕ ਛਿਣ ਦੇ ਵਿੱਚ ਹੀ ਆਪਣੇ ਸੇਵਕਾਂ ਦੇ ਪਾਪਾਂ ਨੂੰ ਦੂਰ ਕਰ ਦਿੰਦੇ ਹਨ। ਸਿਆਲ ਤੇ ਮਰਗਿੰਦ ਪੱਟ ਬੀਜ ਨੇ ਦਨਿੰਦ ਕਰੇ। ਸਿਆਲ ਕਹਿੰਦੇ ਆ ਗਿੱਦੜ ਨੂੰ, ਕਹਿੰਦੇ ਮਰਗਿੰਦ ਕਹਿੰਦੇ ਆ ਸ਼ੇਰ ਨੂੰ, ਕਹਿੰਦੇ ਗਿੱਦੜਾਂ ਤੋਂ ਜੋ ਸ਼ੇਰ ਬਣਾ ਦਿੰਦਾ ਹੈ, ਐਸਾ ਕਲਗੀਧਰ। ਪੱਟ ਬੀਜ ਨੇ ਦਨਿੰਦ ਕਰੇ, ਪੱਟ ਬੀਜ ਨਾ ਜੁਗਨੂ ਨੂੰ ਕਹਿੰਦੇ ਆ ਸਾਧ ਸੰਗਤ। ਦਨਿੰਦ ਸੂਰਜ ਨੂੰ ਕਹਿੰਦੇ, ਕਹਿੰਦੇ ਜਿਹੜਾ ਜੋ ਨਿੱਕਾ ਜਿਹਾ ਟਟਹਿਣਾ ਹੈ ਉਹਨੂੰ ਸੂਰਜ ਬਣਾ ਦੇਣ, ਐਸਾ ਮੇਰਾ ਕਲਗੀਧਰ ਪਾਤਸ਼ਾਹ ਹੈ ਭਾਈ। ਸਿਆਲ ਤੇ ਮਰਗਿੰਦ ਪੱਟ ਬੀਜ ਨੇ ਦਨਿੰਦ ਕਰੇ, ਕੀਟ ਤੇ ਗਜਿੰਦ ਪੰਥ ਦਿਓ ਗਤ ਵੰਦ ਹੀ। ਕੀਟ ਤੇ ਗਜਿੰਦ, ਕੀੜੇ ਨੂੰ ਹਾਥੀ ਦੇ ਬਰਾਬਰ ਬਣਾ ਦਿੰਦੇ ਹਨ। ਕੀ ਬਚਿੱਤਰ ਸਿੰਘ ਨੇ ਹਾਥੀ ਨੂੰ ਭਜਾਇਆ ਨਹੀਂ ਸੀ? ਕੀਟ ਤੇ ਗਜਿੰਦ ਪੰਥ ਦਿਓ ਗਤ ਵੰਦ ਹੀ। ਐਸਾ ਰਸਤਾ ਬਣਾਇਆ ਜੋ ਮੁਕਤੀ ਦਾ ਮੋਕਲਾ ਰਾਹ ਆ ਭਾਈ। ਰਾਸ ਰਸਤੇ 'ਚ ਕੋਈ ਰੁਕਾਵਟ ਨਹੀਂ ਹੈ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਉਹ ਮੂਸੇ ਵਾਲਾ ਕਹਿੰਦਾ ਨਾ ਡਾਲਰ ਚੱਲਦਾ ਹੈ, ਇਹ ਗੁਰੂ ਕੇ ਸਿੱਖਾਂ ਦੇ ਵਿੱਚ ਮਾਰਿਆ ਸਿੱਕਾ ਜਗਤਰ ਵਿੱਚ ਐਸਾ ਸਿੱਕਾ ਨਾਮ ਦਾ ਚਲਾਇਆ, ਕਹਿੰਦਾ ਨਾਨਕ ਨਿਰਮਲ ਪੰਥ ਚਲਾਇਆ। ਇਹਦਾ ਕੋਈ ਮੁਕਾਬਲਾ ਕਰ ਸਕਦਾ ਨਹੀਂ। ਮਸ਼ਕਾ ਖਗਿੰਦ ਜਿਨ ਕਾਕ ਤੇ ਮਰਾਲ ਬਿੰਦ। ਮਸ਼ਕਾ ਮੱਛਰ ਨੂੰ ਕਹਿੰਦੇ ਹੈ, ਕਹਿੰਦੇ ਮਸ਼ਕਾ ਖਗਿੰਦ, ਖਗਿੰਦ ਕਹਿੰਦੇ ਗਰੜ ਨੂੰ, ਜਿਹਦੇ ਤੇ ਵਿਸ਼ਨੂੰ ਕਹਿੰਦੇ ਸਵਾਰੀ ਕਰਦਾ। ਉਹ ਸਭ ਤੋਂ ਵੱਡਾ ਪੰਛੀ ਹੈ, ਸੱਪ ਕਿਸੇ ਤੋਂ ਨਹੀਂ ਡਰਦਾ, ਉਸ ਤੋਂ ਸਿਰਫ ਇਸ ਤੋਂ ਡਰਦਾ ਹੈ। ਮਸ਼ਕਾ ਖਗਿੰਦ, ਮੱਛਰ ਨੂੰ ਕਹਿੰਦੇ ਗਰੜ ਪੰਛੀ ਦੇ ਬਰਾਬਰ ਬਣਾ ਦਿੰਦੇ ਹਨ। ਜਿਨ ਕਾਕ ਤੇ ਮਰਾਲ ਬ੍ਰਿੰਦ, ਕਾਵਾਂ ਨੂੰ ਜੋ ਗੰਧ ਖਾਂਦੇ ਹਨ, ਕਹਿੰਦੇ ਉਹਨਾਂ ਨੂੰ ਹੰਸ ਬਣਾ ਦਿੰਦਾ ਹੈ। ਕਿਉਂਕਿ ਗੁਰੂ ਕੇ ਸਿੱਖ ਦੁੱਧ ਤੇ ਪਾਣੀ ਨੂੰ ਅਲੱਗ ਨਹੀਂ ਕਰ ਦਿੰਦੇ ਗਿਆਨ ਦੇ ਨਾਲ। ਐਸੇ ਗੁਰੂ ਕੇ ਸਿੱਖ ਹੋਏ ਹਨ ਸਾਧ ਸੰਗਤ। ਗੁਰੂ ਗਰੀਬ ਨਿਵਾਸ ਸਾਡੇ ਐਸੇ ਹਨ ਕਿ ਰੰਕ ਜੀ ਨਰਿੰਦ ਕਰੇ ਬੰਦਤ ਮੁਕੰਦ ਹੀ। ਗਰੀਬ ਨੂੰ ਕਹਿੰਦੇ ਬਾਦਸ਼ਾਹ ਬਣਾ ਦਿੰਦੇ ਹਨ, ਮੰਗਤੇ ਨੂੰ ਬਾਦਸ਼ਾਹ ਬਣਾਉਣ ਦੇ ਕਾਬਿਲ ਹਨ। ਰੰਗ ਤੇ ਨਰਿੰਦ ਕਰੇ ਬੰਦਤ ਮੁਕੰਦ ਹੀ। ਐਸੇ ਮੁਕਤੀ ਦਾਤੇ ਗੁਰੂ ਕਲਗੀਧਰ ਨੂੰ ਜੋ ਇੱਕ ਵਾਰ ਨਮਸਕਾਰ ਕਰ ਦੇਵੇ ਕੋਈ ਧਿਆਨ ਦੇ ਵਿੱਚ ਲਿਆ ਕੇ, ਕਹਿੰਦੇ ਇਸ ਤਰ੍ਹਾਂ ਦੇ ਵੀ ਕਰ ਦਿੰਦੇ ਹਨ। ਐਸੀ ਸ਼ਕਤੀਆਂ ਦੇ ਮਾਲਕ ਹਨ। ਸੁੰਦਰ ਮੁਖਾਰ ਬਿੰਦ ਸੋਹਤ ਸੰਤੋਖ ਸਿੰਘ, ਹੀਨ ਜੇ ਕਲੰਕ ਤੋ ਸਮਾਨ ਹੋਤ ਚੰਦ ਹੀ। ਕਹਿੰਦੇ ਐਸੇ ਕਲਗੀਧਰ ਪਾਤਸ਼ਾਹ ਜੀ ਨੂੰ ਨਮਸਕਾਰ ਕਰਦੇ ਹਾਂ। ਕਹਿੰਦੇ ਜੇ ਚੰਦ ਦੇ ਵਿੱਚ ਉਹ ਦਾਗ ਨਾ ਹੁੰਦਾ, ਕਹਿੰਦੇ ਮੈਂ ਕਹਿ ਦਿੰਦਾ ਮੇਰਾ ਗੁਰੂ ਚੰਦ ਜੈਸਾ ਹੈ, ਪਰ ਉਸ ਤੋਂ ਵੀ ਸੁੰਦਰ ਹਨ ਐਸੇ ਕਲਗੀਧਰ ਪਾਤਸ਼ਾਹ। ਸਾਧ ਸੰਗਤ ਆਓ ਉਹ 40 ਸਿੰਘਾਂ ਦੀ ਕਥਾ ਸੁਣੀਏ ਕਿ ਗੁਰੂ ਗਰੀਬ ਨਿਵਾਸ ਜੀ ਨੇ ਕਿਸ ਤਰ੍ਹਾਂ ਸਿੱਖ ਨੂੰ ਹਮੇਸ਼ਾ ਸਿੱਖ ਦੀ ਉਡੀਕ ਕਰਦੇ ਹਨ। ਉਹਨਾਂ ਦਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਹੈ। ਧਰਤੀ ਤੇ ਕੋਈ ਐਸਾ ਕੋਈ ਨਾ ਕੋਈ ਬੰਦਾ ਹੈ, ਨਾ ਕੋਈ ਐਸੀ ਕੋਈ ਗੱਲ ਹੈ ਕਿ ਤੁਸੀਂ ਉਹਦੇ ਲਈ ਇੱਕ ਕੰਮ ਕਰੋ 1000 ਕਦਮ ਕਰੋੜ ਕਦਮ ਤੁਹਾਡੇ ਵੱਲ ਆਵੇ। ਇੱਕ ਕਲਗੀਧਰ ਪਾਤਸ਼ਾਹ ਜੀ ਹਨ, ਗੁਰੂ ਕਾ ਘਰ ਹੀ ਹੈ ਕਿ ਜੇ ਉਹਨਾਂ ਦੇ ਵੱਲ ਇੱਕ ਕਦਮ ਸਿੱਖ ਪੜਦਾ ਹੈ ਤਾਂ ਉਹ ਕਰੋੜ ਕਦਮ ਅੱਗੇ ਲੈ ਕੇ ਆ ਕੇ ਮਿਲਦੇ ਹਨ ਸਿੱਖ ਨੂੰ। ਸੋ ਸਾਧ ਸੰਗਤ ਆਓ ਇਸ ਦੇ ਕਥਾ ਦੇ ਦਰਸ਼ਨ ਕਰੀਏ ਤੇ ਆਪਣੇ ਆਪ ਨੂੰ ਅਸੀਂ ਥੋੜ੍ਹਾ ਜਿਹਾ ਇਸ ਗਿਆਨ, ਇਸ ਆਨੰਦ ਦੇ ਵਿੱਚ ਡੁਬੋ ਕੇ ਥੋੜ੍ਹਾ ਆਨੰਦ ਲਈਏ। ਸਤਿਗੁਰੂ ਸੱਚੇ ਪਾਤਸ਼ਾਹ ਦੋਹਰਾ
ਤੁਰਕ ਸ਼ੀਗਰਤਾ ਕਰ ਮਰੇ ਕਰ ਪੂਰਬ ਕਰ ਟਿੱਬੀ ਪੂਰਬ ਔਰ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਜੀ ਟਿੱਬੀ ਸਾਹਿਬ ਗੁਰਦੁਆਰੇ, ਜਿੱਥੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਬੈਠਾ ਹੈ, ਤੁਸੀਂ ਦੇਖਿਆ ਹੋਣਾ ਇੰਟਰਨੈਟ ਦੇ ਉੱਤੇ, ਕਿੰਨਾ ਖੂਬਸੂਰਤ ਸਥਾਨ ਹੈ, ਉੱਚੀ ਜਗ੍ਹਾ ਸੀ। ਉੱਥੋਂ ਗੁਰੂ ਸਾਹਿਬ ਦੇਖ ਰਹੇ ਹੈ ਕਿ ਸਾਹਮਣੇ ਕੋਈ ਜੰਗ ਹੋ ਰਿਹਾ, ਮੁਗਲਾਂ ਨੂੰ ਕਿਸੇ ਨੇ ਘੇਰ ਲਿਆ ਹੈ ਰਸਤੇ ਦੇ ਵਿੱਚ। ਉੱਥੇ ਖਿਦਰਾਣੇ ਦੀ ਢਾਬ ਹੈ। ਸੋ ਤੁਰਕ ਸ਼ੀਗਰਤਾ ਕਰ ਮਰੇ ਕਰ ਮੁਖ ਪੂਰਬ ਔਰ। ਉੱਥੋਂ ਜਿਹੜੇ ਤੁਰਕ ਸੀਗੇ ਹਾਰ ਕੇ ਭੱਜੇ ਜਾਂਦੇ ਦਿਸਦੇ ਆ। ਗੁਰੂ ਸਾਹਿਬ ਬੈਠੇ ਟਿੱਬੀ ਦੇ ਉੱਤੇ, ਟਿੱਬੀ ਤੇ ਸਤਿਗੁਰ ਤੁਰਤ ਪਹੁੰਚਤ ਭੇਰ ਠੌਰ। ਉਹ ਟਿੱਬੀ ਤੋਂ ਬੈਠੇ ਦੇਖ ਕੇ ਗੁਰੂ ਸਾਹਿਬ ਉਸ ਮੈਦਾਨੇ ਜੰਗ ਵਿੱਚ ਜੋ ਖਿਦਰਾਣੇ ਦੀ ਢਾਬ ਦੇ ਕੋਲ ਸੀ, ਉੱਥੇ ਸਤਿਗੁਰੂ ਜੀ ਪਹੁੰਚ ਗਏ। ਚੌਪਈ ਕਰਤ ਸ਼ੀਗਰਤਾ ਸਰ ਪਰ ਆਏ। ਛੇਤੀ ਛੇਤੀ ਗੁਰੂ ਜੀ ਉੱਥੇ ਪਹੁੰਚੇ। ਉਤਰੇ ਤਜ ਤੁਰੰਤ ਸਹਿਸਾਏ। ਆਪਣੇ ਨੀਲੇ ਘੋੜੇ ਤੋਂ ਇੱਕਦਮ ਉਤਰੇ। ਜੇ ਮਰੇ ਦੇਖਤ ਨ ਮੁਖ ਕੋ। ਜੋ ਉੱਥੇ ਸ਼ਹੀਦ ਹੋਏ ਸਿੰਘਾਂ ਨੂੰ ਪਛਾਣਦੇ ਹਨ, ਉਹਨਾਂ ਦੇ ਚਿਹਰਿਆਂ ਨੂੰ ਦੇਖਦੇ। ਬਖਸ਼ਣ ਲੱਗੇ ਲੋਕ ਜੁਗ ਸੁਖ ਕੋ। ਦੋਨਾਂ ਜਹਾਨਾਂ ਦੇ ਸੁਖ ਗੁਰੂ ਜੀ ਸਾਰਿਆਂ ਨੂੰ ਬਖਸ਼ਣ ਲੱਗੇ। ਇਸ ਤਰ੍ਹਾਂ ਹੀ ਬਖਸ਼ਾਂ, ਜਿਵੇਂ ਭਾਈ ਸਾਹਿਬ ਦੱਸ ਕੇ ਗਏ ਆ, ਬਾਬਾ ਸਿੰਘ ਜੀ ਬਖਸ਼ਣ ਕੀ ਕਰਦੇ ਆ? 20,000 30,000 ਆ ਮੇਰਾ 20,000 ਨਾਲ ਲੜਨ ਦੇ ਬਰਾਬਰ ਹੈ, 30 ਦੇ ਨਾਲ ਹੈ। ਇਸ ਕੀ ਹੋਏ ਲੱਖ ਸਰਦਾਰੀ। ਕਿਸੇ ਨੂੰ ਕਹਿੰਦੇ ਇਹ ਲੱਖਾਂ ਦਾ ਸਰਦਾਰ ਹੈ। ਇਤਨੇ ਕਦਮ ਅਗਰ ਚੱਲ ਇਹ, ਕਿੰਨੇ ਕਿੰਨੇ ਕਦਮ ਅੱਗੇ ਚੱਲ ਕੇ ਜਿਹੜੇ ਸਿੰਘ ਲੜੇ। ਤਿਤੀ ਅਧਿਕਤਾ ਸੁਖ ਕੀਲੇ। ਉਹਨੇ ਹੀ ਅਧਿਕਤਾ ਗੁਰੂ ਮਹਾਰਾਜ ਉਹਨਾਂ ਨੂੰ ਸੁਖ ਬਖਸ਼ ਰਹੇ ਹਨ। ਹੋਏ ਪ੍ਰਿਥੀਪਤ ਭੋਗੇ ਹੈ ਰਾਜੂ। ਕਹਿਣ ਲੱਗੇ ਸੰਸਾਰ ਦੇ ਉੱਤੇ ਰਾਜ ਭਾਗ ਭੋਗਣਗੇ। ਨਵਾਂ ਜਨਮ ਇਹਨਾਂ ਦਾ ਰਾਜਿਆਂ ਦੇ ਵਿੱਚ ਰਾਜ ਰੂਪ ਵਿੱਚ ਹੋਵੇਗਾ। ਬਿਲਸੈ ਆਸ਼ਵ ਵਰਜ ਪੁੰਜ ਸਮਾਜ। ਤੇ ਇਹਨਾਂ ਸਮਾਜ ਦੇ ਵਿੱਚ ਇਹਨਾਂ ਨੂੰ ਬੜਾ ਬਹੁਤ ਆਰਾਮ, ਇਹਨਾਂ ਕੋਲ ਬਹੁਤ ਮਾਇਆ ਆਦਿਕ ਹੋਣਗੇ, ਸੁੱਖ ਹੋਣਗੇ। ਜਸ ਜਸ ਕਰ ਪੁਰਸ਼ਾਰਥ ਮਰੇ। ਜਿਹੜੇ ਗੁਰੂ ਕੇ ਸਿੱਖ ਜਿਨੀ ਉਹ ਹਿੰਮਤ ਕਰਕੇ ਆਪਣੇ ਆਪ ਨੂੰ ਸ਼ਹੀਦ ਕਰਵਾਇਆ ਹੈ, ਜਿਨ੍ਹਾਂ ਨੇ ਇਸ ਜੰਗ ਦੇ ਵਿੱਚ, ਤਸ ਤਸ ਵੱਡ ਪ੍ਰਤਾਪ ਕੋ ਧਰੇ। ਉਹਨਾਂ ਹੀ ਵੱਡ ਤੋਂ ਵੱਧ ਪ੍ਰਤਾਪ ਗੁਰੂ ਮਹਾਰਾਜ ਉਹਨਾਂ ਨੂੰ ਬਖਸ਼ ਰਹੇ ਹਨ। ਪੁਨ ਪਰਲੋਕ ਸੁਖ ਬਿਲ ਸਹਿ ਜਾਏ। ਕਹਿਣ ਲੱਗੇ ਇਹ ਪਰਲੋਕ ਦੇ ਵਿੱਚ ਅਨੇਕਾਂ ਸੁੱਖਾਂ ਨੂੰ ਬਾਅਦ ਵਿੱਚ ਪ੍ਰਾਪਤ ਹੋਣਗੇ। ਮਮ ਹਿਤ ਪ੍ਰਾਣ ਦੀਏ ਨ ਆਈ। ਇਹਨਾਂ ਨੇ ਮੇਰੀ ਖਾਤਰ ਆਪਣੇ ਪ੍ਰਾਣ ਦਿੱਤੇ ਹਨ। ਕਰੈ ਪ੍ਰੇਮ ਬੈਠੇ ਤਿਨ ਤੀਰ। ਸਤਿਗੁਰੂ ਜੀ ਉਹਨਾਂ ਕੋਲ ਪਿਆਰ ਦੇ ਨਾਲ ਕੋਲੇ ਜਾ ਕੇ ਬੈਠਦੇ ਹਨ। ਕਹੈ ਪ੍ਰਸ਼ੰਸਾ ਇਹ ਮਮ ਵੀਰ। ਕਹਿੰਦੇ ਮੇਰੇ ਪਿਆਰੇ ਬਹਾਦਰ ਹਨ, ਉਹਨਾਂ ਨੂੰ ਪ੍ਰਸ਼ੰਸਾ ਕਰਦੇ ਗੁਰੂ ਜੀ। ਗਹਿ ਕਰ ਮੈਂ ਜਾਮੇ ਕੋ ਪਾਲਾ। ਸਤਿਗੁਰੂ ਦੇ ਗਲ 'ਚ ਜੋ ਪੱਲਾ ਹੈ, ਉਸ ਪੱਲੇ ਦੇ ਨਾਲ ਪਹੁੰਚੇ ਮੁਖ ਧਰ ਪ੍ਰੀਤ ਵਿਸਾਲਾ। ਉਹਨਾਂ ਦੇ ਚਿਹਰਿਆਂ ਤੋਂ ਧੂੜ ਨੂੰ ਪੂੰਝ ਰਹੇ ਹਨ, ਖੂਨ ਨੂੰ ਪੂੰਝ ਰਹੇ ਗੁਰੂ ਗਰੀਬ ਨਿਵਾਜ। ਜਥਾ ਪੁੱਤਰ ਕੋ ਪਿਤਾ ਨਿਹਾਰੈ। ਜਿਵੇਂ ਪਿਤਾ ਆਪਣੇ ਪੁੱਤਰ ਦੇ ਚਿਹਰੇ ਨੂੰ ਦੇਖਦਾ ਹੈ ਪਿਆਰ ਦੇ ਨਾਲ, ਇਸ ਤਰ੍ਹਾਂ ਪਹੁੰਚਤ ਅੰਗਨ ਗੁਣ ਨ ਉਚਾਰੈ। ਨਾਲੇ ਤਾਂ ਉਹਨਾਂ ਦੇ ਅੰਗ ਪਹੁੰਚ ਰਹੇ ਹਨ, ਨਾਲੇ ਉਹਨਾਂ ਦੇ ਗੁਣ ਦੱਸ ਰਹੇ ਹਨ ਵੀ ਇਹ ਇੰਨੇ ਮੇਰੇ ਗੁਰੂ ਕੇ ਸਿੱਖ ਉੱਤਮ ਗੁਣਾਂ ਦੇ ਮਾਲਕ ਹਨ। ਅਸਰ ਪਾਤ ਲੋਚਨ ਤੇ ਡਾਰੈ। ਗੁਰੂ ਗਰੀਬ ਨਿਵਾਜ ਜੀ ਕਹਿੰਦੇ ਅੱਖਾਂ ਦੇ ਵਿੱਚੋਂ ਅਥਰੂ ਉਹਨਾਂ ਦੇ ਡਿੱਲ ਰਹੇ ਹਨ। ਉਹ ਜਿਹਨੇ 4 ਪੁੱਤਰਾਂ ਨੂੰ ਵਾਰ ਕੇ ਜਿਹਨਾਂ ਦੀ ਅੱਖਾਂ ਦੇ ਵਿੱਚ ਪਾਣੀ ਨਹੀਂ ਸੀ ਆਇਆ, ਭਾਈ ਅਜੀਤ ਸਿੰਘ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਆਪਦੇ ਹੱਥੀਂ ਤੋਰ ਕੇ ਸਾਹਮਣੇ ਸ਼ਹੀਦ ਹੁੰਦਾ ਦੇਖ ਕੇ, ਜਿਹਨਾਂ ਦੀ ਅੱਖ 'ਚ ਪਾਣੀ ਨਹੀਂ ਸੀ ਆਇਆ, ਗੁਰੂ ਕੇ ਸਿੱਖਾਂ ਨੂੰ ਦੇਖ ਕੇ ਕਹਿੰਦੇ ਅੱਖਾਂ ਵਿੱਚੋਂ ਪਾਣੀ ਨਿਕਲਿਆ ਹੈ। ਪੁਨ ਦੂਸਰ ਕੇ ਪਾਸ ਸੁਧਾਰੈ। ਫਿਰ ਇੱਕ ਤੋਂ ਬਾਅਦ ਦੂਜੇ ਕੋਲੇ ਜਾਂਦੇ ਹਨ। ਵਰ ਕੋ ਦੇਤ ਗਰਦ ਕੋ ਝਾਰੈ। ਨਾਲੇ ਵਰ ਦਿੰਦੇ ਹਨ, ਨਾਲੇ ਉਹਨਾਂ ਦੀ ਗਰਦ ਝਾੜਦੇ ਹਨ। ਇਤੋਂ ਤਾਂ ਵਿਚਰਤ ਸਿੰਘ ਨਿਹਾਰ। ਇੱਧਰ ਉੱਧਰ ਮੈਦਾਨੇ ਜੰਗ ਦੇ ਵਿੱਚ ਸਿੰਘ ਸ਼ਹੀਦ ਹੋਇਆਂ ਨੂੰ ਦੇਖ ਰਹੇ ਹਨ। ਚੰਦਰਾ ਚਤਰਾ ਰਿੰਸ ਵਿਖੇ ਇੱਕ ਜੀਵਤ। 40 ਦੇ ਵਿੱਚੋਂ ਇੱਕ ਕਹਿੰਦੇ ਜਿਉਂਦਾ ਸੀ, ਸਹਿਕਦਾ ਸੀ। ਕਾਬਨ ਤੇ ਸਹਿਕਤ ਮ੍ਰਿਤ ਥੀਵਤ। ਉਹ ਬੜੇ ਘਾਵ ਲੱਗੇ ਸਨ, ਉਹਨੂੰ ਬੜੇ ਜ਼ਖਮ ਲੱਗੇ ਸਨ ਤੇ ਉਹਨੂੰ ਸਹਿਕ ਰਿਹਾ ਸੀ। ਉਹ ਸ਼ੀਘਰ ਸਮੀਪ ਜਾਏ ਕਰ ਸੁਆਮੀ। ਕਲਗੀਧਰ ਪਾਤਸ਼ਾਹ ਮਾਲਕ ਉਹਦੇ ਕੋਲੇ ਛੇਤੀ ਦੇ ਕੇ ਪਹੁੰਚਦੇ ਹਨ। ਬੈਠ ਗਏ ਤੇ ਅੰਤਰਜਾਮੀ। ਉਹਦੇ ਕੋਲੇ ਅੰਤਰਜਾਮਤਾ ਦੇ ਮਾਲਕ ਗੁਰੂ ਮਹਾਰਾਜ ਉਹਦੇ ਕੋਲੇ ਬੈਠੇ। ਅਸੀਂ ਕਿਉਂ ਅੰਤਰਜਾਮੀ ਕਹਿੰਦੇ ਆ? ਕਿਉਂਕਿ ਜੋ ਭਾਣਾ ਹੁਣ ਵਰਤੂਗਾ
ਉਹ ਦੱਸਦਾ ਹੈ ਕਿ ਅੰਤਰਜਾਮੀ ਸਨ ਵੀ ਕੀ ਕਰਨ ਆਏ ਹਨ। ਮੰਦ ਮੰਦ ਬਹਿ ਜਿਸ ਕੋ ਸਵਾਸਾ, ਉਹਦੇ ਹੌਲੀ ਹੌਲੀ ਸਵਾਸ ਚੱਲ ਰਹੇ ਸਨ ਭਾਈ ਮਹਾਂ ਸਿੰਘ ਦੇ। ਲਰਿਓ ਬਹੁਤ ਰਿਪ ਕਰੇ ਬੇਨਾਸਾ, ਬੜੇ ਹੀ ਦੁਸ਼ਮਣਾਂ ਦਾ ਉਹਨੇ ਨਾਸ ਕੀਤਾ ਸੀ, ਉਹਨਾਂ ਨੂੰ ਮਾਰਿਆ ਸੀ। ਪੁੰਜ ਘਾਵਤਨ ਮੈਂ ਲੱਗ ਰਹੇ, ਫਿਰ ਉਸ ਤੋਂ ਅੱਜ ਨੇ ਅਨੇਕਾਂ ਹੀ ਉਹਦੇ ਘਾਵ ਲੱਗੇ, ਜਿਹੜੇ ਬਰਸ਼ਿਆਂ ਦੇ ਤਲਵਾਰਾਂ ਦੇ ਦਰਸ ਗੁਰ ਚਿਤ ਮੈਂ ਚਹੇ। ਹਿਰਦੇ ਵਿੱਚ ਇੱਕ ਇੱਛਾ ਹੈ ਮਹਾਂ ਸਿੰਘ ਦੇ, ਜੇ ਗੁਰੂ ਸਾਹਿਬ ਦਰਸ਼ਨ ਦੇ ਦੇਣ ਇਸ ਵੇਲੇ, ਇਹ ਮਨ 'ਚ ਆਸ ਹੈ। ਬੈਠ ਨਾਥ ਕਰ ਕਮਲ ਸਪਰਸਾ, ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਕਮਲ ਜੈਸੇ ਹੱਥਾਂ ਨਾਲ ਉਹਦੇ ਹੱਥ ਨੂੰ ਪਕੜਿਆ ਹੈ। ਦੀਨ ਅਪਰਮਿਓ ਉਰ ਹਰਸਾ, ਉਹਨੂੰ ਐਸਾ ਆਨੰਦ ਹੋਇਆ ਕਿ ਇੰਨਾ ਹਿਰਦੇ 'ਚ ਉਹਨੂੰ ਖੁਸ਼ੀ ਹੋਈ ਕਿ ਇਹਦੇ ਗੁਰੂ ਤੇ ਹੱਥ ਲੱਗਦੇ ਹਨ। ਮਹਾਂ ਸਿੰਘ ਅਬ ਨੈਣ ਉਗਾਰੋ, ਪਛਾਣਿਆ ਹੈ, ਕਹਿੰਦੇ ਮੈਂ ਮਹਾਂ ਸਿੰਘ ਅੱਖਾਂ ਖੋਲ ਭਾਈ। ਚਹਿਤ ਦਰਸ ਚਿਤ ਨਿਕਟ ਨਿਹਾਰੋ, ਤੂੰ ਕਹਿੰਦਾ ਸੀ ਦਰਸ਼ਨ ਦਈਏ ਤੇ ਮੈਂ ਤਾਂ ਤੇਰੇ ਕੋਲ ਬੈਠਾ, ਅੱਖਾਂ ਤਾਂ ਖੋਲ। ਤੁਝ ਪਰ ਹਮ ਪ੍ਰਸੰਨ ਬਹੁ ਹੈ, ਤੇਰੇ ਤੇ ਸਾਨੂੰ ਬਹੁਤ ਪ੍ਰਸੰਨਤਾ ਖੁਸ਼ੀ ਹੈ ਭਾਈ। ਸੋ ਅਬ ਦੇ ਚਾਹੇ ਜੇ ਲਹੈਂ, ਜੋ ਤੂੰ ਚਾਹੇ ਉਹ ਤੇਰੀ ਅਸੀਂ ਭਾਵਨਾ ਪੂਰੀ ਕਰਾਂਗੇ। ਹੁਣ ਦੱਸ ਤੈਨੂੰ ਕੀ ਚਾਹੀਦਾ ਭਾਈ। ਕੰਨ ਸੁਰ ਸਮ ਸਰ ਗਿਰਾ, ਗਹੀਰ ਬੱਦਲ ਦੀ ਨਹੀਂ ਗੱਜਦੇ ਐਸੇ ਗੁਰੂ ਮਹਾਰਾਜ ਦੇ ਜੋ ਬੋਲ ਸਨ। ਇਹ ਜਦੋਂ ਸੁਣੇ ਮਹਾਂ ਸਿੰਘ ਨੇ, ਸੁਣ ਕਰ ਦਰਸ਼ਨ ਫੇਰ ਸੋ ਤੀਰ, ਜੋ ਦੇਖਿਆ ਵੀ ਕੋਲੇ ਆ ਗਏ ਦਰਸ਼ਨ ਦੇਣ, ਮੇਰੇ ਕੋਲੇ ਆ ਗਏ। ਉਹਨਾਂ ਦੇ ਬੋਲ ਜਦੋਂ ਗੁਰੂ ਮਹਾਰਾਜ ਦੇ ਸੁਣੇ, ਮੁੰਦਰ ਤਲੋਚਨ ਤੁਰਤ ਉਘਾਰੇ, ਬੰਦ ਜੋ ਅੱਖਾਂ ਸਨ ਉਹਨਾਂ ਨੂੰ ਇੱਕਦਮ ਖੋਲਿਆ ਹੈ ਦਰਸ਼ਨ ਕਰਨ ਲਈ। ਅੰਤ ਸਮੇਂ ਪਿਖ ਕਰ ਨਿਜ ਪਿਆਰੇ, ਅੰਤ ਮੌਤ ਦਾ ਸਮਾਂ ਹੈ, ਆਪਣੇ ਪਿਆਰੇ ਕਲਗੀਧਰ ਜੀ ਨੂੰ ਦੇਖ ਰਿਹਾ ਹੈ ਭਾਈ ਮਹਾਂ ਸਿੰਘ। ਅਤੁਲਤ ਮੋਦ ਹਿਰਦੇ ਹੋਇਆਇਓ, ਐਸਾ ਆਨੰਦ ਜਿਸ ਨੂੰ ਤੋਲਿਆ ਨਾ ਜਾ ਸਕੇ। ਅਤੁੱਲ ਹੀ ਖੁਸ਼ੀ ਆਨੰਦ ਉਸ ਨੂੰ ਆਇਆ ਹਿਰਦੇ ਵਿੱਚ। ਜਨ ਬੜ ਰੋਗੀ ਅੰਮ੍ਰਿਤ ਪਾਇਓ, ਜਿਵੇਂ ਕੋਈ ਮਹਾਂ ਰੋਗ ਹੋਵੇ ਜਿਸ ਨੂੰ, ਉਹਨੂੰ ਅੰਮ੍ਰਿਤ ਮਿਲ ਜਾਵੇ, ਉਹ ਮੌਤ ਦੇ ਭੈ ਤੋਂ ਦੂਰ ਹੋ ਜਾਵੇ। ਇਸ ਤਰ੍ਹਾਂ ਪੁਨ ਗੁਰ ਭਨ ਮੰਗ ਸਿੱਖ ਮੇਰੇ, ਗੁਰੂ ਜੀ ਨੇ ਕਿਹਾ ਦੁਬਾਰਾ, ਭਾਈ ਮੇਰੇ ਸਿੱਖ ਕੁਛ ਮੰਗ ਲੈ, ਜਿਸ ਪ੍ਰਕਾਰ ਕੀ ਬਾਂਛਾ ਤੇਰੇ, ਜੋ ਵੀ ਆਪ ਜੀ ਦੇ ਮਨ ਵਿੱਚ ਇੱਛਾ ਹੈ। ਵਸਤ ਅਦੇ ਨਹੀਂ ਅਸ ਕੋਈ, ਐਸੀ ਕੋਈ ਚੀਜ਼ ਨਹੀਂ ਹੈ ਜੋ ਤੈਨੂੰ ਅਸੀਂ ਨਾ ਦੇ ਸਕੀਏ। ਤੂੰ ਜਾਚੇ ਤੇ ਦੇ ਨਾ ਜੋਈ, ਤੂੰ ਮੰਗੇ ਤੇ ਅਸੀਂ ਦੇ ਨਾ ਸਕੀਏ, ਇਹ ਹੋ ਨਹੀਂ ਸਕਦਾ। ਤੂੰ ਮੰਗ ਭਾਈ। ਜਗ ਸਭ ਰਾਜ ਸਹਿਤ ਸੁਖ ਜੇਤੇ, ਸੰਸਾਰ ਦਾ ਰਾਜ ਚਾਹੁੰਦਾ, ਇੱਥੋਂ ਦੇ ਸੁਖ ਚਾਹੁੰਦਾ। ਜਾਚਨ ਕਰੇ ਦੇਉ ਅਬ ਤੇਤੇ, ਜੇ ਹੁਣ ਤੂੰ ਮੰਗੇ ਤੈਨੂੰ ਹੁਣੇ ਹੀ ਦੇਣਾ। ਮੁਕਤ ਚਤੁਰਧਾ ਅਹੈ ਪਰਲੋਕ, ਚਾਰ ਪ੍ਰਕਾਰ ਦੀ ਮੁਕਤੀ ਜੋ ਜਿਹੜੀ ਉੱਤਮ ਮੁਕਤੀ ਹੈ, ਸਮੀਪ ਮੁਕਤੀ ਹੈ, ਕਹਿੰਦੇ ਉਹ ਮੁਕਤੀ ਜੇ ਚਾਹੇ ਚਾਰੋਂ ਮੁਕਤੀਆਂ ਤੈਨੂੰ ਉਹ ਦੇ ਦਿੰਦੇ ਹਾਂ। ਜਾਚ ਲਿਓ ਪਿਆਰੇ ਬਿਨ ਸੋਕ, ਹੇ ਪਿਆਰੇ ਬਿਨਾਂ ਕਿਸੇ ਉਦਾਸੀ ਦੇ ਹੁਣ ਤੂੰ ਮੰਗ ਲੈ। ਇਸ ਤੇ ਅਪਰਵਸਤ ਕੁਛ ਨਾਹੀਂ, ਇਹ ਤੋਂ ਵੱਧ ਤੈਨੂੰ ਵਸਤੂ ਦੱਸ ਹੋਰ ਕੀ ਦੇ ਦਈਏ। ਤੈਨੂੰ ਮੁਕਤੀ ਦੇ ਦਿੰਦੇ ਹਾਂ, ਅਕਾਲ ਪੁਰਖ ਨਾਲ ਅਭੇਦ ਕਰ ਦਿੰਦੇ ਹਾਂ, ਜੰਮਣ ਮਰਨ ਤੇਰਾ ਮੇਟ ਦਿੰਦੇ ਹਾਂ। ਜੋ ਨਾ ਦੇ ਸਕੇ ਹਿਤ ਤੁਝ ਪਾਹੀ, ਜੋ ਅਸੀਂ ਤੈਨੂੰ ਨਾ ਦੇ ਸੇ ਸਭ ਤੈਨੂੰ ਪ੍ਰਾਪਤ ਹੋ ਕਰ ਦੇ ਸਕਦੇ ਹਾਂ। ਸੁਣ ਕਰ ਮਹਾਂ ਸਿੰਘ ਤਬ ਭਾਖਾ, ਇਹ ਗੱਲ ਸੁਣ ਕੇ ਮਹਾਂ ਸਿੰਘ ਨੇ ਬਚਨ ਕੀਤਾ ਹੈ, ਪ੍ਰਭ ਜੀ ਅਵਰ ਨਹੀਂ ਅਵਲਾਖਾ, ਹੇ ਗੁਰੂ ਜੀ ਹੁਣ ਮੈਨੂੰ ਕੋਈ ਅਭਿਲਾਸ਼ਾ ਨਹੀਂ ਹੈ, ਕਿਸੇ ਤਰ੍ਹਾਂ ਦੀ ਭੁੱਖ ਨਹੀਂ ਹੈ। ਅੰਤ ਸਮੇਂ ਪਿਕ ਦਰਸ ਤੁਹਾਰਾ, ਇਹ ਮੌਤ ਦੇ ਸਮੇਂ ਆਪ ਜੀ ਦਾ ਦਰਸ਼ਨ ਹੋ ਗਿਆ ਹੈ। ਉਪਜੋ ਰੇ ਆਨੰਦ ਉਦਾਰਾ, ਉਹ ਆਨੰਦ ਜੋ ਕਦੇ ਮੁੱਕੇ ਨਾ, ਉਹ ਅਮੁੱਕ ਆਨੰਦ ਮੈਨੂੰ ਪ੍ਰਾਪਤ ਹੋ ਗਿਆ ਹੈ। ਸਕਲ ਵਾਸ਼ਨਾ ਪੂਰਨ ਕਰੀ, ਮੇਰੀ ਸਾਰੀਆਂ ਵਾਸ਼ਨਾ ਤੁਸੀਂ ਪੂਰੀਆਂ ਕਰ ਦਿੱਤੀਆਂ ਹਨ। ਰਾਵਰ ਕੀ ਮੂਰਤ ਉਰ ਧਰੀ, ਆਪ ਜੀ ਦੀ ਜੋ ਮੂਰਤੀ ਹੈ ਮੇਰੇ ਹਿਰਦੇ ਵਿੱਚ ਵਸ ਗਈ ਹੈ। ਸ੍ਰੀ ਮੁਖ ਕਿਰਪਾ ਕਰ ਤਪਨ ਕਹਿਓ, ਗੁਰੂ ਗੁਰਦਵਾਰਾ ਜੀ ਨੇ ਕਿਰਪਾ ਦੁਆਰਾ ਇੱਕ ਵਾਰੀ ਫਿਰ ਬਚਨ ਕੀਤਾ ਹੈ, ਤੁਮਰੋ ਕਰਮ ਸੋ ਉੱਤਮ ਲਹਿਓ, ਜੋ ਤੂੰ ਕਰਮ ਕੀਤਾ ਹੈ ਬੜਾ ਭਾਰੀ ਉੱਤਮ ਕੰਮ ਕੀਤਾ, ਤੂੰ ਸ਼ਹੀਦੀ ਜੋ ਪ੍ਰਾਪਤ ਕੀਤੀ ਹੈ ਧਰਮ ਦੀ ਖਾਤਰ। ਕਰੋ ਜਾਚਨ ਅਬੈ ਜ਼ਰੂਰ, ਇਸ ਕਰਕੇ ਮੈਂ ਕਹਿਣਾ ਤੂੰ ਕੁਛ ਨਾ ਕੁਛ ਮੰਗ ਲੈ ਹੁਣ ਜ਼ਰੂਰ। ਜਿਸ ਵਿਦ ਕੀ ਬਾਂਛਾ ਔਰ ਭੂਰ, ਤੇਰੇ ਮਨ 'ਚ ਜਿਸ ਦੀ ਬੜੀ ਤੀਬਰ ਇੱਛਾ ਹੋਵੇ ਉਹ ਮੰਗ ਲੈ ਭਾਈ। ਜੀਵਨ ਆਪਣੇ ਜੇ ਅਭਿਲਾਖੈ, ਜੇ ਚਾਹੇ ਤੂੰ ਹੁਣ ਜਿਉਂਦਾ ਹੀ ਰਹੇ
ਉਹ ਕਰੈ ਜਵਾਬਨ ਪ੍ਰਾਨੈ ਰਾਖੈ। ਤੈਨੂੰ ਤੇਰੇ ਪ੍ਰਾਣਾਂ ਦੀ ਰੱਖਿਆ ਕਰ ਦਿੰਦੇ ਹਾਂ, ਜਿਉਂਦਾ ਲੰਬੀ ਉਮਰ ਕਰ ਦਿੰਦੇ ਹਾਂ ਤੇਰੀ। ਜਾਨ ਲਿਹੋ ਬਖਸ਼ੀਸ਼ ਹਮਾਰੀ। ਇਹ ਸਾਡੀ ਤੇਰੇ ਤੇ ਬਹੁਤ ਕਿਰਪਾ ਹੈ, ਸਾਡਾ ਤੇਰੇ ਤੇ ਮਨ ਆਇਆ ਹੈ ਭਾਈ। ਹਿਤ ਦੇਵਨ ਕੇ ਚੌਪ ਉਦਾਰੀ। ਸਾਨੂੰ ਬੜਾ ਚਾਅ ਵੀ ਤੂੰ ਕੁਛ ਮੰਗੇ ਜ਼ਰੂਰ ਭਾਈ ਮਹਾਂ ਸਿੰਘ। ਬਚਨ ਨਾ ਫੇਰ ਉਹ ਮਾਨੋ ਕਹਿਓ। ਕਹਿੰਦੇ ਮੇਰੇ ਬਚਨ ਨੂੰ ਤੂੰ ਵਾਪਸ ਬਾਰੀ ਜਵਾਬ ਨਾ ਦੇ, ਤੂੰ ਮੰਨ ਲੈ ਮੇਰਾ ਕਿਹਾ। ਜਚ ਲਿਓ ਜੈਸੇ ਚਿਤ ਚਾਹਿਓ। ਜਿਹੜੇ ਤੈਨੂੰ ਚਿੱਤ ਦੇ ਵਿੱਚ ਇੱਛਾ ਮੰਗ ਲੈ। ਦੇ ਕਰ ਹਮ ਹੈ ਆਨੰਦ ਕੋ ਮਨ। ਸਾਨੂੰ ਆਨੰਦ ਆਵੇਗਾ ਤੈਨੂੰ ਤੇਰੀ ਵਸਤੂ ਦੇ ਕੇ। ਜਾਂ ਤੇ ਬਾਰ ਬਖਾਨ। ਤਾਂ ਹੀ ਬਾਰੀ ਤੈਨੂੰ ਕਹਿੰਦੇ ਆ। ਸਾਧ ਸੰਗਤ ਕੈਸਾ ਭੇਦ ਦੀ ਗੱਲ ਹੈ। ਗੁਰੂ ਮਹਾਰਾਜ ਕੀ ਦੇਣਾ ਚਾਹੁੰਦੇ ਹਨ, ਉਹਨਾਂ ਨੂੰ ਪਤਾ ਹੈ ਸਿੱਖ ਨੇ ਮੰਗਣਾ ਕੀ ਹੈ। ਬਖਸ਼ਿਸ਼ ਬਖਸ਼ ਹਿਤ ਤੁਮ ਜਿਨ ਜਾਵਤ। ਜਿੰਨੀ ਦੇਰ ਤੈਨੂੰ ਅਸੀਂ ਬਖਸ਼ਿਸ਼ ਨਾ ਦੇ ਸਕੀਏ। ਨੈ ਆਨੰਦ ਹਮ ਹੋਏ ਆਵਤ। ਸਾਨੂੰ ਕੋਈ ਆਨੰਦ ਨਹੀਂ ਆਵੇਗਾ। ਮਹਾਂ ਸਿੰਘ ਸੁਨਰ ਦੇ ਵਿਚਾਰ। ਇਹ ਗੱਲ ਸੁਣ ਕੇ ਮਹਾਂ ਸਿੰਘ ਨੇ ਸੁਣੇ, ਮਨ ਦੇ ਵਿੱਚ ਖਿਆਲ ਕੀਤਾ ਕੀ ਸਾਧ ਸੰਗਤ। ਪ੍ਰਭ ਕੈ ਉਪਜੀ ਖੁਸ਼ੀ ਉਦਾਰ। ਬੜੀ ਗੁਰੂ ਮਹਾਰਾਜ ਜੀ ਦੇ ਮਨ ਵਿੱਚ ਹੁਣ ਖੁਸ਼ੀ ਹੈ। ਆਹ ਮੌਕਾ ਹੈ ਮੰਗਣ ਦਾ ਕਿ ਕੀ ਮੰਗਣਾ ਹੈ। ਲਿਖ ਕਰ ਗਏ ਬਿਦਾਵਾ ਜੋ ਆਪ ਜੀ ਨੂੰ ਬਿਦਾਵਾ ਲਿਖਿਆ ਸੀ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ ਹਾਂ। ਉਹ ਜੋ ਕਲੰਕ ਸੀ ਸਾਡੇ ਮੱਥੇ ਤੇ, ਇਸ ਛਨ ਨਹੀਂ ਕੋਪ ਮਨ ਸੋਏ। ਐਸੇ ਇਹਨਾਂ ਨੂੰ ਕੋਈ ਕਰੋ ਗੁੱਸਾ ਨਹੀਂ ਸਾਡੇ ਤੇ। ਗੁਰੂ ਮਹਾਰਾਜ ਨੂੰ ਬੜੇ ਦਿਆਲੂ ਹਨ। ਸਗਰੇ ਦੇਸ ਕੁਕਰਮ ਕਮਾਵਾ। ਦੁਨੀਆ ਤੋਂ ਸਭ ਤੋਂ ਵੱਡਾ ਕੁਕਰਮ ਅਸੀਂ ਕੀਤਾ ਸੀ, ਗੁਰੂ ਨੂੰ ਤਿਲਾਂਜਲੀ ਦਿੱਤੀ ਸੀ ਅਸੀਂ। ਸਤਿਗੁਰ ਤਿਆਗੇ ਤਰਾਸ ਉਪਾਵਾ। ਗੁਰੂ ਨੂੰ ਅਸੀਂ ਤਿਆਗ ਦਿੱਤਾ ਸੀ ਤੇ ਅਸੀਂ ਘਰ ਜਾ ਕੇ ਆਪਣੀਆਂ ਇਸਤਰੀਆਂ ਤੋਂ ਵੀ ਗੁੱਸਾ ਖਾਧਾ ਸੀ। ਉਹਨਾਂ ਨੇ ਵੀ ਸਾਡੀ ਬੇਇੱਜ਼ਤੀ ਕੀਤੀ ਸੀ। ਲੋਕਾਂ ਨੇ ਵੀ ਸਾਡੀ ਬੇਇੱਜ਼ਤੀ ਮੰਨੀ ਕਿ ਇਹਨਾਂ ਨੇ ਆਪਣੇ ਗੁਰੂ ਤੋਂ ਪਿੱਠ ਦੇ ਦਿੱਤੀ ਹੈ। ਜਿਸ ਕੇ ਵਾਕ ਤਨਕ ਹੀ ਕਹੇ। ਜਿਸ ਗੁਰੂ ਦੇ ਇੱਕ ਹੀ ਬਚਨ ਦੇ ਨਾਲ ਭਾਈ ਨਰਕ ਕੇ ਸੁਰਗ ਤੁਰਤ ਹੀ ਲਹੇ। ਇੱਕ ਵਾਕ ਦੇ ਨਾਲ ਨਰਕ ਕੇ ਸੁਰਗ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹਨਾਂ ਤੋਂ ਦੂਰ ਕਰ ਦਿੰਦੇ ਹਨ, ਮੁਕਤੀ ਦੇਣ ਵਾਲੇ ਹਨ। ਸੂਕੇ ਭਰੇ ਸ਼ੁਸ਼ਕਾਵੈ। ਜੋ ਭਰੇ ਹੋਇਆਂ ਨੂੰ ਸੁਕਾ ਦਿੰਦੇ ਹਨ ਤੇ ਸੁੱਕਿਆਂ ਨੂੰ ਹਰੇ ਭਰੇ ਲਹਿਰ ਬਹਿਰ ਲਿਆ ਦਿੰਦੇ ਹਨ। ਕਬਹੂ ਕਹਿਓ ਨਿਫਲ ਨਾ ਜਾਵੇ। ਜਿਸ ਗੁਰੂ ਦਾ ਕਿਹਾ ਕਦੇ ਨਿਫਲ ਨਾ ਜਾਵੇ, ਨਿਫਲ ਨਾ ਜਾਵੇ। ਸੋ ਅਸ ਸਮਰੱਥ ਤਜ ਕਰ ਗੁਸਾਈ। ਐਸੇ ਸਮਰੱਥ ਮਾਲਕ ਗੁਰੂ ਕਲਗੀਧਰ ਜੀ ਨੂੰ ਅਸੀਂ ਛੱਡ ਕੇ ਰਣ ਲਰਬੇ ਤੇ ਉਰ ਭਰਮਾਈ। ਅਨੰਦਪੁਰ ਸਾਹਿਬ ਦੇ ਵਿੱਚ ਅਸੀਂ ਜੰਗ ਤੋਂ ਡਰਦੇ ਕਿ ਮੁਗਲਾਂ ਨੇ ਸਾਨੂੰ ਮਾਰ ਦੇਣਾ ਹੈ, ਭਰਮ ਦੇ ਵਿੱਚ ਆ ਕੇ ਅਸੀਂ ਬੇਦਾਵਾ ਲਿਖ ਗਏ ਸੀ। ਹੋਏ ਭਵਿੱਖ ਤਮਹਿ ਨਰ ਜੀਤੇ। ਮਨ ਵਿੱਚ ਭਾਈ ਸਾਹਿਬ ਮਹਾਂ ਸਿੰਘ ਸੋਚ ਰਹੇ ਹਨ ਕਿ ਜੇ ਭਵਿੱਖ ਦੇ ਵਿੱਚ ਜਿੰਨੇ ਵੀ ਦੁਨੀਆ ਦੇ ਉੱਤੇ ਸਿੱਖ ਹੋਣਗੇ, ਇਸ ਕ੍ਰਿਤ ਕੋ ਦੁੱਖ ਪੈ ਹੈ ਤੇ ਸਾਡੀ ਇਸ ਮੰਦੇ ਕਰਮ ਨੂੰ ਯਾਦ ਕਰ ਸਾਨੂੰ ਨਿੰਦਿਆ ਕਰਨਗੇ ਵੀ ਇਹ ਕੈਸੇ ਸਿੱਖ ਸੀ ਜਿਹੜੇ ਆਪਦੇ ਗੁਰੂ ਨੂੰ ਪਿੱਠ ਦੇ ਗਏ ਸਨ। ਬੁਰਾ ਦੇਸ ਸਗਰੇ ਕਾ ਭਇਓ। ਅਸੀਂ ਤਾਂ ਬੜੀ ਮਾੜਾ ਕਰਮ ਕੀਤਾ ਸੀ। ਕਰ ਮੂਰਖ ਮਤ ਜੋ ਲਿਖਦੇ ਹੋ। ਸਾਡੇ ਵਿੱਚ ਮੂਰਖ ਮਤ ਨੇ ਸਾਡੇ ਤੇ ਭਾਰੂ ਹੋਈ ਤਾਂ ਅਸੀਂ ਗੁਰੂ ਜੀ ਨੂੰ ਇਹ ਬਦਾਵਾ ਲਿਖ ਦਿੱਤਾ ਗੁਰੂ ਦੇ ਕਹੇ ਤੇ ਕਿ ਗੁਰੂ ਜੀ ਨੇ ਕਿਹਾ ਸੀ ਨਾ ਇਹ ਲਿਖ ਕੇ ਦੇ ਦਿਓ ਕਿ ਤੁਸੀਂ ਸਾਡੇ ਗੁਰੂ ਨੇ, ਅਸੀਂ ਤੇਰੇ ਸਿੱਖ ਨਹੀਂ ਹਾਂ। ਅਸੀਂ ਉਹ ਲਿਖ ਦਿੱਤਾ। ਪਰ ਉਪਕਾਰ ਮਹਾਤਮਾ। ਹੁਣ ਹਿਰਦੇ 'ਚ ਸੋਚ ਰਿਹਾ ਭਾਈ ਮਹਾਂ ਸਿੰਘ ਕਿ ਸਭ ਤੋਂ ਵੱਡਾ ਪਰਉਪਕਾਰ ਕੀ ਹੋਵੇਗਾ ਸੰਸਾਰ ਤੇ। ਸੁਣਿਓ ਸੰਤ ਜਨ ਤੇ ਜੈ ਕਹਾਂ। ਸੰਤਾਂ ਮਹਾਂਪੁਰਖਾਂ ਤੋਂ ਕਹਿੰਦੇ ਸੁਣਿਆ ਵੀ ਸਭ ਤੋਂ ਵੱਡਾ ਪਰਉਪਕਾਰ ਕੀ ਹੁੰਦਾ। ਇੱਕ ਪਰ ਕਰੇ ਅਧਿਕ ਕਲਿਆਣ। ਸੰਤ ਮਹਾਂਪੁਰਖ ਕਹਿੰਦੇ ਵੀ ਜੀ ਇੱਕ ਦੇ ਉੱਤੇ ਕੋਈ ਉਪਕਾਰ ਕਰ ਦੇਵੇ ਤੇ ਬੜਾ ਭਾਰੀ ਚੰਗੀ ਗੱਲ ਹੁੰਦੀ ਹੈ, ਬੜਾ ਪੁੰਨ ਦਾ ਕੰਮ ਹੈ। ਬਨੈ ਦੇਸ ਫਲ ਹੈ ਮਹਾਨ। ਜੇ ਕੋਈ ਸਾਰੇ ਦੇਸ਼ ਦੇ ਉੱਤੇ ਉਹਦਾ ਪੁੰਨ ਕਰ ਦੇਵੇ ਤਾਂ ਉਹ ਬੜਾ ਫਲਦਾਇਕ ਹੁੰਦਾ ਹੈ। ਜੈਸਾ ਕਰਮ ਭਾਈ ਸਤਵੰਤ ਸਿੰਘ ਆਦਿਕ ਨੇ ਕੀਤਾ ਹੈ ਜਾਂ ਭਾਈ ਮੇਵਾ ਸਿੰਘ ਨੇ ਕੀਤਾ ਹੈ ਵੈਨਕੂਵਰ ਦੇ ਵਿੱਚ। ਲੱਖੋਂ ਸਿੱਖ ਗੁਰੂ ਕੇ ਹੋਏ। ਸੁਣ ਮਨ ਵਿੱਚ ਸੋਚਦਾ ਲੱਖਾਂ ਹੀ ਸਿੱਖ ਆਉਣ ਵਾਲੇ ਸਮੇਂ ਵਿੱਚ ਹੋਣਗੇ,
ਭੋਗੈ ਰਾਜ ਧਰਾ ਪਰਸੋਏ। ਸੰਸਾਰ ਦੇ ਉੱਤੇ ਬੜੇ ਰਾਜ ਭਾਗ ਭੋਗਣਗੇ। ਸਭ ਪਰ ਮੁਰ ਹੋਵੇ ਉਪਕਾਰ। ਉਹਨਾਂ ਸਭ ਦੇ ਉੱਤੇ ਮੇਰਾ ਇਹ ਸਭ ਤੋਂ ਵੱਡਾ ਉਪਕਾਰ ਹੋਵੇਗਾ। ਕੀ? ਇਸ ਕੋ ਅਦਕ ਨਾ ਪਰ ਵਿਚਾਰਾ। ਇਸ ਪਰਉਪਕਾਰ ਤੋਂ ਵੱਡਾ ਕੋਈ ਅਦਕ ਨਹੀਂ ਹੋ ਸਕਦਾ। ਇਹ ਭਾਈ ਮਹਾਂ ਸਿੰਘ ਸੋਚਦੇ ਵੀ ਇਹ ਚੀਜ਼ ਮੰਗੀਏ। ਸੋ ਕਾਗਦ ਅਵਪਾਰਨ ਕਰੇ। ਉਹ ਕਾਗਜ਼ ਜੋ ਗੁਰੂ ਮਹਾਰਾਜ ਨੂੰ ਅਸੀਂ ਲਿਖ ਕੇ ਦਿੱਤਾ ਸੀ ਬੇਦਾਵੇ ਦਾ, ਜੇ ਹੁਣ ਪਾੜ ਦੇਣ ਕਹਿੰਦੇ ਹੁਣ ਮੌਕਾ ਇਹਨਾਂ ਤੋਂ ਪੜਵਾ ਲਈਏ। ਦੇਖੋ ਸਾਧ ਸੰਗਤ, ਗੁਰੂ ਕੇ ਸਿੱਖ ਨੂੰ ਪਤਾ ਹੈ ਕਿ ਗੁਰੂ ਮਹਾਰਾਜ ਅਨੰਦਪੁਰ ਸਾਹਿਬ ਛੱਡ ਸਕਦੇ ਹਨ, 4 ਲਾਲ ਗਵਾ ਸਕਦੇ ਹਨ। ਮਾਤਾ ਗੁਜਰੀ ਜੀ, ਇੰਨਾ ਨੁਕਸਾਨ ਹੋਇਆ ਹੈ, ਇੰਨੇ ਗ੍ਰੰਥ ਸਾਡੇ ਜੋ ਹੈ ਉਹ ਰੁੜ ਗਏ ਹਨ ਸਰਸਾ ਦੇ ਵਿੱਚ। ਗੁਰੂ ਮਹਾਰਾਜ ਐਸੇ ਦੁੱਖਾਂ ਦੇ ਵਿੱਚ ਦੀ ਲੰਘਦੇ ਹੋਏ ਸਿੰਘ ਨੂੰ ਪਤਾ ਹੈ ਕਿ ਉਹ ਕਾਗਜ਼ ਇਹਨਾਂ ਦੇ ਕੋਲੇ ਜ਼ਰੂਰ ਹੋਵੇਗਾ, ਉਹ ਸੰਭਾਲ ਕੇ ਰੱਖਣਗੇ, ਉਹ ਇਹਨਾਂ ਕੋਲ ਜ਼ਰੂਰ ਹੈ, ਉਹ ਪੜਵਾ ਲਈਏ। ਕਿ ਸੋ ਕਾਗਜ਼ ਅਵਪਾਰਨ ਕਰੈ। ਜੇ ਉਹ ਕਾਗਜ਼ ਹੁਣ ਪਾੜ ਦੇਣ। ਸਭ ਸਿੱਖਨ ਕੋ ਗੁਰ ਸੰਭਰੈ। ਸੰਸਾਰ ਦੇ ਆਉਣ ਵਾਲੇ ਸਾਰੇ ਸਿੱਖਾਂ ਨੂੰ ਗੁਰੂ ਫਿਰ ਸੰਭਾਲ ਕੇ ਰੱਖੇਗਾ, ਹਮੇਸ਼ਾ ਆਪਦੇ ਆਗੋਸ਼ ਵਿੱਚ ਰੱਖੇਗਾ। ਇਹ ਜਾਚੋ ਮੈਂ ਭਲੋ ਵਿਚਾਰਾ। ਇਹ ਸੋਚ ਕੇ ਕਿ ਇਹ ਬਹੁਤ ਭਲੀ ਗੱਲ ਹੈ। ਮਹਾਂ ਸਿੰਘ ਗੁਰ ਸੰਗ ਉਚਾਰਾ। ਭਾਈ ਮਹਾਂ ਸਿੰਘ ਗੁਰੂ ਜੀ ਨੂੰ ਕਹਿਣ ਲੱਗੇ, ਮਦਰ ਦੇਸ ਕੀ ਸੰਗਤ ਹੁਟੀ। ਮਾਝੇ ਦੀ ਜੋ ਸੰਗਤ ਤੁਹਾਡੇ ਨਾਲੋਂ ਟੁੱਟ ਗਈ ਸੀ, ਪ੍ਰਭ ਜੀ ਰਾਵਰ ਕੀ ਸੰਗ ਟੁੱਟੀ। ਆਪ ਜੀ ਦੇ ਨਾਲੋਂ ਉਹ ਅਸੀਂ ਬੇਦਾਵਾ ਲਿਖ ਕੇ ਸਾਰੀ ਮਾਝੀ ਦੀ ਸੰਗਤ ਨੂੰ ਤੋੜ ਦਿੱਤਾ ਸੀ। ਵਰ ਦੇਵੇ ਜੋ ਮੁਝ ਇੱਛ ਧਾਰੀ। ਜੇ ਤੁਸੀਂ ਹੁਣ ਮੈਨੂੰ ਇੱਛਾ ਹੀ ਧਾਰੀ ਹੈ ਕਿ ਮੈਨੂੰ ਵਰ ਦੇਣਾ ਹੀ ਹੈ ਤਾਂ ਹਾਂ, ਤਾਂ ਤੋ ਕਰ ਕਰੁਣਾ ਮੇਲੋ ਸਾਰੀ। ਉਹ ਟੁੱਟੀ ਗੰਢਨਹਾਰ ਗੋਪਾਲ, ਉਹ ਐਸੀ ਜੋ ਸੰਗ ਸਾਰੀ ਟੁੱਟੀ ਹੈ, ਉਹਨੂੰ ਜੋੜ ਲਵੋ ਆਪਣੇ ਨਾਲ। ਸੋ ਸਿੱਖ ਹੋਏ ਗੁਰੂ ਤੁਮ ਰਹੋ। ਉਹ ਆਪ ਜੀ ਦੇ ਹਮੇਸ਼ਾ ਸਿੱਖ ਰਹਿਣ ਤੇ ਤੁਸੀਂ ਉਹਨਾਂ ਦੇ ਗੁਰੂ ਰਹੋ। ਸ੍ਰੀ ਮੁਖ ਤੇ ਅਬ ਇਹ ਵਰ ਕਹੋ। ਆਪਣੇ ਸ੍ਰੇਸ਼ਟ ਮੁਖ ਤੋਂ ਗੁਰੂ ਜੀ ਹੁਣ ਇਹ ਬਚਨ ਕਹੋ। ਪ੍ਰਭ ਬੋਲੇ ਟੂਟੀ ਸੋ ਨਖੁੱਟੀ। ਗੁਰੂ ਜੀ ਕਹਿਣ ਲੱਗੇ, ਅਜੇ ਟਣਕਾ ਕੇ ਦੇਖ ਰਹੇ ਕਿ ਉਹ ਤਾਂ ਟੁੱਟ ਗਈ ਸੀ, ਉਹ ਤਾਂ ਨਖੁੱਟੀ, ਤੂੰ ਆਪਦੇ ਲਈ ਕੋਈ ਚੀਜ਼ ਮੰਗ ਲੈ। ਕਿਉਂ ਮੇਲੋ ਤੈ ਜੋ ਡਰ ਹੁੱਟੀ। ਜੋ ਡਰ ਕਰਕੇ ਟੁੱਟ ਗਈ ਸੀ, ਕਿਉਂ ਜੋੜਨ ਦਾ ਕੀ ਲੋੜ ਹੈ ਉਹਦੀ। ਕਹਿਣ ਲੱਗੇ, ਆਪਣੇ ਹਿਤ ਜਾਚੋ ਕੁਛ ਔਰੀ। ਆਪਦੇ ਹਿਰਦੇ, ਆਪਦੇ ਲਈ, ਆਪਦੇ ਭਲੇ ਲਈ ਕੋਈ ਚੀਜ਼ ਮੰਗ ਲੈ ਤੂੰ ਭਾਈ। ਦੇ ਤਤਕਾਲ ਖੁਸ਼ੀ ਲਖ ਮੋਰੀ। ਤਤਕਾਲ ਹੁਣੇ ਹੀ, ਇੰਸਟੈਂਟਲੀ ਤੈਨੂੰ ਹੁਣੇ ਹੀ ਦੇ ਦਿੰਦੇ ਆ, ਇਹ ਸਾਡੀ ਖੁਸ਼ੀ ਹੈ। ਭਾਈ ਮਹਾਂ ਸਿੰਘ, ਮਹਾਂ ਸਿੰਘ ਕਰ ਜੋਰ ਉਚਾਰੇ। ਹੁਣ ਮਹਾਂ ਸਿੰਘ ਆਪਦੇ ਹੱਥਾਂ ਨੂੰ ਜੋੜ ਕੇ ਬੇਨਤੀ ਕਰਦੇ ਹਨ। ਪਾਤਸ਼ਾਹੋ ਸੁਤ ਸੇਵਕ ਸਾਰੇ। ਸਤਿਗੁਰੂ ਜੀ ਆਪ ਜੀ ਅਸੀਂ ਪੁੱਤਰ ਹਾਂ, ਅਸੀਂ ਸੇਵਕ ਹਾਂ। ਭੁੱਲੈ ਬਹੁ ਅਪਰਾਧ ਕਮਾਵੈ। ਜਿਵੇਂ ਬੱਚੇ ਆ ਭੁੱਲ ਕੇ ਕਈ ਅਪਰਾਧ ਕਰ ਦਿੰਦੇ ਹਨ। ਤੋ ਪਿਤਾ ਮਨ ਕੋ ਉਪਨਾ ਲਿਆਵੇ। ਤਾਂ ਵੀ ਪਿਤਾ ਨੂੰ ਗੁੱਸਾ ਨਹੀਂ ਆਉਂਦਾ ਉਹਦੇ ਪੁੱਤਰਾਂ ਤੇ। ਆਪਣੋ ਜਾਨ ਬਖਸ਼ ਤਿਸ ਦੇਤ। ਜਿਵੇਂ ਪਿਤਾ ਆਪਣੇ ਪੁੱਤਰ ਨੂੰ ਬਖਸ਼ ਦਿੰਦਾ ਹੈ। ਦੇ ਸਿੱਖਿਆ ਪੁਨ ਕਰਹਿ ਸੁਚੇਤ। ਆਉਣ ਵਾਲੇ ਸਮੇਂ ਲਈ ਸਿੱਖਿਆ ਦਿੰਦਾ ਹੈ ਜੋ ਸਿਆਣਾ ਬਾਪ ਹੈ, ਕਿ ਪੁੱਤਰ ਮੁੜ ਕੇ ਐਸੀ ਗਲਤੀ ਨਾ ਕਰੀ, ਉਹਨੂੰ ਇਹ ਚੇਤਨ ਕਰਾ ਦਿੰਦਾ ਹੈ। ਜੇ ਮੁਝ ਕੋ ਦੇਵੋ ਵਰ ਕਹੋ ਚਾਹੋ। ਜੇ ਤੁਸੀਂ ਮੈਨੂੰ ਵਰ ਦੇਣਾ ਹੀ ਹੈ, ਤੁਸੀਂ ਮੈਨੂੰ ਕਿੰਨੀ ਵਾਰ ਪੁੱਛਿਆ, ਟੂਟੀ ਮੇਲ ਲੈ ਹੋ ਪਚ ਕਹੋ। ਇਹ ਆਪਣੇ ਮੁਖਾਰਬਿੰਦ ਤੋਂ ਕਹਿ ਦਿਓ ਕਿ ਟੁੱਟੀ ਮੇਲ ਲਈ ਹੈ ਮਹਾਂ ਸਿੰਘ। ਇਸ ਬਿਨ ਇੱਛਾ ਮੋਹਿ ਨਾ ਔਰ। ਇਸ ਤੋਂ ਬਿਨਾਂ ਮੈਨੂੰ ਕੋਈ ਇੱਛਾ ਨਹੀਂ ਹੈ। ਦੇਹੋ ਆਪ ਸੋਢੀ ਸਿਰ ਮੋਰ। ਸੋਢੀਆਂ ਦੇ ਸਰਦਾਰ ਸਤਿਗੁਰੂ ਜੀ, ਤੁਸੀਂ ਇਹ ਮੇਰੀ ਇੱਛਾ ਪੂਰੀ ਕਰੋ। ਸਾਹਿਬ ਸੁਣੇ ਅਜਾਇਬ ਬੈਣ। ਕਲਗੀਧਰ ਪਾਤਸ਼ਾਹ ਜੀ ਨੇ ਐਸੇ ਅਜਾਇਬ, ਐਸੇ ਹੈਰਾਨ ਕੁਨ ਬਚਨ ਜੋ ਮਹਾਂ ਸਿੰਘ ਦੇ ਸੁਣੇ। ਭਰੇ ਆਨੰਦ ਪ੍ਰਫੁੱਲਤ ਨੈਣ। ਅੱਖਾਂ ਦੇ ਵਿੱਚ ਪਾਣੀ ਆਇਆ ਸਤਿਗੁਰੂ ਜੀ ਦੇ, ਤੇ ਰੋਮ ਰੋਮ ਖੜਾ ਹੋ ਗਿਆ ਹੈ ਗੁਰੂ ਕੇ ਸਿੱਖ ਦੇ ਪਿਆਰ ਨੂੰ ਦੇਖ ਕੇ। ਵਾਹ ਖਾਲਸਾ ਸਿੱਖ ਮਮ ਧਨ। ਮੇਰਾ ਖਾਲਸਾ ਧਨ ਹੈ, ਮੇਰਾ ਸਿੱਖ ਵੀ ਧਨ ਹੈ। ਪਰਉਪਕਾਰ ਮਹਾ ਮਨ ਮਨ। ਜਿਹਦੇ ਮਨ ਵਿੱਚ ਪਰਉਪਕਾਰ ਹੀ ਵਸਦਾ ਹੈ, ਉਹ ਆਪਣਾ ਭਲਾ ਨਹੀਂ ਸੋਚਦਾ, ਹੋਰਾਂ ਦਾ ਭਲਾ ਕਰਦਾ ਹੈ, ਐਸਾ ਮੇਰਾ ਖਾਲਸਾ ਹੈ। ਤੇਰੇ ਕਹੇ ਮੇਲ ਹਮ ਲਏ। ਹੇ ਭਾਈ ਮਹਾਂ ਸਿੰਘ, ਅਸੀਂ ਮੇਲ ਲਏ, ਤੁਸੀਂ ਸਭ ਸਾਡੇ ਹੀ ਹੋ। ਰਾਜ ਭਾਗ ਤਿਸ ਦੇ ਸਹਿੰਦੇ। ਤੁਹਾਨੂੰ ਰਾਜ ਭਾਗ ਮਿਲਣਗੇ ਸੰਸਾਰ ਦੇ ਉੱਤੇ। ਪ੍ਰਭ ਜੀ ਕਾਗਜ਼ ਲਿਓ ਨਿਕਾਰਾ। ਕਹਿਣ ਲੱਗਿਆ ਮਹਾਂ ਸਿੰਘ, ਐ ਨਹੀਂ, ਉਹ ਕਾਗਜ਼ ਕੱਢੋ, ਤੁਹਾਡੇ ਕੋਲੇ ਹੈ, ਮੈਨੂੰ ਪਤਾ ਤੁਸੀਂ ਉਹ ਨਹੀਂ ਗਵਾ ਸਕਦੇ।
ਪ੍ਰਭ ਜੀ ਕਾਗਜ਼ ਲਿਖੋ ਨਿਕਾਰਾ, ਉਹ ਕਾਗਜ਼ ਕੱਢ ਲਵੋ। ਹਮਰੋ ਲਿਖਿਓ ਜੋ ਜੇਬ ਜੋੜਾਰਾ, ਸਾਡਾ ਲਿਖਿਆ ਜੋ ਤਾਂ ਆਪਣੀ ਜੇਬ ਵਿੱਚ ਪਾਈ ਫਿਰਦੇ ਹੋ ਸਤਿਗੁਰੂ। ਮਮ ਦਿਖਾਏ ਸੋ ਤੀਜੈ ਫਾਰ, ਮੈਨੂੰ ਦਿਖਾ ਕੇ ਉਹਨੂੰ ਪਾੜ ਦਿਓ। ਸਫਲ ਹੋਏ ਮੇਰੋ ਉਪਕਾਰ, ਫਿਰ ਮੈਂ ਮੰਨੂਗਾ ਵੀ ਮੈਂ ਕੋਈ ਉਪਕਾਰ ਕੀਤਾ। ਸੁਣ ਸਤਿਗੁਰ ਤਤਕਾਲ ਨਿਕਾਸਾ, ਇੰਸਟੈਂਟਲੀ ਗੁਰੂ ਮਹਾਰਾਜ ਨੇ ਕੱਢ ਲਿਆ ਕਾਗਜ਼। ਮਹਾ ਸਿੰਘ ਸੋ ਵਾਕ ਪ੍ਰਕਾਸ਼ਾ, ਭਾਈ ਮਹਾ ਸਿੰਘ ਨੂੰ ਕਹਿਣ ਲੱਗੇ ਲਿਹੋ ਬਿਲੋਕ ਪਾੜਨ ਦਿਖਰਾਏ, ਆ ਦੇਖ ਲੈ ਤੇਰੇ ਸਾਹਮਣੇ ਪਾੜ ਰਿਹਾ। ਇਮ ਕਹਿ ਚੀਰਿਓ ਬੀਚ ਬਣਾਏ, ਉਹ ਕਹਿ ਕੇ ਵਿਚਕਾਰੋਂ ਪਾੜ ਦਿੱਤਾ ਹੈ। ਹੀਰਤ ਹਰਖ ਮਾਨ ਉਰ ਹੋਆ, ਦੇਖ ਕੇ ਬਹੁਤ ਹੀ ਖੁਸ਼ ਹੋਇਆ ਹੈ ਭਾਈ ਮਹਾ ਸਿੰਘ। ਕਾਗਜ਼ ਫਾਰਿਓ ਦਰਸ ਗੁਰ ਜੋਵਾ, ਨਾਲੇ ਤਾਂ ਕਾਗਜ਼ ਪਾੜ ਦਿੱਤਾ, ਨਾਲੇ ਗੁਰੂ ਮਹਾਰਾਜ ਦੇ ਦਰਸ਼ਨ ਹੋ ਗਏ ਹਨ। ਆਇਸ ਦੇਹੋ ਪਰਲੋਕ ਸਿਧਾਵ, ਕਹਿਣ ਲੱਗਿਆ ਆਗਿਆ ਜੋ ਹੁਣ ਪਰਲੋਕ ਜਾਣਦੀ। ਦਰਸ਼ਨ ਕਰਤ ਅਧਿਕ ਫੁੱਲ ਪਾਵ, ਆਪ ਜੀ ਦੇ ਦਰਸ਼ਨਾਂ ਨਾਲ ਮੈਨੂੰ ਸਭ ਤੋਂ ਵੱਡਾ ਫਲ ਪ੍ਰਾਪਤ ਹੋ ਗਿਆ ਹੈ। ਮੇਰਾ ਜਨਮ ਮਰਨ ਮੇੜ ਦਿੱਤਾ ਸਤਿਗੁਰੂ। ਜਾਓ ਮਹਾ ਸਿੰਘ ਜਹ ਮਮ ਲੋਕ, ਗੁਰੂ ਜੀ ਕਹਿਣ ਲੱਗੇ ਭਾਈ ਜਿਹੜੋ ਆਪਣਾ ਲੋਕ ਪਰਲੋਕ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਹੈ ਉੱਥੇ ਜਾਓ। ਬਸੋ ਸਦਾ ਕਬ ਨ ਤਹਿ ਸੋਕ, ਉੱਥੇ ਜਾਓ ਕਿ ਜਿੱਥੇ ਕਦੇ ਕੋਈ ਦੁੱਖ ਨਹੀਂ, ਜੇ ਦੁੱਖ ਅੰਦੋ ਜਿੱਥੇ ਨਹੀਂ ਹੈ, ਕੋਈ ਸ਼ੰਕਾ ਨਹੀਂ ਹੈ। ਦੇ ਕਰ ਪ੍ਰਾਣ ਕੀਨ ਉਪਕਾਰ, ਤੂੰ ਪ੍ਰਾਣ ਦੇ ਕੇ ਵੱਡਾ ਉਪਕਾਰ ਕੀਤਾ ਹੈ। ਤਿਸ ਕੋ ਫਲਤ ਤੋਏ ਭਇਓ ਅਪਾਰ, ਉਹਦਾ ਫਲ ਤੈਨੂੰ ਬੜਾ ਵੱਡਾ ਪ੍ਰਾਪਤ ਹੋਇਆ ਹੈ। ਸਤਿਗੁਰੂ ਬਚਨ ਹੋਤ ਪਾ ਜਾਵੈ, ਜਦੋਂ ਗੁਰੂ ਜੀ ਨੇ ਬਚਨ ਕੀਤੇ ਮਹਾਂ ਸਿੰਘ ਤਨ ਤਿਆਗਿਓ ਤਵੈ, ਸਰੀਰ ਨੂੰ ਛੱਡ ਗਏ ਹਨ। ਪ੍ਰਭ ਪਿਖ ਇਤ ਉਤ ਝਾੜ ਉਝਾੜ, ਫਿਰ ਗੁਰੂ ਮਹਾਰਾਜ ਉੱਠ ਕੇ ਇੱਧਰ ਉੱਧਰ ਝਾੜਾਂ ਦੇ ਵਿੱਚ ਦੇਖ ਰਹੇ ਹਨ। ਬੋਲੇ ਸੇ ਮੁਖ ਸੁਣੋ ਬੈਰਾੜ, ਜਿਹੜੇ ਨਾਲ ਕੁਛ ਬਰਾੜ ਸਿੱਖ ਨਾਲ ਆਏ ਸਨ ਉਹਨਾਂ ਨੂੰ ਕਹਿਣ ਲੱਗੇ 40 ਸਿੰਘਾਂ ਲੋਥ ਉਠਾਵੋ, ਇਹਨਾਂ 40 ਸਿੰਘਾਂ ਦੀਆਂ ਲੋਥਾਂ ਨੂੰ ਚੱਕ ਲਵੋ। ਈਂਦਨ ਗਨ ਬਟੋਰ ਕਰ ਲਿਆਓ, ਆ ਨੇੜੋ ਤੇੜੋ ਸਾਰੀਆਂ ਸੁੱਕੀਆਂ ਲੱਕੜਾਂ ਆਦਿਕ ਲੈ ਆਓ। ਇੱਕ ਥਲ ਦੀਰਘ ਚਿਤਾ ਬਣਾਵੋ, ਇੱਕ ਵੱਡੀ ਚਿਤਾ ਬਣਾਓ ਇਹਨਾਂ ਦੀ ਖਾਤਰ। ਸੰਸਕਾਰੋ ਸਭ ਬਿਲਮ ਨਾ ਲਾਵੋ, ਦੇਰੀ ਨਾ ਲਾਓ, ਸਭ ਦਾ ਸੰਸਕਾਰ ਕਰ ਦੇਵੋ। ਜੇ ਸੰਗੀ ਸੁਣ ਕੇ ਤਤਕਾਲਾ, ਜਿਹੜੇ ਸਤਿਗੁਰੂ ਜੀ ਸੰਗੋ ਸਿੱਖ ਸਨ ਉਹ ਸਾਰੇ ਸੂਕੇ ਕਾਸ਼ਟ ਸੰਚ ਵਿਸਾਲਾ, ਸੁੱਕੀਆਂ ਲੱਕੜਾਂ ਇਕੱਠੀਆਂ ਕਰ ਲਈਆਂ। ਬੀਨ ਬੀਨ ਸਿੰਘਨ ਕਹੋ ਆਨਾ, ਮੁਸਲਮਾਨ ਮੁਗਲਾਂ ਦੀਆਂ ਵੀ ਲੋਥਾਂ ਸੀ, ਉਹਨਾਂ ਚੋਂ ਲੱਭ ਲੱਭ ਕੇ ਸਿੰਘਾਂ ਨੂੰ ਲਿਆਂਦਾ। ਪਰਿਓ ਸਮੂਹ ਮਰਿਓ ਤੁਰਕਾਨਾ, ਜੋ ਸਮੂਹ ਤੁਰਕਾਂ ਦੇ ਵਿੱਚ ਮਰੇ ਸ਼ਹੀਦ ਹੋਏ ਪਏ ਸਨ। ਲੜੇ ਮਰੇ ਮਿਲ ਤਿੰਨ ਮਹਿ ਪਰੇ, ਲੜਕੇ ਜਿਹੜੇ ਉਹਨਾਂ ਦੇ ਵਿੱਚ ਹੀ ਪਏ ਸਨ। ਜੈ ਸੰਗਰਾਮ ਖੇਤ ਵੱਢ ਕਰੇ, ਜਿਨ੍ਹਾਂ ਨੇ ਇਸ ਜੰਗ ਦੇ ਵਿੱਚ ਬੜਾ ਭਾਰੀ ਸੰਗਰਾਮ ਕੀਤਾ ਸੀ। ਬਹੁ ਸਿੰਘਨ ਤਤਕਾਲ ਉਠਾਏ, ਸਾਰੇ ਸਿੰਘਾਂ ਨੇ ਉਹ ਸਾਰੇ ਉਠਾ ਲਏ। ਵੱਡੀ ਚਿਤਾ ਕੇ ਵਿੱਚ ਟਿਕਾਏ, ਵੱਡੀ ਸਾਰੀ ਚਿਤਾ ਦੇ ਵਿੱਚ ਰੱਖ ਕੇ ਸਭ ਦੇ ਸਰੀਰ ਉੱਪਰ ਸਮਦਾ ਧਰ ਸਮਦਾਏ, ਉੱਪਰ ਸਾਰੀਆਂ ਲੱਕੜਾਂ ਆਦਿਕ ਰੱਖ ਕੇ ਕਰ ਅਗਨੀ ਪਰ ਜਵਲਤ ਲਗਾਈ। ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਨਾਲ ਹੀ ਉਸ ਨੂੰ ਅਗਨੀ ਦਿੱਤੀ ਹੈ। ਆਪ ਖੜੇ ਸਤਿਗੁਰ ਤੋਂ ਪਏ, ਸਤਿਗੁਰੂ ਜੀ ਖੜੇ ਹਨ। ਭਸਮ ਦੇ ਸਗਰੇ ਕਰ ਦਏ, ਸਾਰੇ ਸਰੀਰ ਭਸਮ ਹੋ ਗਏ ਹਨ। ਮੈਂ ਮਾਦਕ ਸਰੋਵਰ ਕੇਰੀ, ਉੱਥੇ ਜੋ ਢਾਬ ਸੀ ਉਹਨੂੰ ਸਰੋਵਰ ਕਹਿੰਦੇ, ਗੁਰੂ ਮਹਾਰਾਜ ਦੀ ਮਹਿਮਾ ਕਰਦੇ ਹਨ। ਸ੍ਰੀ ਮੁਖ ਤੇ ਬਰਨੀ ਬਹੁਤ ਤੇਰੀ, ਸ੍ਰੇਸ਼ਟ ਮੁਖ ਤੋਂ ਗੁਰੂ ਜੀ ਨੇ ਵਰਣਨ ਕੀਤੀ ਉਸ ਜਗ੍ਹਾ ਦੇ ਬਾਰੇ ਚ। ਕਹਿ ਲਗੇ ਜੈ ਰਿਖ ਇੱਕ ਸਾਧ ਤਪ ਮਰੈ, ਕਹਿੰਦੇ ਜਿੱਥੇ ਕਿਤੇ ਕੋਈ ਸਾਧੂ ਕੋਈ ਭਗਤੀ ਕਰਕੇ ਮਰ ਜਾਵੇ, ਕਹਿੰਦੇ ਪੁੰਨ ਸਥਾਨ ਤਾਹੀਂ ਜਗ ਰਹਿ, ਉਹਨੂੰ ਸੰਸਾਰ ਪੂਜਦਾ ਹੈ ਪੁੰਨ ਸਥਾਨ ਸਮਝ ਕੇ, ਕਿਤੇ ਕੋਈ ਸਾਧੂ ਰਹਿੰਦਾ ਹੁੰਦਾ ਸੀ। ਇਸ ਥਲ ਸਿੰਘਨ ਸਿਦਕ ਬਹੁ ਵੱਡੇ, ਆਹ ਥਲ ਤਾਂ ਮੇਰੇ ਬੜੇ ਸਿਦਕੀ ਸਿੰਘ ਜੋ 40 ਸਨ ਉਹ ਸ਼ਹੀਦ ਹੋਏ ਹਨ। ਲੜ ਤੁਰਕਨ ਤਨ ਸਭ ਛੱਡੇ, ਤੁਰਕਾਂ ਦੇ ਲੜ ਕੇ ਜਿਨ੍ਹਾਂ ਨੇ ਆਪਦੇ ਸਰੀਰ ਛੱਡੇ। ਇੱਥੇ ਮਕਰ ਸੰਕਰ ਖਨ ਅਰਕੀ ਹੋਏ, ਜਦੋਂ ਮੱਘਰ ਦੇ ਮਹੀਨੇ ਦੀ ਸੰਗਰਾਂਦ, ਜਿਸ ਦਿਨ ਕਹਿੰਦੇ ਸੂਰਜ ਆਪਦੇ ਇੱਕ ਘਰ ਨੂੰ ਛੱਡ ਕੇ ਦੂਜੇ ਘਰ ਦੇ ਵਿੱਚ ਜਾਵੇਗਾ।
ਆਨ ਇਸ਼ਨਾਨ ਹੈ ਜੇ ਨਰਕ ਕੋਏ, ਜੇ ਕੋਈ ਇੱਥੇ ਇਸ਼ਨਾਨ ਕਰੇਗਾ ਇਸ ਢਾਬ ਦੇ ਵਿੱਚ, ਇਸ ਸਰੋਵਰ ਦੇ ਵਿੱਚ, ਮਾਨੋ ਕਾਮਨਾ ਪ੍ਰਾਪਤ ਸੋ, ਉਹਦੀਆਂ ਸਾਰੀਆਂ ਕਾਮਨਾਵਾਂ ਪ੍ਰਾਪਤ ਹੋਣਗੀਆਂ। ਸਾਧ ਸੰਗਤ ਪਾਪ ਕਰੇ ਗਨ ਬੈ ਸਭਖੋ, ਸਾਰੇ ਉਹਦੇ ਪਾਪ ਭਾਰੀ ਧੋਤੇ ਜਾਣਗੇ। ਗੁਰੂ ਮਹਾਰਾਜ ਜੀ ਦੇ ਬਚਨ ਅਟਲ ਹਨ, ਤਾਈਓ ਤਾਂ ਮੁਕਤਸਰ ਦੀ ਇਸ ਜਗ੍ਹਾ ਇੰਨੀ ਪਵਿੱਤਰ ਹੈ ਤੇ ਲੋਕ ਜਾਂਦੇ ਹਨ ਮਾਘ ਦੀ ਸੰਗਰਾਂਦ ਨੂੰ। ਸਾਧ ਸੰਗਤ ਚਰਨ ਸ਼ਰਨ ਗੁਰੂ ਏਕ ਪਿੰਡਾ ਜਾਏ, ਚੱਲ ਸਤਿਗੁਰੂ ਜੀ ਕੋਟ ਪਿੰਡਾ ਆਗੇ ਹੋਏ ਲੇਤ ਹੈ। ਐਸੇ ਗੁਰੂ ਹੀ ਹਨ ਜੋ ਜਿਨ੍ਹਾਂ ਵੱਲ ਤੁਸੀਂ ਸਿੱਖ ਇੱਕ ਕਦਮ ਪੱਟੇ ਹੋ, 1000 ਕਦਮ ਕਰੋੜ ਕਦਮ ਪੱਟਦੇ ਹਨ। ਸਾਧ ਸੰਗਤ ਦੁਨੀਆ ਤੇ ਹੋਰ ਕੋਈ ਸ਼ਖਸ ਨਹੀਂ ਹੈ ਜਿਸ ਲਈ ਤੁਸੀਂ ਇੱਕ ਕਰੋ ਤੇ ਉਹ ਤੁਹਾਡੇ ਲਈ ਕਰੋੜਾਂ ਕਰਨ ਲਈ ਤਿਆਰ ਹੋ ਜਾਵੇ। ਐਸੇ ਗੁਰੂ ਮਹਾਰਾਜ ਨੇ ਸਾਡੇ ਇਹ ਵਰ ਦਿੱਤੇ ਹਨ। ਕਹਿੰਦੇ ਮਾਨੋ ਕਾਮਨਾ ਪ੍ਰਾਪਤ ਹੋਏ, ਖਿਦਰਾਣਾ ਇਸ ਕਹੇ ਨਾ ਕੋਏ। ਇਹਨੂੰ ਅੱਜ ਤੋਂ ਭਾਈ ਖਿਦਰਾਣਾ ਨਹੀਂ ਕਹਿਣਾ। ਇਸ ਥਲ ਮੁਕਤ ਭਏ ਸਿੱਖ 40, ਇੱਥੇ ਮੁਕਤ ਹੋਏ ਹਨ 40 ਸਿੱਖ। ਸੋ ਸਥਾਨ ਪ੍ਰਗਟ ਇਸ ਸਥਾਨ ਮੁਕਤ ਭਏ ਸਿੱਖ 40, ਜੇ ਨਿਸ ਪਾਪ ਕਾਲ ਬਹੁ ਕਾਲੀ, ਜਿਨ੍ਹਾਂ ਨੇ ਨਿਸ਼ਪਾਪ ਨਿਸ਼ਕਾਮ ਹੋ ਕੇ ਬੜੀ ਘਾਲਣਾ ਘਾਲੀ ਹੈ। ਜਾਂ ਤੇ ਨਾਮ ਮੁਕਤਸਰ ਹੋਵਾ, ਕਹਿਣ ਲੱਗੇ ਇਸ ਜਗ੍ਹਾ ਨੂੰ ਭਾਈ ਹੁਣ ਮੁਕਤਸਰ ਕਿਹਾ ਕਰੋ। ਜੋ ਮੱਜੈ ਤਨਹੀ ਅਗ ਖੋਵਾ, ਜੋ ਇੱਥੇ ਇਸ਼ਨਾਨ ਕਰੇਗਾ ਉਹਦੇ ਸਾਰੇ ਪਾਪ ਧੋਤੇ ਜਾਣਗੇ। ਅਸ ਮਹਿਮਾ ਸ੍ਰੀ ਮੁਖ ਤੇ ਕਹੀ, ਐਸੀ ਮਹਿਮਾ ਗੁਰੂ ਗਰੀਬ ਨਿਵਾਜ ਜੀ ਨੇ ਉਸ ਜਗ੍ਹਾ ਦੀ ਕੀਤੀ। ਸੋ ਅਬ ਪ੍ਰਗਟ ਜਗਤ ਮੈਂ ਸਹੀ, ਹਿੱਸਾ ਸੰਗਤ ਐਸੀ ਗੁਰੂ ਮਹਾਰਾਜ ਦੀ ਮਹਿਮਾ ਹੈ। ਗੁਰੂ ਗਰੀਬ ਨਿਵਾਜ ਜੀ ਨੇ ਬਖਸ਼ਿਸ਼ ਕੀਤੀ। ਆਪਾਂ ਵੱਡੇ ਭਾਗ ਇਸ ਪ੍ਰਸੰਗ ਨੂੰ ਸੁਣਿਆ। ਇਹ ਪ੍ਰਸੰਗ ਬਾਰੀ ਬਾਰੀ ਸੁਣਨ ਨਾਲ ਇੱਕੋ ਜਿਹਾ ਹੀ ਰਸ ਆਉਂਦਾ ਹੈ। ਸਾਧ ਸੰਗਤ ਇਹ ਕਹਿੰਦੇ ਆ ਵੀ ਇਹਦੇ ਤੇ ਜਿਹੜਾ ਇਹ ਦੋਸ਼ ਹੈ ਨਾ ਬਾਰੀ ਬਾਰੀ ਕਰਨ ਵਾਲਾ, ਉਹ ਦੋਸ਼ ਨਹੀਂ ਲੱਗਦਾ। ਗੁਰੂ ਕਾ ਸ਼ਬਦ ਔਰ ਗੁਰੂ ਦਾ ਇਤਿਹਾਸ ਹਮੇਸ਼ਾ ਤਾਜ਼ਾ ਹੈ। ਗੁਰੂ ਕੇ ਸਿੱਖ ਨੂੰ ਉਸਦੇ ਹਿਰਦੇ ਨੂੰ ਪ੍ਰਫੁੱਲਤ ਕਰਨ ਵਾਲਾ। ਸਾਧ ਸੰਗਤ ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਮਹਾਰਾਜ ਜੀ ਦੀ ਇਹ ਕਥਾ ਕਰਦੇ ਹੋਈ ਕੋਈ ਵੀ ਬੇਅਦਬੀ ਉਹਦੇ ਲਈ ਆਪ ਜੀ ਮਾਫੀ ਮੰਗਦੇ ਹਾਂ। ਸਾਧ ਸੰਗਤ ਇੱਥੇ ਸਮਾਪਤੀ ਹੈ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ, ਮੋਹਿ ਮਾਇਆ ਤਾਰ। ਅੰਧ ਕੂਪ ਮਾਂ ਭਿਆਨ, ਨਾਨਕ ਪਾਰ ਉਤਾਰ। ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਓ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਕਿਰਪਾ ਮੈਂ ਸੁਖ ਕਨੇਰੇ। ਕੋਈ ਨ ਜਾਣੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਤੁਮ ਹੀ ਜਾਨੀ। ਬੋਲਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ। ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਏ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਏ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਏਕ ਬਹਾਦਰ ਸਿਮਰੀਐ, ਘਰ ਨਾਉ ਦਿਆਵੈ ਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਸਰਬੰਸ ਦਾਨੀ ਸਤਿਗੁਰੂ ਸਭ ਥਾਈ ਹੋਏ ਸਹਾਏ। ਦਸਾਂ ਹੀ ਪਾਤਸ਼ਾਹੀਆਂ ਦੇ ਸਰੂਪ ਗੁਰੂ ਗ੍ਰੰਥ ਸਾਹਿਬ जी के पाठ दर्शन विदेश जी का ध्यान करके बोलो जी। आप जी दे पंज प्यारे, चार साहिबजादे, 40 मुक्ते, हठियां जपियां तपियां। सिद्धकवाना ने नाम जपिया, वंड करके छकिया, देग चलाई ते गवाही।
ਦੇਖ ਸੁਣ ਕੇ ਅਨਡੇਟ ਕੀਤਾ ਤਨਾਂ ਦੀ ਕਮਾਈ ਦਾ ਤੇ ਅੰਤਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਤੇ ਸੀਸ ਦਿੱਤੇ ਬੰਦ ਬੰਦ ਘਟਾਏ, ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਤਨਾਰਿਆਂ ਨਾਲ ਚਰਾਏ, ਉਬਲਦੀਆਂ ਦੇਗਾਂ ਦੇ ਵਿੱਚ ਬੈਠੇ ਤੱਤੀਆਂ ਲੋਹਾਂ ਤੇ ਬੈਠ ਕੇ ਪਾਣੀ ਨੂੰ ਮਿੱਠਾ ਕਰਕੇ ਮੰਨਿਆ ਬੀਬੀਆਂ ਨੇ, ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਵਾਏ, ਨੇਜਾਂ ਉੱਤੇ ਟੰਗਾਏ ਖਣੀ ਖਣੀ ਰੋਟੀ ਦੇ ਗੁਜ਼ਾਰਾ ਕੀਤਾ, ਸਵਾ ਸਵਾ ਮਣ ਦੇ ਪੀਸਣੇ ਪੀਸੇ ਧਰਮ ਨਹੀਂ ਹਾਰਿਆ। ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਤੇ ਅੰਤਰ ਬੋਲੋ ਜੀ। ਪੰਜਾਂ ਤਖਤਾਂ ਸਰਬੱਤਰ ਗੁਰਦੁਆਰਿਆਂ ਦਾ ਤੇ ਅੰਤਰ ਕੇ ਬੋਲੋ ਜੀ। ਸਰਬੱਤ ਖਾਲਸੇ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸੇ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚੇਤਾ ਆਵੇ ਚੇਤਾ ਮਨ ਕਾ ਸਦਕਾ ਸਰਬ ਸੁਖ ਹੋਏ। ਜਾਂ ਜਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਤ ਦੇਗ ਤੇਗ ਫਤਿਹ। ਮਿਰਦਗੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਸਤਿਗੁਰੂ ਜੀ ਆਪਣੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੋਗੋ ਜੋਗਾ ਟਲ। ਧਰਮ ਕਾ ਜੈ ਜੈਕਾਰ ਹੋਵੇ ਬੋਲੋ ਜੀ। ਆਪ ਜੀ ਕੇ ਸਿੱਖਾਂ ਸੇਵਕਾਂ ਦਾ ਮਨ ਨੀਵਾਂ ਮਤ ਉੱਚੀ, ਮਤ ਪਤ ਕਰ ਰਾਖਾ ਆਪ ਵਾਹਿਗੁਰੂ। ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਪਿਤਾ ਦਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਪੰਜਾ ਸਾਹਿਬ ਬਿੰਦ ਗੁਰ ਧਾਮਾਂ ਤੋਂ ਖਾਲਸੇ ਪੰਥ ਨੂੰ ਵਿਛੋੜਿਆ ਗਿਆ। ਖੁੱਲੇ ਦਰਸ਼ਨ ਦਿਦਾਰ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸੇ ਜੀ ਨੂੰ ਬਖਸ਼ੋ। ਹੈ ਨਿਮਾਣਿਆ ਕੇ ਮਨ ਸਤਿਗੁਰੂ ਨਿਤਾਣਿਆ ਕੇ ਤਾਨ। ਗਰੀਬ ਨਵਾਜ ਗੁਰੂ ਨਾਨਕ ਦੇਵ ਜੀ ਮਹਾਰਾਜ, ਗਰੀਬ ਨਵਾਜ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ, ਚਵਰ ਛਤਰ ਦੇ ਮਾਲਕ ਰਾਜਾ ਨਰਾਜ ਭਾਨ ਅਨਪਾਨ ਦੇਵਾਨ ਦੇਵ ਉਪਮਾ ਮਹਾਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ। ਆਪ ਜੀ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਹੋਈ ਹੈ। ਸੱਚੇ ਪਾਤਸ਼ਾਹ ਗਗਨ ਦਮਾਮਾ ਬਾਜਿਓ, ਭਰਿਓ ਨਿਸ਼ਾਨੇ ਘਾਓ ਖੇਤ ਜੋ ਮਾਂਡਿਓ ਸੂਰਮਾ। ਅਬ ਜੂਝਨ ਕਾ ਗਦਾਓ ਟੂਟੀ ਗਾਣਨ ਹਾਰ ਗੋਪਾਲ। ਸਰਬ ਜੀ ਆਪੇ ਪ੍ਰਤਪਾਲ, ਸਗਲ ਕੀ ਚਿੰਤਾ ਜਿਸ ਮਨ ਵਾਏ ਤਿਤੇ ਬਿਰਥਾ ਕੋਈ ਨਾਹੀ। ਗਰੀਬ ਨਵਾਜ ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਸ੍ਰੀ ਮੁਕਤਸਰ ਸਾਹਿਬ ਜੀ ਦੇ ਵਿਖੇ ਭਾਈ ਮਹਾ ਸਿੰਘ, ਬੀਬੀ ਭਾਗ ਕੌਰ ਜੀ ਤਥਾ ਸਮੂਹ ਸ਼ਹੀਦਾਂ ਨੇ ਗਰੀਬ ਨਵਾਜ ਸਤਿਗੁਰੂ ਪਾਤਸ਼ਾਹ ਜੀਓ ਗੁਰੂ ਗ੍ਰੰਥ ਦੇ ਪੰਥ ਦੀ ਆਨ ਸ਼ਾਨ ਵਾਸਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਹਨਾਂ ਸ਼ਹੀਦਾਂ ਦੀਆਂ ਸ਼ਹੀਦੀ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਗਰੀਬ ਨਵਾਜ ਸਤਿਗੁਰੂ ਪਾਤਸ਼ਾਹ ਤੇ ਮਾਘ ਦੇ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਪਾਵਨ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਤੋਂ ਪਾਵਨ ਹਜ਼ੂਰੀ ਅੰਦਰ ਸੁੰਦਰ ਦੀਵਾਨ ਸਜਾਏ ਗਏ ਹਨ। ਸੱਜੇ ਦੀਵਾਨਾਂ ਵਿੱਚ ਧੁਰ ਕੀ ਬਾਣੀ ਦੇ ਕੀਰਤਨ ਗੁਰਮਤਿ ਵਿਚਾਰਾਂ ਹੋਈਆਂ ਹਨ। ਗੁਰਬਾਣੀ ਦੇ ਪਾਠ ਹੋਏ ਹਨ। ਬੇਅੰਤ ਭੁੱਲਾਂ ਦੀ ਖਿਮਾ ਬਖਸ਼ੋ। ਅਗਾਂਹ ਵਾਸਤੇ ਸੁਧ ਬਾਣੀ ਪੜ੍ਹਨ ਦੀ ਕਥਾ ਕੀਰਤਨ ਸਿਮਰਨ ਕਰਦੀ ਸਮਰਥਾ, ਮਨ ਦੀ ਇਕਾਗਰਤਾ, ਉਜਲ ਬੁੱਧੀ ਦੀ ਭਾਵਨਾ ਦੀ ਦਾਤ ਬਖਸ਼ਿਸ਼ ਕਰਨੀ ਪਾਤਸ਼ਾਹ ਜੀ। ਪੜ੍ਹੀ ਸੁਣੀ ਗੁਰਬਾਣੀ ਕੀਰਤਨ ਸਿਮਰਨ ਦਾ ਫਲਾ ਮਹਾਤਮ ਦਰਿਆਈ ਸਾਧ ਸੰਗਤ ਪ੍ਰੇਮੀ ਜਨਾਂ ਦੇ ਹਿਰਦਿਆਂ ਵਿੱਚ ਵਸਾਉਣਾ। ਸਰਬੱਤ ਸੰਗਤ ਦੀ ਹਾਜ਼ਰੀ ਤਿਲ ਫੁਲ ਭੇਟਾ ਕੀਤਾ। ਦਰ ਤੇ ਪ੍ਰਵਾਨ ਕਰਨਾ ਕਦਮ ਸਵਾਸ ਲੇਖੇ ਲਾਉਣੇ। ਧਰਮ ਕਰੋ ਸਭਨਾਂ ਨੂੰ ਗੁਰਸਿੱਖੀ ਦੀ ਦਾਤ, ਭਰੋਸੇ ਵਾਲਾ ਜੀਵਨ ਬਖਸ਼ਣਾ। ਗ੍ਰਹਿ ਪਰਿਵਾਰਾਂ ਜੀਆਂ ਬੱਚਿਆਂ ਨੂੰ ਸੁੱਖ ਸ਼ਾਂਤੀਆਂ ਦੇ ਰੋਗਤਾ ਤੰਦਰੁਸਤੀਆਂ ਬਖਸ਼ਣੀਆਂ। ਦੇਸਾਂ ਵਿਦੇਸਾਂ ਵਿੱਚ ਸਿੱਖਾਂ ਸੇਵਕਾਂ ਬੱਚਿਆਂ ਦੀ ਇਸੇ ਤਰ੍ਹਾਂ ਚੜ੍ਹਦੀਆਂ ਕਲਾ ਕਰਨੀਆਂ। ਗਰੀਬ ਨਵਾਜ ਸਤਿਗੁਰੂ ਪਾਤਸ਼ਾਹ ਜੀਓ। ਆਪ ਜੀ ਦੇ ਦਰ ਚਰਨਾਂ ਦੇ ਸੇਵਕ ਕਾਕੀ ਸੰਦੀਪ ਕੌਰ, ਸਪੁੱਤਰੀ ਸਰਦਾਰ ਸਰਬਜੀਤ ਸਿੰਘ, ਗਰੀਬ ਨਵਾਜ ਸਤਿਗੁਰੂ ਪਾਤਸ਼ਾਹ ਬੱਚੀ ਵੱਲੋਂ ਲੰਗਰਾਂ ਦੀ ਸੇਵਾ ਕੀਤੀ ਗਈ। ਆਪ ਜੀ ਦੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਆਪ ਜੀ ਨੇ ਕਿਰਪਾ ਕਰਨੀ ਆਪਣੀ ਬੱਚੀ ਦੇ ਸਿਰ ਤੇ ਮਿਹਰ ਭਰਾ ਹੱਥ ਰੱਖਣਾ। ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਿਸ਼ ਕਰਨੀ। ਸਤਿਗੁਰੂ ਪਾਤਸ਼ਾਹ ਜੀਓ ਬੱਚੀ ਦੇ ਪਿਤਾ ਨੂੰ ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ। ਦੇਸਾਂ ਵਿਦੇਸਾਂ ਵਿੱਚ ਆਪਣਾ ਮਿਹਰ ਭਰਿਆ ਹੱਥ ਰੱਖ ਕਰਕੇ ਸੇਵਕਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਬੱਚੀ ਦੀਆਂ ਜੋ ਮਨੋਕਾਮਨਾ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ। ਹਰਮਦਾਨੇ ਫਤਿਹ ਬਖਸ਼ਿਸ਼ ਕਰਨੀ। ਸਤਿਗੁਰੂ ਪਾਤਸ਼ਾਹ ਜੀਓ। ਆਪ ਜੀ ਦੇ ਦਰ ਚਰਨਾਂ ਦੇ ਸੇਵਕ ਸਰਦਾਰ ਹੁਸ਼ਨਪ੍ਰੀਤ ਸਿੰਘ ਤੇ ਬੀਬੀ ਨਵਨੀਤ ਕੌਰ ਸਤਿਗੁਰੂ ਜੀ ਸੁੱਖ ਸ਼ਾਂਤੀ ਦੀ ਅਰਦਾਸ ਬੇਨਤੀ ਕਰਦੇ ਹਨ। ਆਪ ਜੀ ਕਿਰਪਾ ਕਰਨੀ ਬੱਚਿਆਂ ਨੂੰ ਸੁੱਖ ਸ਼ਾਂਤੀਆਂ ਦੇ ਰੋਗਤਾ ਤੰਦਰੁਸਤੀਆਂ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸਤਿਗੁਰੂ ਪਾਤਸ਼ਾਹ ਜੀਓ। ਸੁਖਦੀਪ ਪਾਲ ਸਿੰਘ ਸਤਿਗੁਰੂ ਪਾਤਸ਼ਾਹ ਜੀਓ। ਗੁਰਪ੍ਰੀਤ ਕੌਰ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਾਉਂਦੇ ਹਨ। ਆਪ ਜੀ ਨੇ ਕਿਰਪਾ ਕਰਨੀ ਬੱਚਿਆਂ ਦੇ ਸਿਰ ਤੇ ਮਿਹਰ ਭਰਾ ਹੱਥ ਰੱਖਣਾ। ਚੜ੍ਹਦੀਆਂ ਕਲਾ ਨਾਮ ਦੀਆਂ ਦਾਤਾਂ ਸੁੱਖ ਸ਼ਾਂਤੀਆਂ ਬਖਸ਼ਿਸ਼ ਕਰਨੀਆਂ। ਸਰਦਾਰ ਭਾਈ ਗੁਰਪ੍ਰੀਤ ਸਿੰਘ, ਬੀਬੀ ਸ਼ਰਨਜੀਤ ਕੌਰ ਨੂੰ ਸਤਿਗੁਰੂ ਪਾਤਸ਼ਾਹ ਜੀ ਬੱਚਿਆਂ ਨੂੰ ਆਪ ਜੀ ਨੇ ਦੇ ਰੋਗਤਾ ਤੰਦਰੁਸਤੀਆਂ ਬਖਸ਼ੀਆਂ। ਜੋ ਵੀ ਗ੍ਰੇਸ਼ਨਾਂ ਦੇ ਕਾਰਜ ਹਨ ਉਹਨਾਂ ਵਿੱਚ ਆਪ ਕਿਰਪਾ ਕਰੋ। ਕਾਕੀ ਸ਼ਰਨਜੀਤ ਕੌਰ ਜੀ ਦੇ ਅਮਿਤ ਗ੍ਰੇਸ਼ਨਾਂ ਦੇ ਕਾਰਜਾਂ ਵਿੱਚ ਸਹਾਈ ਹੋਣਾ। ਗਰੀਬ ਨਵਾਜ਼ਾਂ ਨੂੰ ਕਲਗੀਧਰ ਪਾਤਸ਼ਾਹ ਜੀ ਤੇ ਸਤਿਗੁਰੂ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀ। ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨੀ ਜੀ। ਆਪ ਜੀ ਦੇ ਸੇਵਕਾਂ ਵੱਲੋਂ ਆਪ ਜੀ ਨੂੰ ਸੁੰਦਰ ਪੈਸ਼ਾ ਕੇ ਪਹਿਨਾਏ ਗਏ। ਲੋਕ ਪਰਲੋਕ ਵਿੱਚ ਪਰਦੇ ਕੱਜਣੇ।
ਆਪ ਕਿਰਪਾ ਕਰੋ, ਇਸ ਵੇਲੇ ਮੁੱਖ ਬਾਗ ਦੀ ਦਾਤ ਬਖਸ਼ਿਸ਼ ਕਰੋ, ਆਪਣੀਆਂ ਪਿਆਰੀਆਂ ਸੰਗਤਾਂ ਨੂੰ ਕਰਤਾਰ ਕਰੋ, ਨਿਹਾਲ ਕਰੋ ਤੇ ਖੁਸ਼ੀਆਂ ਬਖਸ਼ੋ ਜੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ ਸਭ ਸਿੱਖਨ ਕੋ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲਿਓ ਚਹੈ। ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਕੀ ਰਹਿ ਨਾ ਖਵਾਰ ਹੋਏ ਸਭ ਮਿਲੇਗੇ ਬਚੇ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੁਤਰੇ, ਜੋ ਸ਼ਰਧਾ ਕਰ ਸੇਵ ਦੇ ਵਾਹਿਗੁਰੂ, ਜੋ ਸ਼ਰਧਾ ਕਰ ਸੇਵ ਦੇ ਵਾਹਿਗੁਰੂ। ਬੋਲੇ ਸੋ ਨਿਹਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਤੂੰ ਪ੍ਰਭ ਦਾਤਾ ਧਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਓ। ਮੈਂ ਕਿਆ ਮੰਗੂ ਕਿਸ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਸਤਿਗੁਰ ਆਇਓ ਸਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ। ਚਿੰਤਾ ਲਾਹੇ ਹਮਾਰੀ, ਅਵਰ ਨ ਸੂਝੈ ਦੂਜੀ ਠਾਹਰ। ਹਾਰ ਪਰਿਓ ਤੋ ਦੁਆਰੀ, ਲੇਖਾ ਛੋੜ ਲੇਖੈ ਛੁਟੇ। ਹਮ ਨਿਰਗੁਣ ਲਿਹੋ ਬਾਰੀ, ਸਾਧ ਬਖਸ਼ਿੰਦ ਸਦਾ ਮਿਹਰਵਾਨਾ। ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਛੈ ਪਰਿਓ। ਰਾਖ ਲਿਹੋ ਇਹੋ ਬਾਰੀ। ਵਾਹਿਗੁਰੂ ਜੀ ਸੋਰਠ ਮਹੱਲਾ ਪੰਜਵਾ। ਗੁਰ ਪੂਰੇ ਕਿਰਪਾ ਧਾਰੀ, ਪ੍ਰਾਪ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਸੰਤੋ ਰਾਮ ਨਾਮ ਨਿਸ ਤਰੀਐ, ਊਠਤ ਬੈਠਤ ਹਰ ਹਰ ਧਿਆਈਐ। ਅਨ ਦਿਨ ਸੋ ਕ੍ਰਿਤ ਕਰੀਐ ਰਹਾਉ, ਸੰਤ ਕਾ ਮਾਰਗ ਧਰਮ ਕੀ ਪੌੜੀ। ਕੋ ਵਡ ਭਾਗੀ ਪਾਏ, ਕੋਟ ਜਨਮ ਕੇ ਕਿਲ ਬਿਖ ਨਾਸੇ। ਹਰ ਚਰਣੀ ਚਿਤ ਲਾਏ, ਉਸਤਤ ਕਰਹੁ ਸਦਾ ਪ੍ਰਭ ਆਪਣੇ। ਜਿਨ ਪੂਰੀ ਕਲ ਰਾਖੀ, ਜੀ ਜੰਤ ਸਭ ਭਏ ਪਵਿੱਤਰਾ। ਸਤਿਗੁਰ ਕੀ ਸੱਚ ਸਾਖੀ, ਬਿਗਨ ਬਿਨਾਸਨ ਸਭ ਦੁਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ, ਹੋਏ ਪਾਪ ਪਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ, ਬਿਗਨ ਬਿਨਾਸਨ ਸਭ ਦੁਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ, ਹੋਏ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਨ, ਸਭਨਾ ਨੂੰ ਕਰ ਦਾਨ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ।
ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨ ਮੋਹੀਐ ਬਿਨਸੈ ਲੋਭ ਸਵਾਲ। ਸਚੈ ਮਾਰਗ ਚਲਦੇ ਆ ਉਸਦਤ ਕਰੇ ਜਹਾਨ। ਅਠ ਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਸਨੋ ਦੇਵੈ ਦਇਆ ਕਰ ਸੋਈ ਪੁਰਖ ਸੁਜਾਨੈ। ਜਿਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਗ ਸੁਚੇ ਸੇ ਕਾਂਡੀਏ ਜਿਨ ਪੂਰਾ ਗੁਰ ਮਿਹਰਵਾਨ। ਜਿਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਗ ਸੁਚੇ ਸੇ ਕਾਂਡੀਐ ਜਿਨ ਪੂਰਾ ਗੁਰ ਮਿਹਰਵਾਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। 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 ਗੁਰੂ ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਹੈ। ਸਰਬੱਤ ਸੰਗਤ ਨੇ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰੀਆਂ ਹਨ। ਅੰਮ੍ਰਿਤ ਵੇਲੇ ਤੋਂ ਇਹ ਦੀਵਾਨ ਚੱਲ ਰਹੇ ਹਨ। ਬੇਅੰਤ ਸੰਗਤਾਂ ਇਕੱਤਰ ਹੁੰਦੀਆਂ ਹਨ, ਹੋ ਰਹੀਆਂ ਹਨ। ਸੋ ਪਿਆਰੀ ਸਾਧ ਸੰਗਤ ਆਪ ਜੀ ਵੱਡਿਆਂ ਭਾਗਾਂ ਵਾਲੇ ਹੋ, ਇਸੇ ਤਰ੍ਹਾਂ ਆਪਣੇ ਜੀਵਨ ਨੂੰ ਸਫਲਾ ਬਣਾਉਣਾ ਕਰੀਏ। ਹਰ ਰੋਜ਼ ਦੀ ਤਰ੍ਹਾਂ ਜੋ ਦੀਵਾਨ ਸੱਜਦੇ ਹਨ, ਸਵੇਰੇ 5:30 ਵਜੇ ਤੋਂ 6:30 ਵਜੇ ਤੱਕ ਪੰਜ ਬਾਣੀਆਂ ਦੇ ਨਿਤਨੇਮ, ਸ਼ਾਮ ਦੇ ਦੀਵਾਨ ਇਸੇ ਤਰ੍ਹਾਂ 6 ਵਜੇ ਤੋਂ ਲੱਗ ਕਰਕੇ 7:30 ਵਜੇ ਤੱਕ ਤੁਰ ਕੀ ਬਾਣੀ, ਸੋਤਰੈਸ ਬਾਣੀ ਦੇ ਪਾਠ ਉਪਰੰਤ ਆਰਤੀ ਸ਼ਬਦ ਕੀਰਤਨ। ਸੋ ਗੁਰ ਇਤਿਹਾਸ ਦੀ ਕਥਾ ਵੀ ਆਰੰਭ ਹੋਈ ਹੈ ਕੁਝ ਸਮੇਂ ਤੋਂ, ਜਿਹੜੀ ਕਿ ਸੋਮਵਾਰ ਤੋਂ ਲੱਗ ਕਰਕੇ ਤੇ ਵੀਰਵਾਰ ਤੱਕ। ਸੋ ਇਹ 4 ਦਿਨ ਜਿਹੜੇ ਹਨ ਇਹ ਗੁਰ ਇਤਿਹਾਸ ਦੀ ਕਥਾ। ਸੋ ਬਾਕੀ ਜਿਹੜੇ ਦਿਨ ਫਰਾਈਡੇ, ਸੈਚਰਡੇ ਤੇ ਸੰਡੇ ਤੁਰ ਕੀ ਬਾਣੀ ਦੇ ਕੀਰਤਨ, ਆਰਤੀ ਸ਼ਬਦ ਕੀਰਤਨ ਹੁੰਦੇ ਹਨ। ਇਹਨਾਂ ਦੀਵਾਨਾਂ ਵਿੱਚ ਵੱਧ ਚੜ੍ਹ ਕਰਕੇ ਹਾਜ਼ਰੀਆਂ ਭਰੀਏ ਜੀ।
ਸੋ ਇਸੇ ਤਰ੍ਹਾਂ ਕਰਕੇ ਗੁਰੂ ਘਰ ਦੀਆਂ ਸੇਵਾਵਾਂ ਕਰਕੇ ਲਾਹਾ ਪ੍ਰਾਪਤ ਕਰਨਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।